मामी। हाँ पुत्त। की कर दी सी? मखा तह ला दा, कपड़े सुख गए। अच्छा, तह ला रही सी। मैं एक गल करनी सी तेरे नाल। हाँ दस, की कहनी है? मैं कहती सी मेरा ना पिंड जान नू बड़ा जी करदा, आपा होके ना ये पिंड जान नू। पिंड तेरा उत्थे की है हुण? माँ बाप तो तेरे देखे किदे दे मुक्के ने, हुण तू पिंड किहनू मिलन जाणा गा? बेबे माँ बाप तो नहीं है, पर उन्हां दीआं जादां तां हैगीआं ना उत्थे। जादां तां तैनू मैं उही गल कहनी आ, माँ बाप नाल ही जादां हुंदीआं ने। उही माँ बाप तेरे उरे याद आउंदे ने, उही भाई उत्थे जाके याद आउणगे। नाले हुण तू मटियार है, बसां ते जांदी सोहणी लगेगी। मामी मेरा भी जी करदा किते जाण आउण नू, नाले पता की उह मेरे माँ बाप दा घर हैगा, उत्थे जाके मेरा मन होर हो जूगा, बाला जी करदा वेखण नू। कोई ना हुण तू कम कर लै, ठीक है, आपां फिर जाके आवांगे किते। नाले अज कोल मेरे कोल टाइम नहीं हैगा, मेरी लत्त बई बाली दुखी जांदी है, ते उह मैं चंद कौर ना भोग ते जाके आउणा गा, मैनू उधर कम जाया जरूरी हैगा। तू ऐ कर, फिर बीरा भी मैनू कहिंदा सी, कहिंदा मैं भी जाणा सी, दोवे चल जांदे आ। मैनू तां बीरे ते कोई यकीन नहीं, तैनू पता है भी बीरा तैनू धुर ले जूगा, उहदे तां दोस्ती लोट आउंदे, उत्थे खड़ा के तैनू बस अड्डे च करूगा, दो मिनट मैं आपदे दोस्त कोल जाया वा। ना भाई मटियार है, मैं नहीं तैनू उहदे नाल तोरदी, जे जिद्दे गए पर तिन्नी नाल चलांगे। कोई ना मामी, फिर मर्जी है थोड़ी, मैं तां कहिंदी सी भी दो मिनट उत्थे चल जांदी, मन होर हो जांदा। तेनू पता है बेबे बापू तो नहीं है, पर उन्हां दी यादां तो है ने, घर देख के पता मैनू कितना सुकून मिलता। जो तेनू मैं एक बार कहता बंदे वांगू भी नहीं जाना नहीं जाना, उठ के जाके कोई कम का डक्का तोड़ लिया कर, सारा कम तो मैं कर दी, आप तू आल मटोले करती रहनी है, जब अगर भांडे सिख भरिया पे मान लै, कम नहीं धंधा नहीं करना। कोई ना मामी कर लैनी कम, कम तो मैं रोज ही करती हाँ, बाकी मर्जी है तेरी। मर्जी है जान नू तां वीहां नाल दी है, पिंड जाना पिंड जाना। दस उत्थे पिंड तेरा की तरिया है, जदों तेरे माँ बाप ही मुक गए उत्थे ते तेरे जाने का काम ही नहीं हैगा, उहदी कदों पिंड जाना है भी? तू अपने घर के कामों का भी फिक्र रख लिया कर, इत्थे खानी है। दस हुण तेरा खर्चा नहीं सानू पैण लग्या, दोनों भैन भाई इत्थे वेद लग गए, की करिए? तो प्रीत सारा दिन काम ही करदी रहनी है, आराम भी कर लिया कर। किथे वीरे, मामी तो कहती तू काम नहीं करदी, तू कहना भी काम करी जानी है सारा दिन। मैं देखदा ही हां, सारा दिन काम करदी रहनी है तू। किथों आया नाले तू रोटी नहीं खादी सवेर दी? कुछ नहीं, बाहर गया सी खेडन। खेडदे रिया कर सारा दिन, रोटी पानी का भी ध्यान कर लिया कर। आ भी मांग ली हूं। और फिर होर दस हुण की बंदा? मेरी गल सुना, मैं मामी नाल गल करी सी इक। कादी? पिंड जाण बारे, मेरा ना बाला जी करदा अपने घरे जाण नू। पहिलां तैनूं किन्ने वारी तां कहा, इही अपना घर आ हुण, तूं इहनूं ही आपदा घर समझ, जदों अपने मम्मी डैडी है नहीं गे उत्थे जा के आपां की करना? जे मम्मी डैडी नहीं हैगे पर मम्मी डैडी दीआं यादां तां हैगीआं ना उत्थे अपणीआं। यार यादां तां हैगीआं ने, तैनूं पता ना ले आपदा घर हुंदा। मेरी गल सुन, जिहड़ी गल पिछे कलेस पवे ना उस गल नूं छड्डणा चंगा हुंदा। तैनूं पता जदों मामी नहीं जाण दिंदी उत्थे, फिर की फायदा उस गल दा? जान तो नहीं दिंदी पर मामी नूं आप सोचना चाहिए ना, तेनू पता अपना बचपन बीतिया उत्थे, हुण याद तो आऊगा ही। यार जी तो मेरा भी घाटा उत्थे जाण नूं, पर तेनू पता मामी तो बिना अपना कोई नहीं, जे मामी ने भी हथ चकते ना आपां नूं सामने वाला फिर पिछे कोई नहीं रहना, देख ला हुण तू। ओह तो मैनू पता भी मामी तो बिना अपना कोई है नहीं गा, ता ही करके तो मैं बोलदी नहीं। बस फिर कोई गल नहीं, एवें टेंशन ना ले, मेरी गल सुन। हां तेनू पता कल नूं तेरा बर्थडे आ। दिल मेरा बहुत कीता, पर मैं चल छड्ड फिर किड्डी गल है, मामी नूं दसना पऊगा, नहीं पता चित्र किन्ने पैणगे। फिर हुण
मामी ने नहीं मना देना कि फिर दियो मैं तेरा 250-350 रुपया भी अं जाऊगा उन्हें आपके कोई रख लेना मैं मामी नू मना लूंगी फिर तू देखी था चल ठीक है फिर चंगा ਨਾਲੇ ਮੈਂ ਰੋਟੀ ਲਿਆਉਣੀ ਆ ਜਾ ਕੇ ਬਹਿ ਜਾ ਕਿਤੇ ਬਾਹਰ ਨਿਕਲ ਜਾ ਫਿਰ ਲਿਆ ਦੇ ਭੁੱਖ ਲੱਗੀ ਪਈ ਆ ਅੱਗੇ ਇੱਕ ਦਿਨ ਗੱਲਾਂ ਕਰਕੇ ਹੋਰ ਭੁੱਖ ਲੱਗ ਜਾਂਦੀ ਆਹੋ ਸਾਰਾ ਦਿਨ ਬਾਹਰ ਰਹਿੰਦਾ ਗੇੜੇ ਮਾਰਨ ਤੇ ਐਨੇ ਟਾਈਮ ਤੇ ਆ ਕੇ ਰੋਟੀ ਤਾਂ ਖਾ ਲਿਆ ਕਰਾਂ ਤਾਂ ਤਾਂ ਫਿਰ ਮਾਮੀ ਤੋਂ ਗਾਲਾਂ ਖਾਂਦਾ ਬੋਲਾ ਜਾ ਮਾਮੀ ਮਾਮੀ ਨਹੀਂ ਹਾਂ 2 ਮਿੰਟ ਵੀ ਨਹੀਂ ਪੈਣ ਦਿੰਦੀ ਮਸਾ ਮਾੜੀ ਜੀ ਅੱਖ ਲੱਗੀ ਤੀ ਹਾਂ ਬਸ ਕੀ ਕਹਿਣੀ ਹੈ सुती पई सी हाँ रा मैं तो ऐ कहंदी सी मामी तेनू पता कल नू की है कल नू कल नू मेरे वीरे दा बर्थडे है अच्छा अच्छा हाँ। तेरे दा बर्थडे है ताइयों खुश होई फिरदी हां ज्यादे होर मामी मेरी गल सुन मैं तो कदे जिंदगी च आपदा बर्थडे मना के नहीं देखिया अच्छा मैं क्या चल वीरे दा ही मना लैने आ इतकी लै वीरे इह जिहियां गल्लां मैनू नहीं वधिया लगदियां इह चोज मोजे मैनू नहीं सोहणे लगदे मामी चोच मोच की आ फिर की हुंदा तैनूं पता मेरे कड़ा मां बाप ने हुण मेरा कल्ला वीरा ही है जे उहदे शौक नहीं मैं पूरे करूंगी दस होर किदे करूंगी फिर लै कहिंदी इह कादे शौक ने उहदा जिहड़ा दिन ते रब ने जन्म देता देता ठीक है हुण इह रोज ही शो थोड़ा करदे ने कि वी फलाने दिन दा जन्म है जन्म मना लो इह तां भाई वड्डे घरां दीआं गल्लां ने मैथों वी इह जिहा खर्चा चक्के जांदा चुप करके बैठ जा मामी जो पता की आपके दोस्त का देखता किसी का फिर एदा भी जी कर देना मना मेरी गल सुन पैसों की गल है पैसे मेरे को है 350 रुपया है मेरे को ना तू 350 रुपया कितों लेके आई सी मैनू भूआ दे के गई सी एक मैनू छोटी मामी ने दिते सीगे अच्छा अच्छा तैनू चौड़ी हुई फिर दी है भी मैं केक मंगा लूंगी ना मेरी गल सुन ला सीधी होकर जे तो पैसे ना मेनू फड़ा दे लैके मैं दुध वाली का हिसाब करके आना कोई लोड़ नहीं मामी फिर वीरे का बर्थडे मना ना साढ़े चा भाई गंजैस नहीं हैगी बर्थडे बुड्डे मना की यह जी हवा तू जान दे जे तेरे मां बाप होंगे फिर मनाई जाती अपने घरे मैं तो सोडा खर्चा होर ही बथेरा चक्की जानी हाँ सोडा कोई खर्चा नहीं पैंता मैनू मामी मैं तो 10-10 रुपए कट्ठे करके कट्ठे किए थे भी वीरे का जन्मदिन मनाऊंगी आहो क्यों दुध नहीं पी पीते आप चाह नहीं पीते रोज वीरे का जन्मदिन मनाऊगी कानू कर दे मामी हुण तू ही है जे तू ही नहीं मनाएगी फिर होर कौन मनाऊगा दस देख मेरी गल सुन लै भाई सुन मैं छोटे छोटे थी जिंद सुन मैं पालन लगी हाँ दस किन्ना खर्चा पैंदा छोटे दोनों भैन भाइयों का फिर छोटे ब्याह भी करूंगी पर मामी मैं कड़े ते इत्थों मंगदी हां पैसे पैसे मैं कहते जाने भी मैं कट्ठे किए हुए मेरी मैनू नहीं कोई लोड़ हैगी मैं बाले तेरी गल्लां सुनना चाहती नहीं तो चुप करके लिया के मैं पैसे फड़ा मैं दुद्ध ही दे के आवा सीधी गल है मैं नहीं मेरे सामने जो केक कुक लिया ना खबरदार मैं डोर बछक दे मां सिट दूं फिर तू रोवेगी मैं कोई लोड़ नहीं तेरे केकां दी बनी केट केक कट्टण दी वाले होर जन्मदिन आने मार ले रोटी का फिक्र नहीं करते जी असं बगाने चुल्हे ते रुकते फिरते हैं बनी है केक की तुसीं रोटी का फिक्र करो इन्नी ही बहुत है जिहड़ी सानूं रोटी मैं देई जानी हाँ सोडा पालन पोषण करी जानी हाँ सियापा जिहड़ा मेरी जान नूं पियागा आप तां कंजर मर गए छड के तुर गए इन्हां नूं जे मैं ना हुंदी कंजरा सानू कौन पालदा ले सरदार अजे तक उठे ही नहीं 9 बजे पे इन्हू पता नहीं मेरा बर्थडे अज वीरे उठ जा भरावा हैप्पी बर्थडे टू यू थैंक यू मेरी गल सुन लोग बर्थडे वाले दिन सवेरे उठ के गुरुद्वारे मत्था टेक के आंदे हुंदे आ तो तू 9 बजे तक ही सुता पे तो कोई नहीं फिर बर्थडे केड़ा हुण 9 बजे खत्म हो जाना सारा दिन चलना जाऊंगा गुरु घर फिर जो चलूगा सारा दिन आपके दिन की शुरुआत वधिया काम तो करनी चाहिंदी आ ओहो रात ना मैसेज बाले आई गए ते मैं फोन ते जाग गया रिप्लाई करी गया सारयां दे तां करके फिर लेट हो गया मैं भी पहले रात आई सी मां तेनू रात नू ना 12 बजे विश करूंगी पर तू सुता पे सी रात नू उदों सौ जाऊंगा फिर मेरी गल सुन तू तां कहिंदी सी मैं तेरे वास्ते केक लैके आऊंगी तू अगला जमन ले फिर दी है मैं की करा मामी नाल मैं कीती सी गल ते नाल जेड़ा मेरे कोल 350 रुपया सी ओ भी खोलिया मामी ने खोलिया ऐ किने खोलिया तेरे नाल तेनू मैं कहया सी गल वी मामी नू ना पता लगन नी ओ नहीं राजी हुंदी यार ओदे कोले जे आदा कोई जवाक होवे ना फिर तां नू पता लगे वी किवें बर्थडे बुड्डे मनाई दे हुंदे आ आदा तां कोई जवाक नहीं हैगा ते आपां नू तां उहने ऐ ओ करना गा लै आप ही तू कहंदा सी अपना मामी तों बिना कोई है नहीं हुण दस मामी नू मैं किवें झूठ बोल देंदी मामी कहंदी दुध ते पैसे देने ने मैनू फड़ा पैसे लिया के मैं फड़ाते फिर आहो मेरे कोल 10 रुपए बचे सी
ਉਹਦੀ ਮੈਂ ਗੁਲਾਬ ਜਾਮਨ ਲੈ ਆਈ ਵੀ ਚੱਲ ਤੇਰਾ ਮੂੰਹ ਤਾਂ ਮਿੱਠਾ ਕਰਵਾਉਣਾ ਹੀ ਆ ਕੋਈ ਨੀ ਲਿਆ ਮੂੰਹ ਤਾਂ ਮੈਂ ਮਿੱਠਾ ਕਰ ਲੂੰਗਾ ਨਹੀਂ ਅੱਗੇ ਪਹਿਲਾਂ ਦੱਸ ਜਿਹੜਾ ਤੇਰੇ ਕੋਲ ਪੈਸੇ ਹੁੰਦੇ ਆ ਉਹਨਾਂ ਨਾਲ ਹੀ ਤੂੰ ਦਿੰਦੀ ਹੁੰਦੀ ਆ ਦੁੱਧਾਂ ਦੇ ਪੈਸੇ ਮਾਮੀ ਆਪ ਹੀ ਦਿੰਦੀ ਆ ਅੱਗੇ ਤੂੰ ਤਾਂ ਮੈਨੂੰ ਕੀ ਪਤਾ ਮਾਮੀ ਨੂੰ ਪਤਾ ਲੱਗ ਗਿਆ ਉਹਦੇ ਕੋਲ ਪੈਸੇ ਨੇ ਮਾਮੀ ਨੇ ਖੋਲੇ ਅਗਲੀ ਨੇ ਨਾਲੇ ਮੰਮੀ ਡੈਡੀ ਵਾਲੇ ਪੈਸੇ ਸਾਰੇ ਉਹ ਮਾਮੀ ਕੋਲ ਤਾਂ ਹੈਗੇ ਆ ਉਹਨਾਂ ਦੇ ਵਿੱਚੋਂ ਦੇ ਦਿੰਦੀ ਮਾਮੀ ਫਿਰ ਕਿੱਡੀ ਗੱਲ ਸੀਗੀ ਮਾਮੀ ਦਿੰਦੀ ਨਹੀਂ ਮੈਂ ਮਾਮੀ ਨੂੰ ਕਿੱਦਾਂ ਦੀ ਕਹੀ ਇੰਨੀ ਆ ਵੀ ਮਾਮੀ ਮੈਂ ਵਰਦੀ ਲੈ ਕੇ ਆਉਣੀ ਆ ਨਵੀਂ ਸਕੂਲ 'ਚ ਮੈਨੂੰ ਰੋਜ਼ ਟੋਕਦੇ ਆ ਅਤੇ ਮਾਮੀ ਤਾਂ ਵਰਦੀ ਨੂੰ ਪੈਸੇ ਨਹੀਂ ਦਿੰਦੀ ਕੇਕ ਨੂੰ ਕਿੱਥੇ ਦੇ ਦੂਗੀ ਚੱਲ ਕੋਈ ਗੱਲ ਨਹੀਂ ਅੱਗੇ ਕਿਹੜਾ ਕੇਕ ਹੀ ਖਾਂਦਾ ਸੀਗਾ ਨਾਲੇ ਤੂੰ ਆਪਦੀ ਸਕੂਲ ਦੀ ਫੀਸ ਭਰਤੀ ਕਿੱਥੋਂ ਭਰਤੀ ਪੁੱਛਿਆ ਮੈਂ ਇੱਕ ਆਪਦੇ ਦੋਸਤ ਤੋਂ ਭਰ ਦੂੰਗਾ ਕਿ ਦੋਸਤ ਤੋਂ ਕਿਉਂ ਮਾਮੀ ਤੋਂ ਲੈ ਫੀਸ ਤੋਂ ਨਾਲੇ ਮੇਰੀ ਗੱਲ ਸੁਣ ਆਪਣੀ ਜ਼ਮੀਨ ਦਾ ਠੇਕਾ ਵੀ ਤਾਂ ਮਾਮੀ ਕੋਲ ਹੀ ਆਉਂਦਾ ਅੱਠ ਕਿੱਲੇ ਨੇ ਆਪਣੇ ਕੋਈ ਘੱਟ ਨਹੀਂ ਹੈਗੇ ਚੱਲ ਕੋਈ ਗੱਲ ਨਹੀਂ ਕਰਦਾ ਗੱਲ ਮੈਨੂੰ ਆਏ ਯਾਰ ਅੱਜ ਦਾ ਇੱਕ ਤਾਂ ਦਿਨ ਹੁੰਦਾ ਵਧੀਆ ਹੱਸ ਕਰਕੇ ਕੱਢਣ ਵਾਲਾ ਅੱਜ ਜੇ ਗੱਲ ਕੀਤੀ ਨਾ ਅੱਜ ਤੂੰ ਰਹਿਣ ਦੇ ਅੱਜ ਨਹੀਂ ਗੱਲ ਕਰਨੀ ਆਪਾਂ ਫੇਰ ਕਦੇ ਗੱਲ ਕਰਾਂਗੇ ਕੱਲ ਨੂੰ ਕਰ ਲਾਂਗੇ ਚੱਲ ਠੀਕ ਅੱਜ ਤੂੰ ਖੁਸ਼ ਰਹੀ ਸਾਰਾ ਦਿਨ ਨਾਲੇ ਚੱਲ ਜਾਂਦਾ ਫਿਰ ਤੂੰ ਐਂ ਕਰ ਕੋਈ ਮਿੱਠੀ ਜੀ ਚੀਜ਼ ਬਣਾ ਲਾ ਹੋਰ ਖੀਰ ਖੁਰ ਬਣਾ ਲਾ ਅੱਜ ਰੋਟੀ ਸੇਵੀਆਂ ਬਣਾਉਂਗੀ ਮੈਂ ਤੇਰੇ ਖਾਤਰ ਅੱਜ ਰੋਟੀ ਦੇ ਨਾਲ ਉਹ ਖਾਵਾਂਗੇ ਹਾਂ ਮੈਂ ਚਾਹ ਲੈ ਕੇ ਆਉਂਦੀ ਹਾਂ ਕੱਲੀ ਗੁਲਾਬ ਜਾਮਨ ਨਾ ਖਾਈ ਤੂੰ ਆਹ ਗੁਲਾਬ ਜਾਮਨ ਦੇ ਕਾਹਤੋਂ ਪੈਸੇ ਲਈ 10 ਰੁਪਏ ਦੇ ਪਤਾਸੇ ਲਿਆਉਂਦੀ ਮੈਂ ਗੁਰੂ ਘਰ ਚੜਾ ਆਉਂਦਾ ਚੱਲ ਕੋਈ ਨਾ ਤੂੰ ਬਾਬਾ ਕਿਹੜਾ ਐਂ ਕਹਿੰਦਾ ਵੀ ਮੇਰੇ ਕੋਲੇ ਆਓ ਤੁਸੀਂ ਕੁਛ ਚੜਾ ਕੇ ਜਾਓ ਮੱਥਾ ਟੇਕੇ ਉਹੀ ਵਾਧੂਗਾ ਚੱਲ ਠੀਕ ਆ ਫਿਰ ਚੰਗਾ ਚੱਲ ਅੰਦਰ ਆਏ ਮੰਮੀ ਛੱਡ ਦੇ ਨਾਲੇ ਹੋਰ ਛੱਡੇ ਪਿਆ ਛੱਡੇ ਤੂੰ ਮਨ ਮੈਂ ਸੰਗ ਸ਼ਰਮ ਮੰਨ ਐਡੀ ਵੱਡੀ ਬੋਡਰ ਕੱਟੀ ਮੰਮੀ ਮੰਮੀ ਵੀ ਕੀ ਹੋ ਗਿਆ ਕਰ ਜਾ ਕਰ ਦੇ ਮੰਮੀ ਆ ਬਾਹਰ ਛੱਡ ਦੇ ਮੇਰੇ ਪੈਰ ਤੂੰ ਪਰਾ ਛੱਡ ਮੈਂ ਤੈਨੂੰ ਕਹਿ ਦਿੱਤਾ ਮੈਂ ਤੈਨੂੰ ਗੱਲ ਤਾਂ ਦੱਸ ਦੇ ਐਡੀ ਵੱਡੀ ਨਾ ਐਡੇ ਡੇ ਕੇ ਜਵਾਕਾਂ ਨਾਲ ਉੱਥੇ ਖੇਡੀ ਜਾਂਦੇ ਪੀ ਕਿਉਂ ਬੱਕਰੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਮੰਮੀ ਨੇ ਕਿਉਂ ਕਿ ਬੜ ਆਪਣੇ ਬਾਹਰ ਚ ਖੇਡਦੀ ਸੀ ਮੈਂ ਅੱਜ ਤੂੰ ਬਾਹਰ ਚ ਖੇਡਦੀ ਆ ਕੱਲ ਨੂੰ ਕਹਾਂ ਗਲੀਆਂ ਚ ਜਾਵੇਂਗੀ ਲੋਕਾਂ ਦੇ ਘਰੇ ਕੋਲੇ ਕਛੇਗੀ ਓ ਬੇਬੇ ਐਵੇਂ ਬੋਲੀ ਜਾਂਦੀ ਤੂੰ ਤਾਂ ਬੋਲੀ ਜਾਂਦੀ ਆ ਲਾਏ ਹੋਰ ਦੱਸ ਕੁਛ ਨਹੀਂ ਹੁੰਦਾ ਨਾ ਮੈਂ ਨਹੀਂ ਫਿਰਦੀ ਆ ਤੈਨੂੰ ਫਿਰਨ ਦੀ ਸਿੱਧੀ ਗੱਲ ਮਾਮੀ ਜੀ ਨਾਕ ਵਾਲੀ ਗੱਲ ਨਾ ਕਰਿਆ ਕਰ ਕਿਤੇ ਵੀ ਨਹੀਂ ਜਾਣ ਦਿੰਦੀ ਮੈਨੂੰ ਜਵਾਕਾਂ ਵਾਲੀ ਖੇਡੀ ਜਾਂਦੀ ਤੇ ਕਿਹੜਾ ਵੱਡੇ ਸੀਗੇ ਬੇ ਮੇਰੀ ਗੱਲ ਸੁਣ ਲੈ ਲੋਕ ਕੀ ਕਹਿਣਗੇ ਐਡੀ ਵੱਡੀ ਬੋਡਰ ਕੱਟੀ ਉਹ ਬੀਆਂ 'ਚ ਫਿਰਦਾ ਪੀਚੋ ਬੱਕਰੀ ਖੇਡਦੀ ਮੈਨੂੰ ਸ਼ਰਮ ਨਹੀਂ ਆਈ ਭਾਈ ਮੈਂ ਨਹੀਂ ਆ ਚੱਲਦੇ ਹੈਗੇ ਸਿੱਧੀ ਗੱਲ ਹੈ ਬੀਆਂ 'ਚ ਕਿੱਥੇ ਸੀਗੀ ਮੈਂ ਤਾਂ ਉਰੇ ਪਿਆਗਾ ਸਾਹਮਣੇ ਮੈਨੂੰ ਦੱਸ ਕੇ ਗਈ ਆ ਖੇਡਣ ਦੱਸ ਕੇ ਹੇ ਮੈਂ ਤਾਂ ਦੱਸ ਕੇ ਗਈ ਨਾਲੇ ਮੈਂ ਤਾਂ ਬਾਹਰ ਜਾਣ ਨਹੀਂ ਦਿੰਦੀ ਮੈਂ ਤਾਂ ਕੋਈ ਨਹੀਂ ਤੂੰ ਕਿਤੇ ਵੀ ਨਹੀਂ ਜਾਣ ਦਿੰਦੀ ਹੋਰ ਮੈਂ ਕਿੱਥੇ ਜਾਵਾਂ ਨਾ ਆਪਦਾ ਘਰ ਪੇ ਐਡਾ ਵੱਡਾ ਬੇੜਾ ਖੁੱਲਾ ਤੂੰ ਇੱਥੇ ਖੇਡ ਜੇ ਕੋਈ ਜਵਾਕ ਨਾ ਖੇਡੇ ਨਾ ਤੂੰ ਆਪਦੇ ਤੇਰੇ ਅੰਦਰ ਬੜਾ ਲਾ ਦੋ ਜਵਾਕਾਂ ਨੂੰ ਘਰੇ ਕੁੜੀਆਂ ਨੂੰ ਆਉਣ ਦਿੰਦੇ ਉੱਧਰ ਵਿਚਾਰਿਆਂ ਨੂੰ ਕਿੰਨੀਆਂ ਗਾਲਾਂ ਕੱਢ ਕੇ ਦਵੱਲੇ ਉਹਨਾਂ ਨੂੰ ਤੂੰ ਦਵੱਲਿਆਂ ਨਾਲੇ ਹੋਰ ਮਾਮੀ ਤੈਨੂੰ ਤਾਂ ਐ ਹੁੰਦਾ ਵੀ ਇਹ ਖੇਡੇ ਨਾ ਬਸ ਇਕੱਲੇ ਘਰ ਦੇ ਕੰਮ ਕਰੀ ਜਾਵੇ ਫਿਰ ਘਰ ਦੇ ਕੰਮ ਵੀ ਭਾਈ ਕੌਣ ਕਰੂਗਾ ਇਹਨੂੰ ਜੇ ਅੱਜ ਤੋਂ ਘੂਰਾਂਗੇ ਨਾ ਫਿਰ ਇਹਨੂੰ ਅੱਤ ਬਣੂਗੀ ਤੂੰ ਤਾਂ ਕਰਦਾ ਗੁੱਸਾ ਵੀ ਮੇਰੀ ਭੈਣ ਨੂੰ ਘੂਰਦਾ ਇਹਨੇ ਮੈਂ ਕਹਾਂ ਬਗਾਨੇ ਘਰ ਬਹਿ ਕੇ ਤੋੜਨੀ ਹੈ ਮੈਨੂੰ ਰੋਜ਼ ਆਰਾਮ ਬਣਵਾਇਆ ਕਰੂਗੀ ਇਹ ਮਾਮੀ ਸਾਡਾ ਵੀ ਜੀ ਕਰਦਾ ਬਾਹਰ ਜਾਣ ਨੂੰ ਹੁਣ 24 ਘੰਟੇ ਘਰੇ ਪਤਾ ਸਾਹ ਘੁੱਟਣ ਲੱਗ ਜਾਂਦਾ ਜੇ ਤੇਰੀ ਮਾਂ ਹੁੰਦੀ ਉਹਦੇ ਸਹਾਰਨ ਜਿਵੇਂ ਮਰਜ਼ੀ ਜਾਈ ਜਾਂਦੀ ਭਾਈ ਮੈਨੂੰ ਫਿਕਰ ਤਾਂ ਨਹੀਂ ਸੀਗਾ ਹੁਣ ਆ ਲੋਕ ਕੀ ਕਹਿਣਗੇ ਵੀ ਜਿਹਦੇ ਸਿੱਤੇ ਮਾਂ ਨਹੀਂ ਆ ਫਿਰ ਦੇ ਬੀਆਂ 'ਚ ਖੇਡਦੀ ਜਵਾਕਾਂ ਨਾਲ ਮਾਮੀ ਮੈਂ ਤਾਂ ਤੈਨੂੰ ਇਹ ਮਾਂ ਸਮਝੇ ਹੋਇਆ ਜੇ ਤੂੰ ਨਹੀਂ ਬਣੀ ਉਹ ਵੱਖਰੀ ਗੱਲ ਆ ਫਿਰ ਮੈਂ ਤਾਂ ਤੇਰਾ ਮਾਂ ਵਾਲਾ ਪਿਆਰੀ ਭਗਤਾਉਣੀ ਆ ਤੁਹਾਡੇ ਨਾਲ ਇਹ ਤੁਸੀਂ ਕਿਵੇਂ ਕਹਿ ਸਕਦੇ ਕਿ ਮਾਂ ਵਾਲੀ ਹੈ ਮੈਂ ਕਿਵੇਂ ਨਹੀਂ ਸਮਝਦੀ ਤੁਹਾਨੂੰ ਨਾ ਐਡੇ ਐਡੇ ਕਿਤੇ ਜਦੋਂ ਮੇਰੇ ਇੱਥੇ ਆ ਗਏ ਤੇ ਤੁਸੀਂ ਘਰੇ ਜੇ ਮੇਰੇ ਆਪਦੇ ਜਵਾਕ ਆਉਂਦਾ ਮੈਂ ਵੀ ਨਹੀਂ ਸੋਨੂੰ ਲਵੇ ਲਾਉਂਦੀ ਚੰਗਾ ਮਾਮੀ ਕੋਈ ਗੱਲ ਨਹੀਂ ਤੂੰ ਤਾਂ ਸਾਨੂੰ ਆਪਦੇ ਸਮਝੇ ਨਹੀਂ ਕਦੇ ਕਾਹਨੂੰ ਸਮਝਿਆ ਨਾ ਸੋਨੂੰ ਸਮਝਣ ਤੋਂ ਬਿਨਾਂ ਹੀ ਪਾਤਾ ਐਡੇ ਵੱਡੇ ਕਰਤਾ ਸੋਨੂੰ ਮੈਂ ਮਾਮੀ ਅੱਜ ਦੇ ਬਖਸ਼ ਦੇ ਅੱਜ ਤਾਂ ਵੀਰੇ ਦਾ ਜਨਮ ਦਿਨ ਆ ਜਨਮ ਦਿਨ ਨਾਲੇ ਹੋਰ ਮਨਾ ਲਓ ਜਨਮ ਦਿਨ ਸੋਨੂੰ ਚੰਗੇ ਲੱਗਦੇ ਹੁਣ ਕਹੇ ਜਨਮ ਦਿਨ ਸਾਰੇ ਬਾਲ ਪੱਟ ਤੇ ਮੇਰੇ ਤੈਨੂੰ ਪਤਾ ਮੈਨੂੰ ਗਲੀ ਚ ਕਿੰਨਾ ਗੁੱਟਿਆ ਨਾਲੇ ਸਾਰਿਆਂ ਸਾਹਮਣੇ ਬੇਇੱਜ਼ਤੀ ਕਰੀ ਮੇਰੀ ਐ ਥੋੜੀ ਹੁੰਦਾ ਯਾਰ ਐ ਤਾਂ ਨਹੀਂ ਲੋਟ ਆਉਣਾ ਗੱਲ ਕਰਨੀ ਪਊਗੀ ਇਹਦੇ ਨਾਲ ਵੀ ਕੀ ਗੱਲ ਕਰਾਂਗੇ ਆਪਾਂ ਕਿੱਥੇ ਜਾਵਾਂਗੇ ਗੱਲ ਕਰਕੇ ਰੌਲਾ ਤਾਂ ਐਸੇ ਗੱਲ ਦਾ ਮੇਰੀ ਗੱਲ ਸੁਣ ਵੀਰੇ ਆਪਾਂ ਦੋਏ ਰਹਿ ਲਾਂਗੇ ਆਪਾਂ ਆਪਣੇ ਪਿੰਡ ਚੱਲੀਏ ਹੁਣ ਮੈਂ ਐਡੀ ਵੱਡੀ ਤਾਂ ਹੋ ਰਹੀ ਹਾਂ ਸਾਰੇ ਕੰਮ ਆਉਂਦੇ ਨੇ ਮੈਨੂੰ ਕਰਨੇ ਨਾਲੇ ਕਿੰਨਾ ਕੁ ਟਾਈਮ ਮੈਂ ਮਾਮੀ ਤੋਂ ਛਿੱਤਰ ਖਾਈ ਜਾਊਂਗੀ ਨਾਲੇ ਤਾਂ ਆਪਾਂ ਇਹਨੂੰ ਆਪਣੀ ਸਾਰੀ ਜ਼ਮੀਨ ਦਾ ਠੇਕਾ ਦਿੰਦੇ ਹਾਂ ਤੇ ਨਾਲੇ ਗਾਲਾਂ ਖਾਂਦੇ ਹਾਂ ਉਹੀ ਤਾਂ ਗੱਲ ਹੈ ਕਿੱਡੀ ਗੱਲ ਸੀ ਤੂੰ ਘਰੋਂ ਬਾਹਰ ਹੀ ਗਈ ਹੈ ਨਾਲੇ ਉਹੀ ਤਾਂ ਅੱਜ ਦੇਖ ਲੈ ਤੂੰ ਮੇਰਾ ਅੱਜ ਦਾ ਦਿਨ ਵੀ ਨੇ ਚੰਗਾ ਨਹੀਂ ਜਾਣ ਦਿੱਤਾ ਮੂਡ ਖਰਾਬ ਕਰਕੇ ਰੱਖ ਤੂੰ ਐਂ ਕਰ ਮੇਰੀ ਗੱਲ ਸੁਣ ਤੂੰ ਜਾ ਕੇ ਨਾ ਚੋਰੀ ਚੋਰੀ ਆਪਣੇ ਘਰੇ ਗੇੜਾ ਮਾਰ ਕੇ ਆ ਵੇਖ ਕੇ ਤਾਂ ਗੇੜਾ ਤਾਂ ਮੈਂ ਮਾਰਿਆਉਂਗਾ ਨਾਲੇ ਗੱਲ ਸੁਣ ਹਜੇ ਕੋਈ ਇਹੋ ਜਿਹੀ ਗੱਲ ਨਾ ਕਰੀ ਆਹ ਸਾਲ ਦਾ ਆਪਾਂ ਨੂੰ ਇੱਥੇ ਪੂਰਾ ਕਰਨਾ ਪਊਗਾ ਕਿਉਂਕਿ ਆਪਾਂ ਇੱਥੇ ਸਕੂਲ ਲੱਗੇ ਹੋਏ ਹਾਂ
ਠੀਕ ਹੈ ਅਗਲੀ ਕਲਾਸ ਆਪਾਂ ਉੱਥੇ ਕਰ ਲਾਂਗੇ ਸਾਲ ਤਾਂ ਪੂਰਾ ਕਰ ਲਾਂਗੇ ਆਪਣਾ ਘਰ ਵੀ ਤਾਂ ਵੇਖ ਕੇ ਆ ਦੇਖ ਆਉਣਾ ਮੈਂ ਕਿੰਨੇ ਮਹੀਨੇ ਹੋ ਗਏ ਹੀ ਬੰਦ ਪਿਆ ਕਾ ਉੱਗ ਰਿਹਾ ਹੁਣ ਟੱਡਾ ਮੈਨੂੰ ਤੈਨੂੰ ਰੋਦੀ ਆ ਬਾਹਰ ਜਾਣ ਤੋਂ ਮੈਨੂੰ ਨਹੀਂ ਰੋਦੀ ਜਾ ਆਉਣਾ ਮੈਂ ਆ ਕੇ ਦੱਸ ਦਾ ਤੈਨੂੰ ਚੰਗਾ ਠੀਕ ਆ ਛੜੀ ਜੀ ਮਾਮੀ ਨਾ ਹੋਵੇ ਤਾਂ ਸਾਰੇ ਵਾਲ ਖੰਡਿਆ ਤੇ ਮੇਰੇ ਦੱਸ ਗੁੱਤ ਕਰਦੀ ਔਖੀ ਹੁੰਦੀ ਆ ਮੇਰੀ ਪ੍ਰੀਤ ਉਹ ਪ੍ਰੀਤ ਉੱਠ ਕੀ ਹੋ ਗਿਆ ਹੋਣਾ ਕੀ ਹੈਗਾ ਜਿੱਥੇ ਭੇਜਿਆ ਸੀ ਉੱਥੇ ਜਾ ਕੇ ਆਇਆਗਾ ਵੇਖਿਆ ਆਪਣਾ ਘਰ ਘਰ ਤਾਂ ਦੇਖਿਆ ਘਰ ਤਾਂ ਸਹੀ ਸਲਾਮਤ ਆ ਉਵੇਂ ਹੀ ਪਿਆਗਾ ਚੱਲ ਵਧੀਆ ਸ਼ੁਕਰ ਹੈ ਸਫਾਈ ਸਫੂਈ ਪਰ ਕਿਵੇਂ ਉੱਥੇ ਗੰਦ ਗੁੰਦ ਤਾਂ ਨਹੀਂ ਪਿਆ ਵਾਲਾ ਪੂਰੀ ਸਫਾਈ ਹੈ ਪਰ ਜਿੱਥੇ ਆਪਾਂ ਰਹਿੰਦੇ ਸੀ ਨਾ ਆਪਣੇ ਮੰਮੀ ਜਿਹੜੀ ਰਹਿੰਦੇ ਸੀ ਉੱਥੇ ਕੋਈ ਹੋਰ ਰਹੀ ਜਾਂਦਾ ਹੁਣ ਹੋ ਰਹੀ ਜਾਂਦਾ ਕੀ ਗੱਲਾਂ ਕਰੀਏ ਇਹਨਾਂ ਵੀਰੇ ਦਿਮਾਗ ਤਾਂ ਨਹੀਂ ਖਰਾਬ ਆਪਣੇ ਘਰ ਚ ਹੋਰ ਕੌਮੀ ਰਹੂਗਾ ਕੋਈ ਯਾਰ ਉਹ ਵੀ ਦੇਖ ਕੇ ਮੈਂ ਹੈਰਾਨ ਹੋ ਗਿਆ ਆਪਾਂ ਤਾਂ ਤਾਲ ਲਾ ਕੇ ਆਏ ਸੀ ਉੱਥੇ ਉੱਥੇ ਕੋਈ ਹੋਰ ਰਹੀ ਜਾਂਦਾ ਮੈਂ ਉਹਨੂੰ ਕਿਹਾ ਜਾ ਕੇ ਬਈ ਤੁਸੀਂ ਕੌਣ ਹੋ ਇਹ ਤਾਂ ਸਾਡਾ ਘਰ ਹੈ ਕਹਿੰਦਾ ਕਿਹੜਾ ਤੁਹਾਡਾ ਘਰ ਇਹ ਘਰ ਸਾਡਾ ਹੈ ਕਹਿੰਦਾ ਅਸੀਂ ਮੁੱਲ ਲਿਆ ਇਹ ਘਰ ਮੁੱਲ ਲਿਆ ਹਾਂ ਹਾਏ ਫਿਰ ਇਹਦਾ ਮਤਲਬ ਮਾਮੀ ਨੇ ਆਪਣੇ ਨਾਲ ਧੋਖਾ ਕਰਿਆ ਪਤਾ ਨਹੀਂ ਮਾਮੀ ਨੇ ਧੋਖਾ ਕਰਿਆ ਜਾਂ ਨਹੀਂ ਇਹ ਤਾਂ ਮਾਮੀ ਨਾਲ ਗੱਲ ਕਰਕੇ ਪਤਾ ਲੱਗੂਗੀ ਠੀਕ ਹੈ ਕੀ ਪਤਾ ਉੱਥੇ ਬੰਦੇ ਉਹੀ ਬੈਠੇ ਆ ਜਾਂ ਮੈਨੂੰ ਗੱਪ ਮਾਰਾ ਨਾ ਮਾਮੀ ਨੂੰ ਆਵਾਜ਼ ਮਾਰ ਹੁਣੇ ਪੁੱਛਦੇ ਆ ਮਾਮੀ ਐ ਕਿ ਮੈਂ ਆਪਣੇ ਘਰ ਚ ਕੋਈ ਰਹਿਣ ਲੱਗ ਜੂਗਾ ਕਿੰਨਾ ਕੁ ਦੇਰ ਐ ਚੁੱਪ ਰਹੀ ਜਾਵਾਂਗੇ ਮਾਮੀ ਆ ਗਈ ਆ ਗਈ ਐ ਕਿ ਮੈਂ ਆਪਣੇ ਘਰ ਚ ਕੋਈ ਰਹਿਣ ਲੱਗ ਜੂਗਾ ਕਿੰਨਾ ਕੁ ਦੇਰ ਐ ਚੁੱਪ ਰਹੀ ਜਾਵਾਂਗੇ ਮਾਮੀ ਆ ਗਈ ਮਾਮੀ ਕਿੰਨਾ ਗੱਲ ਕਰ ਬਹਿ ਜਾ ਮਾਮੀ ਬਹਿ ਗਈ ਦੱਸੋ ਭਾਈ ਮੇਰੀ ਗੱਲ ਸੁਣ ਆਪਣੇ ਘਰ ਚ ਕੌਣ ਰਹੀ ਜਾਂਦਾ ਉੱਥੇ ਕਿਉਂ ਕਿਹਨੇ ਰਹਿਣਾ ਸੀ ਆਪਣੇ ਘਰ ਚ ਕੌਣ ਰਹਿ ਸਕਦਾ ਹੈ ਸਾਡੇ ਘਰ ਚ ਆਹੋ ਸੋਡੇ ਘਰ ਚ ਕਹਿਣੀ ਆ ਮੈਂ ਆਕਾਸ਼ ਗਿਆ ਮੈਂ ਜਾ ਕੇ ਆਇਆ ਬੇਬੇ ਉੱਥੇ ਹੈ ਤੂੰ ਉੱਥੇ ਕੀ ਕਰਨ ਗਿਆ ਸੀ ਕਿਉਂ ਮੇਰਾ ਘਰ ਹੈ ਮੈਂ ਜਾ ਨਹੀਂ ਸਕਦਾ ਉੱਥੇ ਕਿਉਂ ਬੇਬੇ ਤੈਨੂੰ ਤਾਂ ਨਹੀਂ ਜਾਣ ਦਿੰਦੀ ਹੁਣ ਇਹ ਤਾਂ ਜਾ ਹੀ ਸਕਦੇ ਤਾਂ ਮੁੰਡੇ ਨਾਲੇ ਨਾ ਤੂੰ ਕਿਹਨੂੰ ਪੁੱਛ ਕੇ ਗਿਆ ਸੀ ਕਮ ਸੇ ਕਮ ਮੈਨੂੰ ਤਾਂ ਪੁੱਛ ਜਾਂਦਾ ਤੂੰ ਪੁੱਛਣ ਵਾਲੀ ਕਿਹੜੀ ਗੱਲ ਬੇਬੇ ਮੇਰਾ ਘਰ ਹੈ ਮੇਰਾ ਜੀ ਜੀ ਤਾਂ ਮੈਂ ਜਾ ਆਇਆ ਉੱਥੇ ਬਾਕੀ ਗੱਲਾਂ ਤੂੰ ਛੱਡ ਤੂੰ ਐ ਦੱਸ ਵੀ ਉੱਥੇ ਰਹਿੰਦਾ ਕੌਣ ਹੈ ਘਰ ਚ ਕਿਹਨੂੰ ਵੇਚਿਆ ਤੂੰ ਘਰ ਕੋਈ ਮਰਜ਼ੀ ਰਹਿੰਦਾ ਹੋਵੇ ਸੋਨੂੰ ਇਸ ਗੱਲ ਦਾ ਕੀ ਦਿੱਕਤ ਹੈਗਾ ਫਿਰ ਇਹਦਾ ਮਤਲਬ ਤੂੰ ਸਾਡਾ ਘਰ ਵੇਚਦਾ ਕਿਸੇ ਨੂੰ ਉਹ ਤਾਂ ਕੁਛ ਮਰਜ਼ੀ ਲਾ ਲਓ ਨਾ ਮੈਂ ਸੋਨੂੰ ਐਡੇ ਐਡੇ ਪਾਲਿਆ ਨਹੀਂਗਾ ਫਿਰ ਜੇ ਪਾਲਿਆ ਮਾਮੀ ਇਹਦਾ ਮਤਲਬ ਇਹ ਥੋੜੀ ਨਾ ਵੀ ਤੂੰ ਸਾਡਾ ਘਰ ਵੇਚ ਦੇ ਨਾਲੇ ਤੈਨੂੰ ਪਤਾ ਹੈ ਸਾਡੇ ਮਾਂ-ਬਾਪ ਦੀ ਉਹ ਆਖਰੀ ਨਿਸ਼ਾਨੀ ਸੀ ਉਹ ਵੀ ਵੇਚਦੀ ਨੂੰ ਨਾਲੇ ਮੇਰੇ ਨਾਲ ਜ਼ਿਆਦਾ ਜਵਾਨ ਜੀ ਨਾਲ ਲੜਾ ਮੈਂ 5 ਕਰਾਂ 50 ਕਰਾਂ ਸੋਡਾ ਵਿੱਚ ਕੋਈ ਲੱਖ ਅੱਖਾਂ ਨਹੀਂ ਹੈਗਾ ਕਿਉਂ ਨਹੀਂ ਲੱਖ ਅੱਖਾਂ ਮਾਮੀ ਸਾਡਾ ਘਰ ਸੀਗਾ ਉਹ ਅਸੀਂ ਸਾਰਾ ਕੁਝ ਜਰੀ ਗਏ ਪਰ ਇਹ ਨਹੀਂ ਜਰਦੇ ਅਸੀਂ ਨਹੀਂ ਜਦੋਂ ਜੇ ਤੇਰੇ ਮਾਪੇ ਜਿਉਂਦੇ ਹੁੰਦੇ ਫਿਰ ਤਾਂ ਸੋਡਾ ਉਹ ਘਰ ਸੀ ਹੁਣ ਤਾਂ ਸਭ ਕੁਝ ਉਹ ਮੇਰੇ ਹੀ ਆ ਕਿਉਂ ਉਹਦਾ ਵਿੱਚ ਕੋਈ ਲੱਖ ਅੱਖਾਂ ਨਹੀਂਗਾ ਤੇਰਾ ਕੀ ਨਾ ਹੋ ਗਿਆ ਮਾਮੀ ਨਾਲੇ ਗੱਲ ਸੁਣ ਅੱਜ ਤੂੰ ਘਰ ਵੇਚਿਆ ਕੱਲ ਨੂੰ ਜ਼ਮੀਨ ਦੇ ਅੱਖ ਰੱਖੇਂਗੀ ਕੀ ਗੱਲ ਵੇ ਮੈਂ ਕੁਝ ਮਰਜ਼ੀ ਕਰਾਂ ਐਵੇਂ ਕਿਵੇਂ ਕਰੇ ਮੇਰੀ ਲੱਖੋ ਮੇਰੀ ਐ ਕਿਵੇਂ ਮਾਮੀ ਜੀ ਅਸੀਂ ਤੇਰੇ ਕੋਲੇ ਰਹਿੰਦੇ ਇਹਦਾ ਮਤਲਬ ਇਹ ਥੋੜੀ ਨਾ ਵੀ ਤੂੰ ਸਾਡੀਆਂ ਸਾਰੀਆਂ ਚੀਜ਼ਾਂ ਵੇਚੀ ਜਾਵੇਂ ਅੱਛਾ ਨਾ ਤੁਹਾਨੂੰ ਐ ਨਹੀਂ ਪਤਾ ਵੀ ਅਸੀਂ ਐਡੇ ਐਡੇ ਕਿਤੇ ਸਾਡੀ ਮਾਮੀ ਨੇ ਸਾਡਾ ਗੋਹ ਮੋਤ ਧੋਤਾ ਸੁਣੋ ਉਹਦਾ ਤਾਂ ਕੋਈ ਕਦਰ ਨਹੀਂ ਪਾਈ ਤੁਸੀਂ ਮੇਰੀ ਮਾਮੀ ਤੂੰ ਸਾਡੀ ਕਿੰਨੀ ਕੁ ਕਦਰ ਪਾਈ ਆ ਸਾਡੇ ਮਾਂ-ਬਾਪ ਦੀ ਨਿਸ਼ਾਨੀ ਵੇਚਦੀ ਚੱਕ ਕੇ ਸਾਨੂੰ ਇੱਕ ਵਾਰ ਦੱਸ ਦੇ ਦਿੰਦੀ ਤੈਨੂੰ ਪੈਸਿਆਂ ਦੀ ਲੋੜ ਸੀ ਜੇ ਉਹ ਪ੍ਰੀਤ ਮੈਨੂੰ ਤਾਂ ਲੱਗਦਾ ਮਾਮੀ ਨੇ ਆਪਾਂ ਨੂੰ ਰੱਖੇ ਹੀ ਲਾਜ ਦੇ ਮਾਰੇ ਨੇ ਠੀਕ ਹੈ ਹਵਾ ਹੋ ਹੋਰ ਕਿਹੜੀ ਗੱਲ ਹੈ ਸਹੀ ਗੱਲ ਹੈ ਸਹੀ ਗੱਲ ਹੁੰਦੇ ਨੇ ਵੀ ਆਪਦੇ ਮਾਂ-ਬਾਪ ਤੋਂ ਬਿਨਾ ਕੋਈ ਕਿਸੇ ਦਾ ਨਹੀਂ ਹੁੰਦਾ ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਲੈ ਦੇਖ ਲੈ ਜੇ ਤੁਹਾਡਾ ਆਪਦਾ ਖੂਨ ਥੋੜੇ ਨਾਨਕੇ ਦਾਦ ਕੇ ਪਾਲ ਦਿੰਦੇ ਫਿਰ ਤੁਹਾਨੂੰ ਉਹਨਾਂ ਤਾਂ ਕੰਦਰਾਂ ਨੇ ਸਾਨੂੰ ਲਵੇ ਵੀ ਨਹੀਂ ਲਾਇਆ ਮਾਮੀ ਜ਼ਮੀਨ ਨੂੰ ਦੇਖ ਕੇ ਕੋਈ ਵੀ ਪਾਲ ਸਕਦਾ ਹੈ 8 ਕਿੱਲੇ ਸੀ ਸਾਡੇ ਕੋਲੇ ਤਾਂ ਤੂੰ ਸਾਨੂੰ ਓਟਿਆ ਜੇ ਸਾਡੇ ਕੋਲੇ ਕੁਛ ਨਾ ਹੁੰਦਾ ਫਿਰ ਤੂੰ ਸਾਨੂੰ ਥੋੜੀ ਰੱਖਣਾ ਸੀ ਨਾਲੇ ਰੋਜ਼ ਆ ਕੇ ਮਾਮੀ ਮੇਰਾ ਮਾਰ ਦਿੰਦੀ ਆ ਤੁਹਾਨੂੰ ਪਾਲਿਆ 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 8 ਕਿੱਲੇ ਦਾ ਠੇਕਾ ਆਉਂਦਾ ਠੀਕ ਹੈ ਨਾ ਐਵੇਂ ਨਹੀਂ ਪਾਲਿਆ ਅਸੀਂ ਆਪਦੇ ਪੈਸੇ ਤੇ ਆਪ ਪਾਲਿਆ ਜੇ ਤਾਂ ਇਹੋ ਜਿਹਾ ਆਪਦੇ ਕੋਲ ਲਾਇਆ ਵੀ ਕੁਛ ਫੇਰ ਆ ਨਾਲੇ ਮਾਮੀ ਅਸੀਂ ਇੱਕ ਮਾਂ ਦਾ ਪਿਆਰ ਭਾਲਦੇ ਸੀ ਤਾਂ ਤੇਰੇ ਕੋਲ ਆਏ ਸੀ ਇੱਥੇ ਨਹੀਂ ਅਸੀਂ ਦੋਏ ਘੜੇ ਰਹਿ ਨਹੀਂ ਸਕਦੇ ਸੀਗੇ ਨਾ ਰਹਿ ਪਾਦੇ ਫਿਰ ਭਾਈ ਮੇਰੇ ਸਿਰ ਕਿਹੜਾ ਸਾਨ ਹੈ ਹੁਣ ਰਹਿ ਤੇ ਬੇਸ਼ੱਕ ਦੀ ਜੇ ਏਡੀ ਮੜਕ ਹੈ ਨਾ ਜੀ ਸੜ ਕੇ ਘਰੋਂ ਨਿਕਲ ਜਾ ਮੇਰੇ ਸਾਡੇ ਨਾਲ ਇਹਨਾਂ ਨੂੰ ਵਾਪਸ ਕਰ ਦੇ ਅਸੀਂ ਰਹਿ ਲਾਂਗੇ ਆਹੋ ਬਣੀਆਂ ਘਰ ਦੀ ਹੁਣ ਜਿਹੜਾ ਗਿਆ ਗਿਆ ਬਸ ਮੈਨੂੰ ਨਹੀਂ ਪਤਾ ਹੈਗਾ ਬਣੀਆਂ ਨੇ ਘਰ ਦੇ ਨਾਲੇ ਹੋਰ ਜਿੱਥੇ ਮਰਜ਼ੀ ਜਾਓ ਜਿੱਥੇ ਨਾ ਜਾਓ ਕੋਈ ਮਤਲਬ ਨਹੀਂ ਹੈਗਾ ਮੇਰਾ ਤੁਹਾਡੇ ਨਾਲ ਬਸ ਠੀਕ ਹੈ ਬ੍ਰੀਦ ਤੈਨੂੰ ਮੈਂ ਕਿਹਾ ਸੀ ਨਾ ਇੱਥੇ ਆਪਣਾ ਕੁਝ ਨਹੀਂ ਕੋਈ ਆਪਣਾ ਨਹੀਂ ਹੁੰਦਾ ਇੱਥੇ ਮੇਰੇ ਘਰੋਂ ਨਿਕਲ ਜਾਓ ਸਿੱਧੀ ਗੱਲ ਹੈ ਮੈਨੂੰ ਵੱਧ ਘੱਟ ਕਹਿਣ ਦੀ ਕੋਈ ਲੋੜ ਨਹੀਂ ਹੈਗੀ ਸਾਡਾ ਘਰ ਖਾ ਗਈ ਨਾਲੇ ਉੱਤੇ ਬੋਲਦੀ ਖਾ ਗਈ ਤੇਰਾ ਘਰ ਨਾਲੇ ਹੋਰ ਲੈ ਵੀਰੇ ਕਹਿੰਦੀ ਘਰੋਂ ਨਿਕਲ ਜਾਓ ਇੱਕ ਤਾਂ ਆਪਣਾ ਘਰ ਵੇਚਤਾ ਹੁਣ ਆਪਾਂ ਕਿੱਥੇ ਜਾਵਾਂਗੇ ਆ ਦੇਖ ਲੈ ਮਿਲ ਗਿਆ ਸਰਪ੍ਰਾਈਜ਼ ਬਰਥਡੇ ਤੇ ਮੈਨੂੰ ਤਾਂ ਪਤਾ ਸੀ
ਇਹ ਮਾਮੀਆਂ ਕਦੇ ਵੀ ਮਾਮਾ ਨਹੀਂ ਬਣ ਸਕਦੀਆਂ। ਜੇ ਮਾਮਾ ਹੁੰਦਾ ਫਿਰ ਵੱਖਰੀ ਗੱਲ ਸੀ, ਮਾਮੇ ਨੇ ਥੋੜੀ ਇਹ ਨੌਬਤ ਆਉਣ ਦੇਣੀ ਸੀ ਆਪਣੇ ਤੇ। ਹੁਣ ਕਰੀਏ ਕੀ, ਕਿਹਦੇ ਕੋਲ ਗੱਲ ਕਰੀਏ, ਸਰਪੰਚ ਕੋਲ ਨਾ ਗੱਲ ਕਰਕੇ ਆਵਾਂ ਮੈਂ। ਤੈਨੂੰ ਪਤਾ ਇਹ ਕਿਹੜਾ ਆਪਣਾ ਪਿੰਡ ਆ, ਉਹ ਮਾਮੀ ਦੀ ਸੁਣੂਗਾ। ਆਪਾਂ ਨੂੰ ਤਾਂ ਇਹ ਕਹਿ ਕੇ ਟਾਲ ਦੇਣਗੇ ਵੀ ਇਹ ਤਾਂ ਜਵਾਕ ਨੇ, ਨਿਆਣੀ ਮੱਤ ਹੈ ਇਹਨਾਂ ਦੀ ਤਾਂ। ਕੋਈ ਨੀ ਫਿਰ, ਅੱਜ ਮੈਂ 18 ਸਾਲਾਂ ਦਾ ਹੋ ਗਿਆ, ਠੀਕ ਹੈ, ਜ਼ਮੀਨ ਸਾਰੀ ਮੇਰੇ ਨਾਮ ਹੈ ਤੇ ਨਾਲ ਵਕੀਲ ਨਾਲ ਗੱਲ ਕਰ ਲੈਣਾ, ਕਿਤੇ ਕੱਲ ਨੂੰ ਇਹ ਵੀ ਨਾ ਵੇਚ ਦੇ। ਸਹੀ ਗੱਲ ਹੈ ਵੀਰੇ, ਜ਼ਮੀਨ ਆਪਦੇ ਨਾਮ ਕਰਵਾ ਲਾ, ਨਾਲੇ ਬਾਪੂ ਨੇ ਤੈਨੂੰ ਹੀ ਰੱਖਿਆ ਹੋਇਆ ਸੀ ਨਾ, ਉਹ ਵਾਰਸ ਮੈਂ ਹੀ ਹਾਂ, ਹੋਰ ਤਾਂ ਕੌਣ ਹੋਊਗਾ। ਇੱਕ ਵਾਰ ਫਿਰ ਵੀ ਪਤਾ ਕਰ ਲੈ ਜਾ ਕੇ ਕੀ ਤੈਨੇ ਜ਼ਮੀਨ ਦਾ ਵੀ ਇੱਧਰ ਉੱਧਰ ਕਰ ਰੱਖਿਆ ਹੋਵੇ ਕੁਛ। ਐਂ ਤਾਂ ਕਿਵੇਂ ਕਰ ਦੂਗੀ, ਕੋਈ ਨੀ ਮੈਂ ਜਾਣਾ। ਦੱਸ ਮਾਮੀ, ਬਹੁਤ ਬੁਰਾ ਕੀਤਾ ਤੂੰ, ਮੈਂ ਤਾਂ ਕਿੰਨਾ ਸੋਚੀ ਜਾਂਦੀ ਸੀ ਆਪਣੇ ਘਰੇ ਜਾਊਂਗੀ ਘਰੇ ਜਾਊਂਗੀ, ਹੁਣ ਮੈਂ ਕਿਹੜੇ ਘਰੇ ਜਾਊਂਗੀ, ਮੇਰੇ ਮਾਂ ਬਾਪ ਦੀਆਂ ਯਾਦਾਂ ਸੀਗੀਆਂ ਉੱਥੇ। ਬਹੁਤ ਬੁਰਾ ਕੀਤਾ ਤੂੰ ਮਾਮੀ। ਲੈ ਦੇਖ ਲੈ ਕਿਵੇਂ ਬੋਲਦਾ ਤੀ ਚੌੜਾ ਹੋ ਕੇ, ਵੀ ਜੇ ਮੈਂ ਆਪਦੇ ਮਾਂ ਬਾਪ ਦੇ ਘਰੇ ਬੈਠਾ ਹੁੰਦਾ ਗਾ ਮੇਰੇ 'ਤੇ ਸੁੱਕਾ ਰੋਹਬ ਜਮਾਉਂਦਾ। ਹੁਣ ਮਨਾ ਕੋਈ ਨਾ ਕੋਈ ਨਾ ਸਕੀਮ ਤੈਨੂੰ ਲਾਉਣੀ ਪਊਗੀ, ਮੇਰੇ ਤਾਂ ਹੁਣ ਸਿਰ ਤੋਂ ਨਹੀਂ ਪਾਣੀ ਲੰਘਿਆ। ਹੁਣ ਜੇ ਕੁੜੀ ਦਾ ਕੋਈ ਕਰਦੀਆਂ, ਕੁੜੀ ਨੂੰ ਮਾਰਦੀਆਂ ਤਾਂ ਦੇਖਣ ਨਾਲ ਤਾਂ ਪਾਪ ਵੀ ਲੱਗੂ, ਕੰਨਿਆ ਦੇਵੀ ਹੈ, ਠੀਕ ਹੈ, ਕੰਨਿਆ ਦਾ ਤਾਂ ਪਾਪ ਕਹਿੰਦੇ ਸੱਤ ਯੁੱਗਾਂ ਤੱਕ ਨਹੀਂ ਉਤਰਦਾ ਹੁੰਦਾ, ਤੂੰ ਆਪ ਸਿਆਣੀ ਹੈ। ਅਤੇ ਫਿਰ ਮੈਂ ਤਾਂ ਐਂ ਕਰਦੀ ਹਾਂ, ਇਹ ਮੁੰਡੇ ਦਾ ਤਾਂ ਕਰੂੰਡਾ ਕਰਦਾ ਨਹੀਂ ਆ, ਦੇਖੀ ਜਾਓ ਰਹਿ ਜੂ ਇਹ ਇਕੱਲੀ, ਨਾ ਇਹ ਕਚਹਿਰੀਆਂ 'ਚ ਜਾਣ ਜੋਗਰੀ, ਨਾ ਇਹ ਥਾਣੇ ਦਰਬਾਰੀ ਜਾਣ ਜੋਗਰੀ, ਠੀਕ ਹੈ, ਇਹਦੇ ਇਕੱਲੀ ਦੇ ਗਿਣ ਗਿਣ ਬਦਲੇ ਮੈਂ ਲਊਂ, ਉਹਨੂੰ ਵਿਆਹ ਕੇ ਤੋਰ ਦੂੰ, ਆਪਦੇ ਘਰੇ ਵਗ ਜੂ, ਮੁੰਡਾ ਜ਼ਮੀਨ ਖੋਹੂਗਾ, ਮੁੰਡੇ ਨੂੰ ਜ਼ਮੀਨ ਨਾ ਨਹੀਂ ਮੈਂ ਕਰਨ ਦਿੰਦੀ, ਕਿੱਥੇ ਇਹ ਫਿਰਦਾ ਹੈਗਾ, ਜ਼ਮੀਨ ਤਾਂ ਸਾਰੀ ਮੈਂ ਆਪਦੇ ਹੱਕ 'ਚ ਹੀ ਰੱਖੂੰਗੀ, ਜਿੱਥੇ ਮਰਜ਼ੀ ਭੱਜ ਲਏ, ਦੇਖ ਤੇਰੇ ਨਾਲ ਕੀ ਬਣਦਾ ਅੱਗੇ ਅੱਗੇ ਜਾ ਕੇ, ਜੇ ਤੈਨੂੰ ਨਾ ਨਾ ਜਾਨੋ ਖਪਾਇਆ ਤੂੰ ਕੀ ਸਮਝੇਗਾ। ਦੇਖ ਲੈ ਕੋਈ ਨਾ, ਤੈਨੂੰ ਤਾਂ ਮੈਂ ਕਰਦੀ ਹਾਂ ਤੇਰੇ ਨਾਲ ਗੱਲ, ਸਮਾਉਂਦੀ ਹਾਂ ਤੈਨੂੰ ਸਦਾ ਲਈ, ਜਿਵੇਂ ਤੂੰ ਮੇਰੇ ਨਾਲ ਚਬਰ ਚਬਰ ਬੋਲਦਾ ਸੀ ਮੂਹਰੇ, ਤੂੰ ਕੀ ਜਾਣਦਾ ਮੈਂ ਜ਼ਮੀਨ ਦਾ ਮਾਲਕ ਬਣ ਜੂੰਗਾ, ਦੇਖੀ ਸਹੀ ਤੇਰੇ ਨਾਲ ਕੀ ਬਣਦੀ ਆ, ਜੇ ਤੈਨੂੰ ਸਦਾ ਲਈ ਨਾ ਸਮਾਇਆ ਤੂੰ ਕੀ ਜਾਣੇਗਾ। ਬੇ ਪੁੱਤ। ਹਾਂ ਮਾਮੀ। ਦੁੱਧ ਪੀ ਲੈ ਪੁੱਤ, ਬੈਠਾ ਹੋ ਕੇ ਤੂੰ। ਕੋਈ ਨੀ ਪੀ ਲੈ ਨਾ ਮੈਂ ਰੱਖ ਦੇ ਤੇ। ਪੀ ਲੈ ਪੁੱਤ ਫਿਰ ਠੰਡਾ ਹੋ ਜਾਊਗਾ। ਓਹੋ ਮਾਮੀ ਪੀ ਲੈਣਾ, ਹਜੇ ਮੇਰਾ ਜੀ ਨਹੀਂ ਹੈਗਾ। ਲੇਕਿਨ ਨਾ ਜੀ ਨਹੀਂ ਹੈਗਾ, ਤੂੰ ਕਿਹੜੇ ਪੈਦਾ ਤਾਂ ਤੂੰ ਆ ਮੈਲ ਜੇ ਤੇ ਲੱਗਿਆ ਬੈਠਾ, ਨਾਲੇ ਬਾਲੀ ਨਿਗਾਹ ਨਾ ਲਾਇਆ ਕਰ ਪੁੱਤ, ਨਿਗਾਹ ਘੱਟ ਜਾਂਦੀ ਹੁੰਦੀ ਆ। ਓ ਮਾਮੀ ਅੱਜ ਤੈਨੂੰ ਕਿਧਰੋਂ ਪਿਆਰ ਆਉਣ ਲੱਗ ਗਿਆ, ਤੂੰ ਰੱਖ ਦੇ ਇੱਥੇ ਮੈਂ ਪੀ ਲੂੰਗਾ, ਕੋਈ ਗੱਲ ਨਹੀਂ। ਲੈ ਬੇ ਪੁੱਤ ਤੁਹਾਨੂੰ ਮੈਂ ਪਾਲਿਆ ਗਾ, ਐਂ ਹੁਣ ਮੈਂ ਤੁਹਾਨੂੰ ਪਿਆਰ ਤੋਂ ਬਿਨਾਂ ਹੀ ਪਾਲ ਲਿਆ, ਬੋਲੀਆਂ ਗੱਲਾਂ ਐਂ ਤਾਂ ਮਾੜਾ ਮੋਟਾ ਕਰਨਾ ਹੀ ਪੈਂਦਾ, ਜਵਾਕਾਂ ਨੂੰ ਘੂਰ ਕੇ ਰੱਖਣਾ ਪੈਂਦਾ, ਟਾਈਮ ਵੀ ਮਾੜੇ ਨੇ। ਚੱਲ ਕੋਈ ਗੱਲ ਨਹੀਂ, ਲੈ ਪੁੱਤ ਤੂੰ ਪੀ ਲੈ ਦੁੱਧ। ਮੈਂ ਕਿਹਾ ਨਾ ਜੀ ਨਹੀਂ ਮੈਂ ਪੀ ਲੂੰਗਾ, ਰੱਖਦਾ ਨਹੀਂ ਇੱਥੇ, ਰੱਖ ਪੀ ਲੂੰਗਾ, ਠੰਡਾ ਹੋ ਜਾਊਗਾ, ਪੁੱਤ ਮੜ ਕੇ ਪੀ ਲਈ ਚੰਗਾ। ਕੋਈ ਨਾ ਕੋਈ ਨਾ। ਹਾਂ ਆ ਪਿਆ ਚੰਗਾ, ਇਹਨੂੰ ਪਤਾ ਨਹੀਂ ਕਿੱਥੋਂ ਪਿਆਰ ਆ ਜਾ ਗਿਆ ਅੱਜ। ਚੰਗਾ ਸੀਗਾ, ਮਾਮੀ ਲੈ ਕੇ ਆਈ ਦੁੱਧ, ਅੱਜ ਤਾਂ ਉਹਨੂੰ ਪਿਆਰ ਜਾਗ ਗਿਆ। ਮਾਮੀ ਦੁੱਧ ਲੈ ਕੇ ਰੱਖਦਾ ਤਾ ਕੁਛ ਨੀ ਮਾਮੀ, ਇਹਦਾ ਪ੍ਰੀਤ ਦਾ ਪੈਰ ਵੱਜ ਗਿਆ। ਨਾ ਮਾੜਾ ਮੋਟਾ ਢਾਹਾ ਵੀ ਚੱਕ ਲਿਆ ਕਰ, ਕਿ ਤੇਰੀ ਰੱਬ ਕੰਨੀ ਵੀ ਨਿਗਾਹ ਹੁੰਦੀ ਹੈ। ਮਾਮੀ ਪਤਾ ਨਹੀਂ ਲੱਗੇ ਵਿਚਾਲੇ ਦਾ ਤੂੰ ਰੱਖ ਰੱਖਿਆ ਸੀ, ਥੋੜੇ ਮੰਡੇ ਮੰਜੇ ਕੋਲ ਕਰ ਦਿੰਦੀ। ਇਹਨੂੰ ਚੰਗਾ ਭਲਾ ਆਖਿਆ ਤੇ ਮੈਂ ਕਿਹਾ ਹੁਣੀ ਪੀ ਲੈ, ਹੁਣੀ ਝੁਰਸ ਲੈ, ਪੀਂਦਾ ਹੀ ਸੀ ਲੈ, ਆ ਫੋਨ ਰੱਖ ਕੇ ਹੁਣ ਪੀ ਲੈ। ਮਾਮੀ ਫੇਰ ਕੀ ਹੋ ਗਿਆ ਹੈਗਾ, ਤੂੰ ਭੱਜ ਭੱਜ ਪੈਂਦੀ ਦੁੱਧੀ ਸੀ। ਦੁੱਧ ਸੀ, ਦੁੱਧ ਕਿ ਸਸਤਾ ਹੈ, 60 ਰੁਪਏ ਕਿਲੋ ਆ, ਤੈਨੂੰ ਪਤਾ। ਕੋਈ ਨਾ ਮਾਮੀ, ਮੈਂ 350 ਰੁਪਏ ਤੈਨੂੰ ਦਿੱਤਾ ਸੀ ਨਾ। ਅੱਛਾ ਉਹੀ 350 ਹਜ਼ਾਰ ਰਿਆ ਖੜਾ ਹੈਗਾ। ਤੂੰ ਕਿਉਂ ਬੋਲਦੀ ਹੁੰਨੀ ਆ, ਮਸਾਂ ਦਾ ਅੱਜ ਮਾਮੀ ਨੂੰ ਪਿਆਰ ਜਾ ਗਿਆ ਸੀਗਾ। ਮਾਮੀ ਕੋਈ ਗੱਲ ਨਹੀਂ, ਹੋਰ ਲਿਆ ਦੇਣਾ, ਹੋਰ ਪੀ ਲੂੰਗਾ। ਹੁਣ ਨਹੀਂ ਹੈਗਾ ਭਾਈ, ਹੁਣ ਤਾਂ ਚਾਹ ਦੇ ਘੁੱਟੀ ਬਣੂਗੀ, ਮੈਂ ਤਾਂ ਕਮਾ ਚੱਲ ਪੀ ਲੂਗਾ ਜਵਾਕ ਦੋ ਘੁੱਟਾ ਦੁੱਧ ਦੀਆਂ। ਚੱਲ ਕੋਈ ਗੱਲ ਨਹੀਂ, ਹੋਰ ਹੀ ਕੰਮ ਖਰਾਬ ਕਰਕੇ ਰੱਖਤਾ। ਆ ਭਾਂਡੇ ਜੇ ਲੈ ਜਾ, ਜਾ ਜਾ ਕੇ ਧੋ ਦੇ ਭਾਂਡੇ ਜੇ।
पता नहीं की बोल गई नले इना का तो भटकी फिर दुद्ध डुले फिर दस कि पहाड़ गया पता नहीं अज कि प्यार आ गया मैडम बड़ी नू दस मिनट पहला की गल है मैं इतने पै फोन देखी आंदा सी वो तो पूरा पुत पुत कर दी सी कल किवें कहंदी सी घरों निकल जा आपां नू घट्टो घट्ट 8-9 साल हो गए इत्थे रहिंदे नू पहले तैनूं कदे दुद्ध नहीं पुछिया अज इहनू की हो गया ताही नहीं मैं पीता मैनूं तां कुछ गड़बड़ जी लगी सी आहो इहदा की पता इही जी दा इहदे हत्थों ना कोई चीज चूज खाया कर तू ध्यान रखिया कर घरे रहनी है चंगा चंगा बड़ा बैतल तीवी ने कम खराब करया मसा काबू आई सी गल मैं तो बहाने नाल मैं कहला कणक च दवाई धरनी है नाजर दे सीरे तो मसा दो गोलियां लियाई सी ले दस मैं हुण बारी बारी मंगदी उतो सोहनी लगदी गोलियां आखू चाची लैता तू गई सी कल हुण दस की बनू लगदा इहदा भी करुंडा नाल ही करना पऊगा देखी जांदी आ की बणदा गोलियां तां मैं चल होर किस तों मंग लियाऊंगी दलीप क्यों लियानियाँ उन्हों कहूँगी भी साढ़ी कणक में कौन आदा लग्या पेगा मैनू तो दो को गोलियां दो कणक वाली दोनों भैन भाइयों पाऊंगी देखी सही जग तो ज्यों की माँ भी नहीं रहन दी चल हूँ तो जो कुछ होना सी हो गया तो टीवी ना कुछ देखने को नहीं वधिया मिलता अजकल कोई वधिया चैनल ही नहीं है हाँ आ देखते हैं प्रीत कुमार शाही पी अजकल तो बहुत वधिया वीडियो होंगे प्रीत कुमार दी सिरा लग्या पे बहुत मोटिवेशनल वीडियो होंगी है आवाज करा जी बे मुंडिया हाँ मामी आ जा बह जा मैं तो तेन एक खुशखबरी दसन आई हाँ खुशखबरी कादी खुशखबरी मैं अपनी कुड़ी वास्ते रिश्ता वेख लिया एक प्रीत वास्ते हाँ प्रीत वास्ते मुंडा भी बहुत सोहना है तो जमीन जायदाद भी वधी हैगी ब्याह नूं की है हजे हजे वह पढ़ी जाती है नाले एडा वड्डा फैसला तुसीं आप ही लै लिया सस तो पुछ लेना सी मैं इतों नहीं था प्रीत तो पुछ ही लेना सी एक करी बे कुड़ियां नू की पुछण हुंदा है मैं तो आपदा ठीक देखना है भाई हाले सानू जवाकां नू की पता हैगा की आपदा ठीक देखना है नहीं ये गल मंजूर नहीं नाले असीं ना फैसला आप लै सकदे हां इन्ने जोगे असीं हैगे हां साडी जिंदगी जिहड़ा सी एक फैसला करना ये सानू आप लै लैंदे तू ना मैनू कोई भी अधिकार नहीं कोई अधिकार नहीं साडी जिंदगी जिहड़ा फैसला लैण दा तां तैनू कोई अधिकार नहीं प्रीत दा विआह मैं आप करूंगा जिथे मेरा जी कीता लै देख लै मैं नहीं फिर तेरी भाई चलन दें मेरी चलूगी ना कल कुड़ी वेखन आवगे वेखन आवगे मैं घर ही रहूंगा मैं कितने नहीं आता मैं तो रूना इतों वापस मेरी गल सुन ला बाद कहेंगी मेरी बेइज्जती करती पहले ही उन्होंने जवाब दे दे हजे नहीं विआह करवाउंदी उह ये जवानों के शब्द ने यह कोई गां मज नहीं हैगी भी संगल उधर फड़ा देंगे मैं कही कोई गां मज नहीं हैगी ठीक है ना बिना पूछे कोई ऐसा सौदा कर देंगे तो मैं तुम दसता जिथे मैं राजी होऊंगा उथे विआह करूंगा नहीं मैं तो व्याह नहीं करता ओदा अच्छा फिर तो तू कमारी रख लेगा हाँ रख लूंगा रख लूंगा नाले होर मेरी गल सुन ला हुण जिहड़ी मैं गल करा करती वह करती कुड़ी नूं समझा दी उहना मुहरे बद घट जे ना बोले जे वह जिन्नी कोई गल पुछणगे बुलाउणगे उन्नी कु गल दा जवाब दे दे समझा दी उस नूं एक वारी कहां कि दस वारी कहां जो तैनूं कहता कल नूं बेइज्जती करवाउणी है सद ला उहना नूं लै देख लै किन्ना गल्लां ते आ गया जे तू अपना बचपन भुल गया वह तेरे कुछ भी याद नहीं मैनू वह भी अधिकार नहीं उदो कहना भी तेरा कोई अधिकार नहीं सानू पालन पोषण का मामी सारी करते ठीक है मां बाप जान तो बाद कौन नहीं करता दस तेरा हक बनता सी तू करता ठीक है तेरा धन्यवाद करते हैं पर आ साडे ते कहर ना गया ठीक है तेन मैं हाथ जोड़ के माफी मांग लैंदा इत्थों भी आ काम ना कर साडे वास्ते तू लै देख लै कहना कहर ना गजार तैनू तां कहर लगदा ही है ना माड़े मोटे संग मन तेरे बराबर की लगती है की हो गया उम्र च घट हैगी नाले लोग की कहणगे ਧੀ ਤਾਂ ਆਪਦੇ ਟਾਈਮ ਸਿਰ ਆਪਦੇ ਘਰੇ ਚੰਗੀ ਹੁੰਦੀ ਹੈ ਟਾਈਮ ਮਾੜੇ ਨੇ ਉਹ ਚੰਗਾ ਮਾਮੀ ਜਾ ਵੜਾ ਇਥੋਂ ਮੈਨੂੰ ਤੇਰੀ ਇਹ ਗੱਲ ਜਮਾ ਚੰਗੀ ਨਹੀਂ ਲੱਗਦੀ ਵੀ ਠੀਕ ਹੈ ਨਾ ਆਹੋ ਤੈਨੂੰ ਤਾਂ ਮੈਂ ਬੁਰੀ ਲੱਗਦੀ ਨਹੀਂ ਆ ਜਵਾਬ ਦੇ ਦਿਨਾਂ ਨੂੰ ਮੇਰੇ ਵੱਲੋਂ ਵੀ ਜਵਾਬ ਆ ਤੇ ਪ੍ਰੀਤ ਵੱਲੋਂ ਵੀ ਜਵਾਬ ਹੀ ਹੈ ਹਜੇ ਉਹ ਪੜ੍ਹਦੀ ਹੈ ਇਹਨੂੰ ਪੜ੍ਹ ਲੈਣ ਦੇ ਅੱਛਾ ਪੜ੍ਹ ਕੇ ਨੌਕਰੀ ਲੱਗੂਗੀ ਉਦੋਂ ਬਾਅਦ ਦੇਖਾਂਗੇ ਵਿਆਹ ਹੁਣ ਹੀ ਆਪਦੀਆਂ ਪਗਾਉਣ ਲੱਗੇ ਨੇ ਮੇਰੀ ਤਾਂ ਨਹੀਂ ਇੱਕ ਮੰਨਣੀ ਆ ਗਈ ਮੂੰਹ ਚੱਕ ਕੇ ਫਿਰ ਕਰਤਾ ਰਿਸ਼ਤਾ ਉਹਦਾ ਹੁਣ ਦਿਨਾਂ ਮੈਂ ਲੈ ਦੇਖ ਲੈ कहने होंगे ने कल की पूतनी सेवा चद ये मुंडे जे होर ही फंघ लग गए जवानी की आई है इसते ये मैं टुकते डेले ही समझदा है देखी जाती है रात को पानी की बारी है इन तो कदू पानी की बारी ला भी बग जा यह कुड़ी तो कर दियाँ देख दियाँ की करना लाइनिया सैड तेनू तो
तू की जानेगा मेरी स्कीम नू मुंडे ते तां नहीं लगी ए जुंडल जी ते तां स्कीम चलाऊंगी चलाऊंगी। मनजीत कुरे हाँ वो लवप्रीत का फोन आया सीगा। अच्छा की हाँ वो कहती मैं उतो चल पिया सहुरे को कहती मैं आके मुड़ूंगी जल्दी कली आऊगी परौना भी आऊगी ना कली कोई आऊगी तो तू रोटी टुक कर लै तैयार दाल दूल सब्जी सुब्जी देख के मैं रोटी टुक तो मैं कर लूंगी। हाँ ना 2-3 हज़ार रुपया रख जेब 2-3 हज़ार। हाँ क्यों तेन पता ही है 6-7 महीने हो गए कुड़ी आई नूं हुण आपां खाली मोड़ दांगे बेचारी रोज ही आपके घर चो कि निकल जाता है। चल कोई नी मैं कर लेना इंतजाम नहीं पऊगा मेरे को 1500 रुपया तो है 1500 ना ਇਹਦੇ ਨਾਲ ਨਹੀਂ ਸਰਨਾ। ਅੱਛਾ 3000 ਤੋਂ ਘੱਟ ਜਮੀ ਨਹੀਂ ਸਰਦਾ ਨਾਲੇ ਇਹ ਕਿਹੜੇ ਬੱਚੇ ਰੱਬ ਤੋਂ ਮੰਗ ਕੇ ਲੈ ਕੇ ਜਾਂਦੀ ਹੈ ਉਹ ਦੂਜੀ ਤਾਂ ਦੇਖ ਲੈ ਆਪਣੀ ਬੱਡੜ ਤਾਂ ਉਹ ਤਾਂ ਮੰਗ ਕੇ ਲੈ ਜਾਂਦੀ ਹੈ ਮੈਨੂੰ ਆਹ ਦੇ ਦੋ ਇਹ ਤਾਂ ਬੱਚੇ ਦਾ ਸੁਭਾਅ ਵਾਲਾ ਨਰਮ ਹੈ ਉਹ ਤਾਂ ਹੈ ਹੋਰ ਉਹ ਤਾਂ ਮੱਲੋ ਮੱਲੀ ਕਹਿੰਦੀ ਆ ਬਾਪੂ ਦੇਖਾ ਤੇਰਾ ਬਟੂਆ ਕਿ ਦੇਖਾਂ ਦਿਖਾਈ ਬਟੂਆ ਉਹ ਤਾਂ ਸਾਰੇ ਘਰ ਦੀ ਤਲਾਸੀ ਲੈ ਜਾਂਦੀ ਹੈ ਬਟੂਆ ਛੱਡ ਖੈਰ ਇਸ ਗੱਲੋਂ ਤਾਂ ਇਹਦਾ ਸੁਭਾਅ ਠੀਕ ਹੈ ਨਾ ਨਾ ਚੱਲ ਇਹ ਤਾਂ ਜੇ ਹੱਥ ਤੇ ਧਰ ਦੇਂਗ ਕੁਛ ਤਾਂ ਲੈ ਜੂ ਨਹੀਂ ਚੁੱਪ ਕਰਕੇ ਹੋ ਜਾਂਦੀ ਚੁੱਪ ਕਰਕੇ ਵਿਚਾਰੀ ਤੇ ਬਾਹਲੀ ਨਰਮ ਆਪਣੀ ਕੁੜੀ चल कोई नी देख दे आउंदी है फिर वो है चल कोई नी आहो मैं देख दी कोई सब्जी दा देख ले जे कोई पई होगी रसोई च ते नाले मेनू चाह दी कुट दा प्या दी जे पई है ता देख ले कुट पई हो चाह ता प्या दे तू इने पैसे दा इंतजाम कर ला ठीक है चाह फेर पी जी आके तू चल बगदा नहीं अपने हाथ तो फड़ लिया कोई नी आपा कर लेने इंतजाम 1500 ता हैगा कोई नी कर लेना मैं कोई गल ओ मुंडिया हां बापू ओ गल ता सुन ले दस ओ लवप्रीत ने फोन किया मैनू ते ओ आ रही है ते गल ए जे ते मेरे को 1500 रुपये दा हैगा ते तू 1500 तू दे दे आपा कुड़ी नू दे देंगे 2 रुपये 6 महीने मगरों आ रही है ओ बापू ओदा जाके 10 दिन बाद आ जे ओदा तां इही हाल रहिंदा तू आए देख जदों छोटी हुंदी है छोटी ने कदे पैसे मंगे आ जिन्ने का अपने कोलों सरदे आ जिहड़ी चीज़ सरदी आपां उहनू दे दिंदे आ ठीक है इहदा तां इही हाल आ जदों आउंदी आ कदे 1000 दे दे कदे 2000 दे दे ओए वो ता ठीक है वो कुड़ी ता बाली नरम है उदी सस भी नरम है ये ता जे ना लेके गई ना इन तुंदी है इदी सस ये कहंदी मैनू मेणे दिंदी है तू लै पेक्या तो आई है की लेके आई है पेक्या तो आई है की लई है मोड़ के पुछदी है ओथे जवाब देवे आए थोड़ी होगी उहने इत्थे पैसे ले लेके जाके दे जाऊगी आई हुंदा बापू माड़ा मोटा कदम मारो ओ तैनू की पता है धियां नू किवें बसाउणा पैंदा ससा पता कहे जियां हुंदियां ने ससा उहनां दे बहुत कुछ देखणा पैंदा ओ यार चंगा बापू मेरे कोल ता है नहीं गे पैसे देण नू ठीक है है ही नहीं ना ओ क्यों कमाल दी गल है ओ कंदरा जे कुड़ियां कतरियां नू 10 रुपये देवांगे 500-400 रुपया देवांगे पुन्न हुंदा तियां नू दित्ता बापू तेरे कोल 1500 हैगा 1500 दे दी हुण जरूरी तां नहीं किसे तों फड़ के देने है 1500 नाल की हो पुत्ता 1500 नाल नहीं हुंदा अगे कहंदे चलो तेरी मां पेटी चो कढ के देण दी छूट गाहो दी सस फेटी नहीं करदी कहंदी इह किहड़े छूट ने हुण दुकान तों तुरत पैर लऊगी ओह घट्टो घट 2000 रुपया तां चाहिंदे ही है फिर मेरे को है नहीं जब मंग लिया बहरों किसी तो तू कुड़ी का भरा नहीं लगता है फिर भरा लगता हूँ की करा बापू तेन पता है मैंने कहा कोई कम मिले हजे मैं मल्ले आ के दे जावा जिन्ने कमा बस ठीक है लग जाते आई चलाई ते जे कुड़िया कतरिया माड़ा मोटा हाथ झाड़ेगा तो फिर तेन फल भी मिलू
ਕੁਛ ਨਾ ਕੁਛ ਕਰਨਾ ਹੀ ਪੈਣਾ ਆਪਦੀ ਧੀ ਨੂੰ ਮੈਂ ਥੋੜੀ ਤੋਰੂੰਗਾ। ਆਹੋ ਐਂ ਤਾਂ ਤੋਰਨੀਆਂ ਨੇ, ਇੰਨਾ ਇੰਨਾ ਪੈਸਾ ਲਾ ਕੇ ਵਿਆਹ ਤੀਆਂ, ਹਜੇ ਵੀ ਇਹ ਭੁੱਖੀਆਂ ਨੇ ਭੁੱਖੀਆਂ। ਵਿਆਹ ਫਿਰਦੀ ਆ ਮਾਂ ਤਾਂ ਜਦੋਂ ਦੇਖ ਲੈ ਕੰਮ ਕਰਦੀ ਦੀ ਕਰਦੀ। ਲੈ ਦੇਖ ਲਾ ਨੀ ਮਾਂ ਆ ਵੀ ਤਾਂ ਕੋਈ। ਹਾਂ ਪੁੱਤ ਨੀ ਮੈਂ ਸਾਦਕੇ ਮੇਰੀ ਧੀ ਆ ਗਈ। ਸਤਿ ਸ਼੍ਰੀ ਅਕਾਲ ਮਾਂ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ? ਹਾਂ ਠੀਕ ਹੈ ਵਧੀਆ, ਤੂੰ ਦੱਸ ਕਿਵੇਂ? ਠੀਕ ਠਾਕ ਵਧੀਆ, ਹੋਰ ਤੇਰੇ ਸਹੁਰੇ ਤਾਂ ਖੈਰ ਸੁੱਖ ਆ? ਮੇਰੇ ਸਹੁਰੇ ਤਾਂ ਖੈਰ ਸੁੱਖ ਹੈ, ਤੂੰ ਵੀ 2 ਮਿੰਟ ਦਮ ਲੈ ਲਿਆ ਕਰ, ਜਦੋਂ ਦੇਖ ਲੈ ਤੂੰ ਕੰਮ ਕਰਦੀ ਦੀ ਕਰਦੀ। ਪੁੱਤ ਹੋਰ ਕੰਮ ਕੌਣ ਕਰੂ ਘਰ ਦੇ ਜੇ ਮੈਂ ਨਹੀਂ ਕਰੂੰ ਤਾਂ? ਐਂ ਦੱਸ ਕੱਪੜੇ ਧੋਣ ਵਾਲੇ ਪਏ ਸੀ, ਉਹ ਕੱਪੜੇ ਮੈਂ ਸੁਕਾ ਕੇ ਹਟੀ ਸੀ, ਹੁਣ ਮੈਂ ਖਿਆਲ ਚੱਲ ਸੁੱਕਣੇ ਪਾ ਦਿੰਦੀ ਹਾਂ, ਹੁਣ ਮੈਨੂੰ ਧੁੱਪ 'ਚ ਖੜੇ ਰੱਖੇਂਗੀ? ਆ ਜਾ ਜਾ ਅੰਦਰ ਆ ਜਾ, ਧੁੱਪ 'ਚ ਕਿਉਂ ਖੜਾ ਹੂੰ? ਹਾਏ ਹਾਏ, ਤਾਂ ਹੀ ਤੈਨੂੰ ਕਹਿੰਦੀ ਹੁੰਦੀ ਆ ਵੀ ਆ ਮੁੰਡੇ ਜੇ ਨੂੰ ਵਿਆਹ ਦੇ ਪਰਾਂ ਵਿਆਹ ਦੇ, ਨੀ ਜੇ ਕੋਈ ਆਊਗੀ ਵਧੀਆ ਤੈਨੂੰ ਸੌਖੀ ਕਰ ਦੂ ਮਾਂ। ਉਹ ਪੁੱਤ ਕੀ ਪਤਾ ਵਧੀਆ ਆਊਗੀ ਘਟੀ ਆਊਗੀ, ਇਹ ਤਾਂ ਆਪਣੇ ਮਨ ਦੇ ਵਹਿਮ ਨੇ। ਲੈ ਚੰਗਾ ਮਾੜਾ ਤਾਂ ਕਿਸਮਤ ਦੇ ਸੌਦੇ ਨੇ, ਘਟੀਆ ਕਿਉਂ ਆਊਗੀ ਨਾ? ਆਪਣੇ ਮੁੰਡੇ 'ਚ ਕੋਈ ਕਾਣ ਮੀਣਾ ਵੀ ਤਾਂ ਘਟੀਆ ਆਊਗੀ, ਹੁਣ ਅਸੀਂ ਵੀ ਤਾਂ ਤੇਰੀਆਂ ਕੁੜੀਆਂ ਹੀ ਆ, ਅਸੀਂ ਅਗਲੇ ਦਾ ਘਰ ਜਾ ਕੇ ਜੋੜਤਾ। ਉਹ ਪੁੱਤ ਹਰੇਕ ਤੁਹਾਡੇ ਵਰਗੀ ਥੋੜਾ ਹੋ ਜੂਗੀ, ਕੀ ਪਤਾ ਅਗਲੀ ਜੋੜੂਗੀ ਕਿ ਖਰਾਬ ਕਰੂਗੀ, ਇਹ ਤਾਂ ਆਪਾਂ ਨੂੰ ਐਵੇਂ ਭੁਲੇਖੇ ਨੇ। ਤੂੰ ਤਾਂ ਬੋਲੀਆਂ ਗੱਲਾਂ ਕਰਦੇ ਆ, ਸੋਡੇ ਵਰਗੀ ਕਿਹੜੀ ਬਣ ਜੂਗੀ? ਪਾਣੀ ਪੂਣੀ ਪਿਆ ਦੇ, ਹੁਣ ਮੈਨੂੰ ਤਾਂ ਮੈਂ ਆਉਣ ਸਾਰ ਮੇਰੇ ਵਰਗੇ ਜਮਾ ਗੱਲਾਂ ਤੇ ਲੱਗ ਜਾਂਦੀ ਐ। ਪਾਣੀ ਲੈ ਕੇ ਆਣਿਆ ਪੁੱਤ, ਕੋਈ ਨਹੀਂ ਮੈਂ ਤਾਂ ਐਵੇਂ ਵੀ ਨਹੀਂ ਪੁੱਛਿਆ ਹੈਗਾ ਵੀ ਉਹ ਘਰੇ ਨੇ ਕਿ ਨਾ, ਬਾਪੂ ਹੋਰੀ ਨਾ ਮੁੰਡਾ ਦਿਖਦਾ ਕਿਸੇ ਪਾਸੇ। ਲੈ ਆ ਗਿਆ ਵੱਡੀ ਉਮਰ ਵਾਲਾ। ਕਿਵੇਂ ਆ ਭੈਣੇ? ਠੀਕ ਆ ਮੈਂ ਤਾਂ ਵਧੀਆ, ਤੂੰ ਦੱਸ ਕਿਵੇਂ ਆ? ਬੜੀ ਛੇਤੀ ਗੇੜਾ ਮਾਰਿਆ। ਲੈ ਹੋਰ ਹੁਣ ਭਰਾ ਦੇ ਘਰੇ ਕੋਈ ਪੁੱਛ ਕੇ ਆਉਂਦਾ ਹੁੰਦਾ ਭਲਾ? ਜਦੋਂ ਮਰਜ਼ੀ ਆ ਜਾਓ ਆਪਦਾ ਘਰ ਹੈ, ਪਰ ਹੁਣ ਤਾਂ ਤੇਰਾ ਹੋ ਗਿਆ ਬਈ। ਬਾਜ਼ਾਰ ਕਿ ਠੀਕ ਸੀ ਸਾਰੇ? ਹਾਂ ਠੀਕ ਸੀ ਸਾਰੇ, ਵੇ ਕਰਾ ਲਿਆ ਵਿਆਹ ਵੀ ਹੁਣ ਤਾਂ, ਮੈਂ ਤਾਂ ਜਦੋਂ ਆਈਆਂ ਹੁਣ ਸਾਰ ਦੇਖਿਆ ਮੰਮੀ ਨੂੰ ਕੱਪੜੇ ਧੋਂਦੇ ਹੋਏ। ਕੋਈ ਨਹੀਂ ਫਿਰ ਕਰਾ ਲਾਂਗੇ। ਕਰਾ ਲੈ ਕਰਾ ਲੈ, ਤੇਰੇ ਵਿਆਹ ਵੇਲੇ ਤਾਂ ਮੈਂ 18-19 ਹਜ਼ਾਰ ਵਾਲਾ ਸੂਟ ਪੜਵਾਉਂਗੀ। ਹੋਰ ਕੁਛ? ਹੋਰ ਤੇਰੀ ਮਰਜ਼ੀ ਹੈ ਜਿਹੜਾ ਕੁਛ ਪਾਉਣਾ, ਪਰ 18-19 ਹਜ਼ਾਰ ਵਾਲਾ ਹੈਂਡਵਰਕ ਵਾਲਾ ਸੂਟ ਮੈਂ ਲੈਣਾ ਹੀ ਲੈਣਾ। ਮੈਂ ਤਾਂ ਕਦੋਂ ਦਾ ਸੋਚ ਰੱਖਿਆ, ਸੁੱਖ ਨਾਲ ਮੇਰੇ ਇੱਕ ਭਾਈ ਹੈ, ਮੈਂ ਸੂਟ ਨਹੀਂ ਲਾਉਂਗੀ। ਯਾਰ ਵਿਆਹ ਵਾਲੇ ਦਿਨ ਮੁੰਡੇ ਨੂੰ ਤੇ ਕੁੜੀ ਨੂੰ ਦੇਖਣਾ ਆਉਂਦਾ, ਭੈਣਾ ਭੂਣਾ ਨੂੰ ਕੋਈ ਨਹੀਂ ਦੇਖਦਾ, 1000 ਰੁਪਏ ਦਾ ਸੂਟ ਪਾ ਲਈ ਚੁੱਪ ਕਰਕੇ। ਜਦੋਂ ਅਸੀਂ ਸੇਰੇ ਬੰਨਾਂਗੇ ਨਾ ਸਾਨੂੰ ਇਹ ਦੇਖਣਗੇ, ਛੋਟੀ ਨੂੰ ਤਾਂ ਦੇਖਣ ਭਾਵੇਂ ਨਾ ਦੇਖਣ, ਮੈਨੂੰ ਤਾਂ ਜ਼ਰੂਰ ਦੇਖਣਗੇ, ਪਰ ਇੰਨਾ ਪਤਾ। ਫਿਰ ਠੀਕ ਹੈ, ਉਹ ਤਾਂ ਬਾਈ ਨੂੰ ਕਹੀਂ, ਬਾਈ ਬਣਾ ਕੇ ਦੇਊਗਾ ਤੈਨੂੰ, ਮੈਂ ਥੋੜੀ ਦਊਂਗਾ ਉਹ ਬਣਾ ਕੇ ਤੈਨੂੰ ਸੂਟ। ਜਾਵੇ ਭੁੱਖਿਆ ਮਾੜੀ ਨੀਤ ਵਾਲਿਆ, ਆਪਦੀ ਭੈਣ ਦਾ ਆਦਰ ਮਾਣ ਤਾਂ ਕੀ ਕਰਨਾ ਸੀ, ਮਾੜਾ ਮੋਟਾ ਮਾਜਨੀ ਦੇਖਦੀ ਸੀ ਤੇਰਾ। ਮਾਜਨੀ ਵਾਲੀ ਕਿਹੜੀ ਗੱਲ ਹੈ, ਤੈਨੂੰ ਐ ਨਹੀਂ ਪਤਾ ਕਿ ਤੇਰਾ ਭਰਾ ਕਿੰਨੇ ਕੁ ਪੈਸੇ ਕਮਾਉਂਦਾ, ਕਿੱਥੋਂ ਬਣਾ ਕੇ ਦੇਊਗਾ? ਗੱਲ ਕਰ ਲੈ, ਕੀ ਸੋਚਿਆ ਕਰ ਮਾੜਾ ਮੋਟਾ। ਬਾਪੂ ਕਿੱਥੇ ਐ? ਇੱਥੇ ਹੋਊਗਾ ਬਾਪੂ। ਕੀ ਮੈਸੇਜ ਕਰੀ ਜਾਂਦੇ ਭੈਣ ਭਰਾ, ਉੱਥੇ ਸੁਣ ਦਿਓ, ਹੌਲੀ ਵੀ ਬੋਲ ਪਿਆ ਕਰੋ। ਆ ਮੁੰਡਾ ਜਾ ਅੱਡਾ ਬੋਲਣਾ ਕੀ ਸੀ ਮੰਮੀ? ਮੈਂ ਮਾੜਾ ਜਿਹਾ ਮਾਜਨਾ ਦੇਖਦੀ ਸੀ ਮੁੰਡੇ ਦਾ, ਆਪਣੇ ਦਾ ਵੀ ਕਿੱਡਾ ਕੈ, ਮੈਂ ਕਿਹਾ ਵੇ ਤੂੰ ਬਹੂ ਲਿਆ, ਜੋ ਤੇਰੀ ਬਹੂ ਆ ਗਈ ਮੈਂ ਤਾਂ 18-19 ਹਜ਼ਾਰ ਦਾ ਸੂਟ ਪੜਵਾਉਂਗੀ। ਐਨੇ ਚ ਐਡਾ ਕੁ ਦਿਲ ਕਰ ਲਿਆ, ਐਡਾ ਹੋਕਾ ਲਿਆ, ਕਹਿੰਦਾ ਤੂੰ ਨਾ ਕਿਤੇ, ਕਹਿੰਦਾ ਆਪੇ ਤੇ ਬਾਊਗਾ ਤੇਰੇ ਵਾਲਾ ਘਰ ਵਾਲਾ। ਇਹ ਤਾਂ ਤੇਰੇ ਦਾਦੇ ਨਾਲ ਦਾ ਮਾੜੀ ਨੀਤ ਵਾਲਾ, ਉਥੇ ਗਿਆ ਤਾਂ। ਮੈਂ ਕਿਹਾ ਮਾੜੀ ਨੀਤ ਵਾਲਾ, ਇਹ ਹੈ ਮਾੜੀ ਨੀਤ ਵਾਲੀ, ਜਦੋਂ ਦੇਖੋ ਸੂਟ ਸੂਟ ਸੂਟ, ਕੋਈ ਨਹੀਂ ਬਣਵਾ ਦੂੰਗਾ। ਵੇ ਕੋਈ ਨਾ, ਇਹ ਤੂੰ ਐਂ ਕਹਿ ਦਿੰਦਾ ਪਹਿਲੀ ਵਾਰੀ। ਹਾਂ ਲਟਾਲੇ ਗੱਲ ਪਿੱਛੇ ਤੂੰ ਆਪਣੀ ਭੈਣ ਨੂੰ ਕਿਸੇ ਕਰਦਾ ਬਣਾ ਕੇ ਦਿੱਤੇ, ਕਿਤੇ ਤਾਂ ਆਪਣੀ ਭੈਣ ਨੂੰ ਸਮੋਸੇ ਖਵਾਉਣੇ ਸੀ ਲਿਆ ਕੇ, ਕਿਤੇ ਆਉਣ ਸਾਰ ਲੜਾਈ ਪਾ ਲਈ। ਇਹਦਾ ਤਾਂ ਮਤਲਬ ਇਹ ਹੈ ਜਾ, ਪਤਾ ਹੀ ਹੈ ਮੈਨੂੰ ਤੇਰਾ। ਮੇਰੀ ਗੱਲ ਸੁਣ ਲੈ, ਜਿਹਾ ਜਿਹਾ ਪੁੱਤ ਤੇਰੇ ਭਰਾ ਦੇ ਵਿਆਹ ਨੂੰ ਤੈਨੂੰ ਸੂਟ ਦੀ ਲੋੜ ਹੋਈ ਨਾ, ਉਹਾ ਜੀ ਲੈ ਜੀ ਤੂੰ, ਜਿੰਨੇ ਵਾਲਾ ਆਖੇਗੀ ਤੈਨੂੰ ਉਹਨੇ ਉਹੀ ਸੂਟ ਲੈ ਦਾਂਗੇ। ਚੱਲ ਚੰਗਾ ਬਾਪੂ ਦੱਸ ਕਿੱਥੇ ਹੈ? ਉਹ ਇੱਥੇ ਹੀ ਗਿਆ ਹੋਇਆ ਗਾ ਭਾਈ, ਉਹਨੂੰ ਕਿਹੜਾ ਘਰੇ ਖੜਦਾ ਹੈਗਾ, ਕਦੇ ਕਿਤੇ ਕਦੇ ਕਿਤੇ, ਉਹ ਤਾਂ ਤੈਨੂੰ ਪਤਾ ਹੀ ਆ ਉਹਦੀ ਆਦਤਾਂ ਦਾ, ਉੱਥੇ ਖੇਡਦਾ ਹੋਊ ਤਾਂ ਸਕੁੱਟੀ ਜਾਂਦੇ ਹੋਣਗੇ ਬੈਠੇ, ਹੋਰ ਉਹਨੇ ਕਿੱਥੇ ਜਾਣਾ ਗਾ, ਖੇਤ ਤਾਂ ਉਹ ਗੇੜਾ ਨਹੀਂ ਮਾਰ ਕੇ ਰਾਜੀ। ਚੱਲ ਹੋ ਸਕਦਾ ਵੀ ਕੁੜੀ ਆ ਵੀ ਗਈ ਹੋਵੇ, ਆ ਤਾਂ ਵਧੀਆ ਹੋ ਗਿਆ ਰੱਬ ਨੇ ਸੁਣ ਲਿਆ, 500 ਹੋਰ ਦਿੱਤਾ, ਚੱਲ ਆਪਣੀ ਧੀ ਧਿਆਣੀ ਨੂੰ ਦਿੱਤੇ ਜਾਣਗੇ। ਹੈਂ ਮੈਂ ਲੜਾਈ ਬੈਠੇ ਕੁੜੀ ਆ ਗਈ ਮੇਰੀ ਧੀ ਲਵਪ੍ਰੀਤ, ਤਗੜੀ ਪੁੱਤਾਂ। ਸਤਿ ਸ਼੍ਰੀ ਅਕਾਲ ਡੈਡੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਬੇਟਾ? ਹਾਂ ਠੀਕ ਆ, ਤੁਸੀਂ ਦੱਸੋ ਕਿਵੇਂ? ਠੀਕ ਹੈ ਠੀਕ ਹੈ, ਪ੍ਰਾਹੁਣਾ ਕਿਵੇਂ ਆ? ਠੀਕ ਨੇ, ਉਹ ਵੀ ਵਧੀਆ, ਉਹਨਾਂ ਨੂੰ ਕੀ ਹੋਇਆ? ਚੱਲ ਚੰਗਾ, ਠੀਕ ਹੀ ਚਾਹੀਦਾ ਪੁੱਤ। ਤੁਸੀਂ ਕਿੱਥੇ ਗਏ ਸੀ? ਮੈਂ ਤਾਂ ਪਹਿਲਾਂ ਮੈਨੂੰ ਖੈਰ ਸਕੋ ਪੂਰੀ ਦੱਸ, ਮੇਰੀ ਕੁੜਮਣੀ ਦੱਸ ਕਿਵੇਂ ਆ? ਉਹ ਠੀਕ ਹੈ? ਠੀਕ ਹੈ ਕੁੜਮਣੀ, ਉਹਨੂੰ ਦੱਸ ਕੀ ਹੁੰਦਾ? ਹਾਂ ਠੀਕ ਹੈ, ਮੈਨੂੰ ਫਿਰ ਫਰਜ਼ ਤਾਂ ਬਣਦਾ ਹੀ ਆ ਪੁੱਤ। ਤੁਸੀਂ ਕਿੱਥੇ ਗਏ ਸੀ ਡੈਡੀ? ਨਾਲੇ ਚੰਗਾ ਭਲਾ ਪਤਾ ਵੀ ਅੱਜ ਮੇਰੀ ਧੀ ਆਊਗੀ। ਮੈਂ ਕਿਤੇ ਕੰਮ ਗਿਆ ਸੀ ਪੁੱਤ, ਇੱਧਰ
सरपंचा दे घरे बैठा बैठा सीधे ही इधर नूं आ गया। चल कोई नी हुण ले आउने की लियाउणा की खावेगी पुत्त ओही मंगवा दानी आ मैं तां कुछ नहीं खाणा हैगा हां तुहानूं पता ही है मेरा तां दस पुत्त खावेगी हुण की दानी रहदी मां बाप दे घर दा तां पानी पी लो कहिंदे हुंदे ने ओह भी अमृत वर्गा हुंदा है ओह तां तेरी गल सियाणी आ पुत्त कोई गल नहीं फिर ਸੋਡਾ ਘਰ ਹੈ ਪੁੱਤ ਤੁਸੀਂ ਕੁਛ ਮਰਜ਼ੀ ਖਾਓ ਪਹਿਨੋ ਬਸ ਮੇਰੀ ਇੱਕ ਛੋਟੀ ਜੀ ਗੱਲ ਪੂਰੀ ਕਰ ਦੋ ਦੱਸ ਪੁੱਤ ਜਾਂਦੀ ਨੂੰ ਮੈਨੂੰ ਵਧੀਆ ਜਿਹਾ ਸੂਟ ਜ਼ਰੂਰ ਦੇ ਦੀ ਮਾਂ ਕੋਈ ਨਾ ਪੁੱਤ ਜਿਹੋ ਜਿਹਾ ਮਰਜ਼ੀ ਲੈ ਜੀ ਲਿਆ ਰੱਖਿਆ ਹਾਂ ਲੈ ਰੱਖਿਆ ਮੈਂ ਪੇਟੀ 'ਚ ਪਏ ਨੇ ਮੇਰੇ ਸੂਟ ਤਾਂ ਬਥੇਰੇ ਜਿਹੜਾ ਤੁਹਾਨੂੰ ਪੇਟੀ ਵਾਲਾ ਥੋੜੀ ਲੈ ਕੇ ਜਾਊਂਗੀ ਮੈਂ ਤੂੰ ਤਾਂ ਆਹੀ ਗੱਲਾਂ ਕਰਦੀ ਹੈ ਤੂੰ ਤਾਂ ਐਂ ਗੱਲਾਂ ਕਰਦੀ ਹੁੰਦੀ ਹੈ ਜਿਵੇਂ ਮੈਂ ਕੋਈ ਲਾਗਣ ਹੋਵਾਂ ਉਹ ਐ ਨਹੀਂ ਹੁੰਦਾ ਪੁੱਤ ਜਿਹੜੇ ਹੁਣ ਪੇਟੀ 'ਚ ਪਏ ਉਹ ਪੇਟੀ 'ਚ ਪਏ ਖਰਾਬ ਹੋ ਜਾਣਗੇ ਇੱਕ ਦੀ ਬਜਾਏ ਭਾਵੇਂ ਤੂੰ ਦੋ ਲੈ ਜੀ ਦੋ ਲੈ ਜਾ ਪਰਤੇ ਜਾਣ ਡੈਡੀ ਉਹ ਤਾਂ ਮੇਰੇ ਲੈਣ ਦੇਣ 'ਚ ਕੰਮ ਆਉਣਗੇ ਮੈਨੂੰ ਕੋਈ ਇਹੋ ਜਿਹਾ ਸੂਟ ਦਿਓ ਜਿਹੜਾ ਮੈਂ ਸਵਾ ਕੇ ਪਾ ਸਕਾਂ ਨਾਲੇ ਹੁਣ ਤਾਂ ਕੁੜੀਆਂ ਨਵੇਂ ਤੋਂ ਨਵੇਂ ਸੂਟ ਪਾਉਂਦੀਆਂ ਨੇ ਜਿਹੜੀ ਇੱਕ ਸੂਟ 'ਚ ਫੋਟੋ ਪਾਤੀ ਉਹ ਤਾਂ ਦੁਬਾਰੇ ਵੀ ਨਹੀਂ ਪੈਂਦਾ ਜੈ ਖਾਣੇ ਦਾ ਨਾਲੇ ਲੋਕ ਬਾਰ ਬਾਰ ਕਮੈਂਟ ਜਾ ਕਰੀ ਜਾਂਦੇ ਨੇ ਫਿਰ ਵੀ ਉਹੀ ਸੂਟ ਪਾ ਰੱਖਿਆ ਕਿਉਂ ਠੀਕ ਹੈ ਫਿਰ ਕੁੜੀ ਆਪਣੀ ਫਿਰ ਵੀ ਚਾਹੀਦੇ ਤਾਂ ਨਹੀਂ ਸੂਟ ਹੈਗਾ ਮੈਨੂੰ ਪੈਸੇ ਦੇ ਦੇ 2000 ਰੁਪਿਆ ਚਲ ਐ ਕਰ ਲਾ ਮੈਂ ਤਾਂ ਆਪੇ ਲਿਆਉਂਗੀ ਉਹ ਤਾਂ ਚਲ 2000 ਰੁਪਿਆ ਤਾਂ ਲੈਣੀ ਆ ਵੀ ਮਾਂ-ਬਾਪ ਹੋ ਮੇਰੇ ਹੁਣ ਜੇ ਸੱਸ ਸਹੁਰੇ ਹੋਣ ਮੈਂ ਤਾਂ 5-6000 ਲੈਣੀ ਨੇ ਡੀ ਉਹਨਾਂ ਤੋਂ ਉਹ ਤਾਂ ਘਾ ਠੀਕ ਹੈ ਧੀਏ ਫਿਰ ਤੈਨੂੰ ਪਤਾ ਹੀ ਆ ਹੁਣ ਆਪਣੇ ਘਰ ਦੀ ਕਬੀਲਦਾਰੀ ਦਾ ਤੈਨੂੰ ਇਹ ਵੀ ਪਤਾ ਹੀ ਹੈ ਕਬੀਲਦਾਰੀ ਸਮਝਦੀ ਆ ਮੈਂ ਵੀ ਤਾਂ ਹੀ ਕਿਹਾ ਕੋਈ ਨਹੀਂ ਪੁੱਤ ਫਿਰ ਤੈਨੂੰ ਜਾਣ ਲੱਗੇ 2000 ਰੁਪਿਆ ਦੇ ਦਾਂਗੇ ਫਿਰ ਸਰਜੂ ਹਾਂ ਸਰਜੂਗਾ ਕੋਈ ਨਹੀਂ ਤੈਨੂੰ 2000 ਦੇ ਦਾਂਗੇ ਮੈਨੂੰ ਤਾਂ ਇਹਦੀ ਵਸਲ ਮੈਂ ਪੇਟੀ 'ਚ ਪਏ ਨੇ ਮੇਰੇ ਕੋਲ ਸੂਟ ਬਥੇਰੇ ਮੈਂ ਤੁਹਾਡੇ ਕੰਮ ਆਉਣੇ ਨੇ ਪੁੱਤੋ ਮੈਂ ਕੀ ਕਰਨੇ ਨੇ ਉਹ ਤਾਂ ਮੰਮੀ ਚੱਲ ਤੂੰ ਮੈਨੂੰ ਉਂ ਦੇ ਦੀ ਮੇਰੇ ਆਉਣ ਜਾਣ 'ਚ ਕੰਮ ਆ ਜਾਣਗੇ ਲੈਣ ਦੇਣ 'ਚ ਨਹੀਂ ਧੀਏ ਕੋਈ ਵਧੀਆ ਵੀ ਹੋ ਸਕਦੇ ਆ ਮਾੜਾ ਪੇਟੀ ਫਰੋਲ ਕੇ ਦੇਖ ਲੋ ਮਾਮਾ ਧੀਆ ਡੈਡੀ ਮੈਂ ਉਰੂ ਹੀ ਗਈ ਆਂ ਕਿਹੜੇ ਸੂਟ ਵਧੀਆ ਨੇ ਰਿਸ਼ਤੇਦਾਰਾਂ ਨੂੰ ਵੀ ਫਟਕਾ ਲੱਗ ਰਹੀਆਂ ਨੇ ਪੁਰਾਣੇ ਸੂਟ ਮੱਥੇ ਮਾਰਨਗੇ ਬੰਦਿਆਂ ਦੇ ਵੀ ਕੋਈ ਸਮੇਂ ਆਉਣ ਦੇ ਕੰਮ ਆ ਜੇ ਇਹੋ ਜਿਹੇ ਸੂਟ ਦਿਓ ਅਗਲੇ ਨੇ ਦੱਸ ਕੀ ਕਰਨਾ ਇਹੋ ਜਿਹਾ ਪੁਰਾਣਾ ਹੈ ਭਾਈ ਕੀ ਕਰੀਏ ਫਿਰ ਜੇ ਹਜ਼ਾਰ ਰਿਸ਼ਤੇਦਾਰ ਪੁੱਤ ਦੇ ਗਏ ਉਹ ਜੇ ਚੱਲ ਆਪਾਂ ਨੂੰ ਰੱਖਣੇ ਪਏ ਉਹ ਐ ਸੀਗਾ ਨਾ ਵੀ ਚੱਲ ਪੈਸੇ ਤਾਂ ਤੇਰੇ ਹੋਰ ਕੰਮ ਆ ਜਾਂਦੇ ਧੀਏ ਤੂੰ ਭਾਵੇਂ ਇੱਕ ਦੀ ਬਜਾਏ 2-3 ਲੈ ਜਾਂਦੀ ਸੂਟ ਮੈਨੂੰ ਤਾਂ ਐ ਵੀ ਪੇਟੀ ਭਰੀ ਪਈ ਐ ਚੱਲ ਨਾ ਦਿਓ ਮਾਂ ਫਿਰ ਤੁਸੀਂ ਤਾਂ ਐ ਮੇਰੇ ਪੈਸਿਆਂ ਦੇ ਕਲੇਸ਼ ਪਾ ਕੇ ਬਹਿ ਜਾਂਦੇ ਹੋ ਨਹੀਂ ਸੂਟ ਦੇ ਨਾ ਦਿਓ ਨਾ ਧੀਏ ਐ ਨਾ ਤੂੰ ਦਿਲ ਹੌਲਾ ਕਰ ਤੂੰ ਕੁੜੀ ਨੂੰ ਨਾ ਐਵੇਂ ਗੁੱਸੇ ਕਰ ਇਹਨੂੰ 2000 ਰੁਪਿਆ ਦੇ ਕਿਸ ਮਰਜ਼ੀ ਕਰ ਕੋਈ ਨਾ ਐ ਤਾਂ ਮੈਂ ਕਰ ਲਿਆ ਇੰਤਜ਼ਾਮ 2000 ਰੁਪਿਆ ਦੇ ਦਾਂਗੇ ਧੀਏ ਤੈਨੂੰ ਜਾਂਦੇ ਵੇਲੇ ਰਾਤ ਨੂੰ ਆ ਜਦੋਂ ਮਰਜ਼ੀ ਆ ਤੇਰਾ ਹੱਕ ਆ ਇਸ ਘਰ ਚ ਮੈਂ 2 ਘੰਟੇ ਆ ਗਈ ਪਤਾ ਨੀ ਕਿਵੇਂ ਮਿਲਣਾ ਨਾ ਹੁਣ ਤੂੰ 2 ਘੰਟੇ ਰਹੇਗੀ ਲੈ ਹੋਰ ਹੁਣ ਘਰੇ ਰੋਟੀਆਂ ਕੌਣ ਪਕਾਊਗਾ ਹੱਥ ਨਾਲੀਆਂ ਆਪੇ ਪਕਾ ਕੇ ਖਾ ਲੈਣਗੇ ਮੇਰੀ ਗੱਲ ਸੁਣ ਲੈ ਅੱਜ ਤਾਂ ਨਹੀਂ ਭਾਈ ਤੈਨੂੰ ਅਸੀਂ ਜਾਣ ਦੇਣਾ ਹੋਰ ਹੁਣ 2 ਘੰਟੇ ਜਦੋਂ ਤੇਰੀ ਨੂੰ ਆ ਗਈ ਨਾ ਤੈਨੂੰ ਫੇਰ ਪਤਾ ਲੱਗੂਗਾ ਤੂੰ ਸਾਰਾ ਕੁਝ ਨੂੰ ਦੇ ਆਸਰੇ ਡੇਗ ਦੇਂਗੀ ਆਈ ਮੇਰੀ ਸੱਸ ਨੇ ਡੇਗ ਰੱਖਿਆ ਹੁਣ ਚੱਲ ਫਿਰ ਤੇਰੀ ਮਰਜ਼ੀ ਆ ਭਾਈ ਫੇਰ ਨਾ ਤੂੰ ਆਖੀ ਮੇਰੇ ਮਾਂ-ਬਾਪ ਨੇ ਮੈਨੂੰ ਰੱਖਣ ਰਹਿਣ ਨੂੰ ਨਹੀਂ ਕਿਹਾ ਹੈਗਾ ਤੂੰ ਐਂ ਕਰ ਹੁਣ ਮਾਂ ਚਾਚੇ ਕੇ ਲੈ ਚੱਲ ਮੈਨੂੰ ਬਿੰਦ ਪੋਨਾ ਦੇ ਵੀ ਜਾਇਆ ਉਹਨੇ ਚਾਚਾ ਬੜਾ ਬਿਮਾਰ ਹੋ ਗਿਆ ਸੀ ਉਹ ਤਾਂ ਮੈਂ ਪਰਸੋਂ ਫੋਨ ਵੀ ਲਾਇਆ ਸੀਗਾ ਅੱਛਾ ਹਾਂ ਕਹਿੰਦੀ ਸੀ ਮਾਸੀ ਕਹਿੰਦੀ ਆਉਂਦੀ ਨਹੀਂ ਹੈਗੀ ਮਖਾਉਂਗੀ ਵਿਚਾਰੇ ਆਪਣਾ ਇੰਨਾ ਕਰਦੇ ਨੇ ਜਦੋਂ ਨਾਲੇ ਮੈਨੂੰ 500-400 ਰੁਪਿਆ ਦੇ ਕੇ ਤੋਰਦੀ ਹੁੰਦੀ ਆ ਗੱਲ ਪੱਕੀ ਉਹ ਤਾਂ ਠੀਕ ਆ ਧੀਏ ਜੇ ਹੁਣ ਤੂੰ ਫਿਰ ਚਾਚੇ ਕੇ ਘਰੇ ਜਾਣਾ ਫਿਰ 2 ਘੰਟਾ ਤਾਂ ਉੱਥੇ ਹੀ ਲੱਗ ਜਾਣਾ ਤੈਨੂੰ ਫਿਰ ਤੂੰ ਡੈਡੀ ਇਸ ਤਾਂ 2 ਮਿੰਟ ਲਾ ਕੇ ਆ ਜਾਾਂਗੇ ਉੱਥੇ ਅਸੀਂ ਦੱਸ ਕੇ ਜਾਣਾ ਹੈ ਜਾਣਾ ਹੀ ਹੈ ਫੇਰ ਨਹੀਂ ਮੈਂ ਜਾਣ ਦਿੰਦਾ ਤੈਨੂੰ ਫਿਰ ਕਬੇੜਾ ਹੋ ਜੂ ਬਾਕੀ ਤੇਰੀ ਮਰਜ਼ੀ ਹੈ ਧੀਏ ਕੋਈ ਨਾ ਡੈਡੀ ਵਗ ਜੂਗੀ ਮੈਂ ਹਾਲੇ 2 ਵਜੇ ਨੇ 4 ਵਾਲੀ ਬੱਸ ਕੀ ਹੋਏਗੀ ਮਰਿਆ 10 ਮਿੰਟ ਦਾ ਰਸਤਾ ਹੈਗਾ ਤੇ ਨਾਲੇ ਮੈਂ ਕਹਿੰਦੀ ਸੀ ਤੁਸੀਂ ਕਾਹਨੂੰ ਰੋਟੀ ਪਾਣੀ ਦਾ ਖਰਚਾ ਕਰੋਗੇ ਐਵੇਂ ਮੇਰੇ ਤੇ ਮਾਸੀ ਕੀ ਤਾਂ 3 ਟਾਈਮ ਰੋਟੀ ਬਣਦੀ ਹੈ ਹੁਣ ਪਕਾਈ ਬੈਠੀਆਂ ਹੋਣਗੀਆਂ ਸੱਚੀ ਗੱਲ ਹੈ ਦੁਪਹਿਰ ਦਾ ਟਾਈਮ ਹੋਰ ਮੈਂ ਤਾਂ ਭਾਬੀ ਕੋਲ ਹੀ ਖਾਇਆ ਹੁੰਦੀ ਚੱਲ ਚੱਲੀ ਆਪਾਂ ਡੈਡੀ ਮੇਰਾ ਪਰਸ ਪਿਆ ਨਾਲੇ ਅੰਦਰ ਸਾਂਭਦੀ ਚੰਗਾ ਧੀਏ ਕੋਈ ਨਹੀਂ ਫਿਰ ਜੇ ਜਾਣਾ ਹੋਇਆ ਤਾਂ ਛੇਤੀ ਆ ਜੀ ਪੁੱਤ ਮੰਮੀ ਡੈਡੀ ਨੂੰ ਬੁਲਾ ਲਓ ਹੁਣ ਮੈਂ ਲੇਟ ਹੋਈ ਜਾਂਦੀ ਹਾਂ ਆਉਂਦਾ ਧੀਏ ਆਉਂਦਾ ਕੋਈ ਨਾ ਤੂੰ ਕਾਲੀ ਨਾ ਨਹੀਂ ਕਰ ਆ ਗਿਆ ਲੈ ਆ ਗਿਆ ਪੁੱਤ ਆ ਗਿਆ ਹੁਣ ਤੂੰ ਡੈਡੀ ਦੱਸ ਤਾ ਉੱਥੇ ਵੀ ਨਾਲ ਆ ਤਾਂ ਮੈਂ ਜਾਣੀ ਹਾਂ ਠੀਕ ਹੈ ਪੁੱਤ ਜਾਣੀ ਹੈ ਤੂੰ ਹੁਣ ਧੀਏ ਮੇਰਾ ਕਹਿੰਦਾ ਸੀ ਅੱਜ ਰਹਿੰਦੀ ਕਹਿੰਦੀ ਰਹਿੰਦੀ ਨਹੀਂ ਮੈਂ ਤਾਂ ਬਥੇਰਾ ਆਖਿਆ ਸੀਗਾ ਆ ਲੈ ਪੁੱਤ 2000 ਹੈ ਪੂਰਾ ਲੈ 2000 ਹੀ ਦਿੱਤਾ ਡੈਡੀ ਨੇ ਵੱਧ ਨਹੀਂ ਦਿੱਤਾ ਹੈਗਾ ਉਹ ਕੋਈ ਨਹੀਂ ਪੁੱਤਾ ਅਜੇ ਮੇਰੇ ਕੋਲ 2000 ਸੀ ਜਦੋਂ ਤੂੰ ਫੇਰ ਆਈ ਉਦੋਂ ਫੇਰ ਆ ਗਈ ਧੀਏ ਮਜ਼ਾਕ ਕਰਦੀ ਆ ਮੈਂ ਤਾਂ ਮੈਨੂੰ ਵਾਸਤੇ ਤਾਂ ਆਹੀ 2 ਲੱਖ ਹੈ ਠੀਕ ਹੈ ਚੱਲ ਚੰਗਾ ਮੰਮੀ ਫਿਰ ਚੰਗਾ ਪੁੱਤ ਚੰਗਾ ਚੰਗਾ ਡੈਡੀ ਚੰਗਾ ਪੁੱਤ ਚੰਗਾ ਆ ਜਾ ਕਰ ਪੁੱਤ ਠੀਕ ਹੈ ਗੌਰ ਜੀ ਨਾਲ ਜਾਈ ਪੁੱਤ ਬਾਹਰ ਤੱਕ ਤਾਂ ਛੱਡਣਾ ਜੋ ਲੈ ਚੱਲ ਚੱਲ ਤੂੰ ਜਾ ਛੱਡ ਕੇ ਆ ਕੁੜੀ ਨੂੰ ਓਹੋ ਦੱਸ ਕੀ ਕਰੀਏ ਹੁਣ ਇਹਨੂੰ ਕੀ ਪਤਾ ਸੌਰੀ ਨੂੰ ਵੀ ਮੈਂ ਕਿੰਨਾ ਔਖਾ ਹੋਇਆ ਚੱਲ ਹੈਗੇ ਸੀ 1500 ਆਦੇ ਕੋਲ ਉਦੋਂ ਹੀ ਨਾ ਸਰ ਗਿਆ 500 ਰੁਪਏ ਖੜੇ ਪੈਰ ਸਰਪੰਚਾਂ ਨੇ ਦੇਤਾ ਤਾਂ ਪਰਮਾਤਮਾ ਨੇ ਇੱਜ਼ਤ ਢੱਕਤੀ ਐਂ ਕਰਦੀ ਆ ਕੁੜੀ ਸੌਰੀ ਐਂ ਵੀ ਨਹੀਂ ਦੇਖਦੀ ਵੀ ਬੇਲਾ ਕਬੇੜਾ ਨਾ ਟਾਈਮ ਦੇਖੇ ਫੜਾ ਦਿਓ ਇੰਨੇ
ਊਂ ਦੇਖ ਲੈ ਇਹ ਸੌਰੀ ਕੁੜੀ ਨਾ ਜਮਾ ਨਹੀਂ ਸੰਗਦੀ ਐ ਨਹੀਂ ਕਹਿੰਦੀ ਵੀ ਬਾਪੂ ਦਾ ਹੱਥ ਤੰਗ ਆ ਜਾਂ ਕਿਵੇਂ ਆ ਕੁਛ ਨਹੀਂ ਸੋਚਦੀ ਬੇਬੇ ਹੋਈ ਤਾਂ ਬਾਰੀ ਬੈਠੀ ਨਹੀਂ ਮਿੱਠੀ ਹੋ ਕੇ ਲੈ ਜਾਂਦੀ ਐ ਹੋਰ ਚੱਲ ਇਹ ਸਭ ਲੈ ਉਹ ਛੋਟੀ ਕੁੜੀ ਵੀ ਆ ਗਈ ਅੱਛਾ ਹੋਰ ਆ ਜਾਂਦੀ ਐ ਸਸ਼ੀਕਾਲ ਬਾਪੂ ਸਸ਼ੀਕਾਲ ਆ ਗਈ ਮੇਰੀ ਧੀ ਹਾਂ ਠੀਕ ਆ ਹਾਂ ਠੀਕ ਆ ਪੁੱਤ ਸਸ਼ੀਕਾਲ ਬੇਬੇ ਸਸ਼ੀਕਾਲ ਪੁੱਤ ਸਸ਼ੀਕਾਲ ਬੈਗਾ ਐ ਲੱਗਦਾ ਵੀ ਜਿਵੇਂ ਤੁਸੀਂ ਮੇਰੀ ਵੇਟ 'ਚ ਬੈਠੇ ਹੋ ਮੇਰੀ ਵੇਟ 'ਚ ਨਹੀਂ ਬੈਠੇ ਜੇ ਤੂੰ ਅੱਧਾ ਘੰਟਾ ਪਹਿਲਾਂ ਆਇਆ ਨਹੀਂ ਨਾ ਲਵਪ੍ਰੀਤ ਨੂੰ ਹੁਣੇ ਗਈ ਆ ਹਲੇ ਹੋਏ ਦੇਖੀ ਕਿੰਨੀ ਖਰਾਬ ਹੈ ਇੱਕ ਵਾਰੀ ਫੋਨ ਕਰਕੇ ਵੀ ਨਹੀਂ ਦੱਸਿਆ ਵੀ ਮੈਂ ਆਉਣਾ ਵੀ ਦੱਸ ਅਸੀਂ ਇਕੱਠੇ ਨਾ ਹੋ ਜਾਂਦੀਆਂ ਹੋਰ ਜਿਹੜਾ ਰਸਵਾ ਹੈ ਇਧਰਲੀ ਵੀ ਹੀ ਆ ਗਈ ਉਹ ਇਧਰ ਦੀ ਲੰਘ ਗਈ ਹਲੇ ਹੁਣ ਤਾਂ ਆ ਕੀ ਆਈਆਂ ਪੁੱਤ ਉਹਨੂੰ ਮੈਂ ਬੈਠੀ ਹੀ ਆ ਕੇ ਦਮ ਲੈਂਦੀ ਸੀ ਮੰਮੀ ਬਹੁਤ ਖਰਾਬ ਹੈਗੀ ਜਮੀ ਨਹੀਂ ਦੱਸਦੀ ਮੈਂ ਕਦੋਂ ਪਿੰਡ ਜਾਣੇ ਚੱਲ ਕੋਈ ਨਾ ਚੱਲ ਕੋਈ ਨਾ ਕਾਹਨੂੰ ਗੁੱਸਾ ਕਰਦੀ ਐ ਚੱਲ ਤੇ ਪ੍ਰਾਹਣਾ ਠੀਕ ਹੈ ਪੁੱਤ ਹਾਂ ਬਾਪੂ ਠੀਕ ਹੈ ਪਹਿਲਾਂ ਤਾਂ ਮੈਂ ਫੋਨ ਕਰਨ ਲੱਗੀ ਸੀ ਮਾਂ ਬੇਬੇ ਬਾਪੂ ਨੂੰ ਦੱਸਦਾ ਮੈਂ ਜਾਣਾ ਫਿਰ ਮੈਂ ਸੋਚਿਆ ਅੱਜ ਦਾ ਮੈਂ ਸਰਪ੍ਰਾਈਜ਼ ਦੇ ਦਊਂਗੀ ਚੱਲ ਪੁੱਤ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ ਨਾ ਬੇਬੇ ਬਹਿ ਜਾ ਪਾਣੀ ਪੂਣੀ ਕਾਹਨੂੰ ਪੀਣਾ ਮੈਂ ਲੈ ਕੁਛ ਨਹੀਂ ਪੀਣਾ ਮੈਂ ਮੇਰੀ ਗੱਲ ਸੁਣ ਮੈਂ ਤਾਂ ਦੋ ਮਿੰਟ ਗੱਲਾਂ ਕਰਨ ਆਈ ਆ ਮੈਂ ਜੈਸੀ ਆਇਆ ਲੈ ਕਹੀਂ ਦੋ ਮਿੰਟ ਗੱਲਾਂ ਕਰਨ ਆਈ ਆ ਹੋਰ ਹੁਣ ਤੇਰੇ ਮਾਂ-ਬਾਪ ਦਾ ਘਰ ਆ ਇਹ ਤੂੰ ਦੋ ਦਿਨ ਰਹਿਤੀ ਏ ਬੇਬੇ ਪਤਾ ਕੀ ਏ ਮੈਨੂੰ ਤਾਂ ਨਾ ਰਾਤ ਬਲਾਈ ਬੁਰਾ ਸੁਪਨਾ ਆਇਆ ਅੱਛਾ ਤੇ ਮੇਰੇ ਤਾਂ ਬਾਲਾ ਜੀ ਕਰੀ ਜਾਂਦਾ ਸੀ ਰਾਤ ਦੀ ਮੈਨੂੰ ਤੱਚ ਵੀ ਜੀ ਲੱਗ ਰਹੀ ਸੀ ਮੈਂ ਕਿਹਾ ਜਾ ਕੇ ਬੇਬੇ ਬਾਪੂ ਨੂੰ ਇੱਕ ਵਾਰੀ ਮਿਲ ਆਵਾਂ ਬਸ ਹੁਣ ਮੈਨੂੰ ਤਸੱਲੀ ਜੀ ਹੋ ਗਈ ਤੁਸੀਂ ਠੀਕ ਹੋ ਹੁਣ ਬਸ ਚਾਹੇ ਮੈਂ ਹੁਣ ਨਾਲ ਦੀ ਨਾਲ ਮੁੜ ਜਾ ਇਹ ਤਾਂ ਪਰਮਾਤਮਾ ਦੀ ਖੇਡ ਹੈ ਪਰਮਾਤਮਾ ਸਭ ਦੇ ਕਹਿੰਦੇ ਉਹਨੂੰ ਤੰਦਰੁਸਤੀ ਬਖਸ਼ੇ ਨਾਲੇ ਧੀਆਂ ਤਾਂ ਸਦਾ ਲਈ ਮਾਪਿਆਂ ਦੀ ਲੋੜ ਹੁੰਦੀ ਹੈ ਨਾਲੇ ਮੰਮੀ ਮੇਰੇ ਤਾਂ ਇੰਨਾ ਜੀ ਕਰਦਾ ਵੀ ਰਾਤ ਲਾ ਲਾਂ ਤੈਨੂੰ ਪਤਾ ਹੈ ਫਿਰ ਪਿੱਛੇ ਡੰਗਰ ਪਸ਼ੂ ਦਾ ਔਖਾ ਹੈਗਾ ਉਹ ਕੋਈ ਨਹੀਂ ਅੱਜ ਦਾ ਦਿਨ ਤੇਰੀ ਸੱਸ ਪਾ ਦੂਗੀ ਆ ਉਹਨਾਂ ਨੂੰ ਕੱਖ ਕੰਡਾ ਤਾਂ ਕੀ ਹੁੰਦਾ ਪੁੱਤ ਤੂੰ ਰਹਿ ਬਾਪੂ ਕਹੀ ਜੇ ਗੱਲਾਂ ਕਰਦਾ ਸੱਸ ਮੇਰੀ ਵਿਚਾਰੀ ਦੇ ਗੋਡੇ ਦੁਖਦੇ ਨੇ ਉਹ ਤੂੰ ਕਿੱਥੇ ਪੈਰਾਂ ਬਾਹਰ ਬੈਠੇ ਹੀ ਜਾਂਦਾ ਤਾਰਾਂ ਤਾਂ ਮੈਨੂੰ ਇਹ ਚੋਣੀਆਂ ਪੈਂਦੇ ਨਹੀਂ ਮੇਰੇ ਹੱਥ ਲੱਗੇ ਹੋਈਆਂ ਮੈਂ ਸਭ ਨਾਲੇ ਮੇਰੀ ਧੀ ਕਿੰਨਾ ਕੰਮ ਹੈ ਫੇਰ ਵੀ ਦੇਖ ਲੈ ਸੁਪਨੇ ਦੇ ਵਿੱਚ ਹੀ ਕਹਿੰਦੀ ਇੰਨਾ ਕੁਛ ਹੋ ਗਿਆ ਤਾਂ ਵੀ ਮੇਰੀ ਧੀ ਨੇ ਸਾਡੇ ਸੁਪਨੇ ਨੂੰ ਆ ਕੇ ਭੱਜ ਕੇ ਦੇਖਿਆ ਸਾਬਾਸ਼ ਪੁੱਤ ਅਸੀਂ ਤੰਦਰੁਸਤ ਹਾਂ ਠੀਕ ਹੈ ਹੋਰ ਬਾਪੂ ਮੈਨੂੰ ਤਾਂ ਐ ਸੀ ਮਾ ਜੱਗ ਜਾਉਂਦਿਆਂ ਦੇ ਮੇਲੇ ਹੁੰਦੇ ਨੇ ਮਾ ਚੱਲ ਜਾ ਕੇ ਮਿਲੇ ਆਉਣੀਆਂ ਹਨਾ ਹੋਰ ਦੱਸ ਬਾਈ ਜਿਹੜੀ ਸਾਡੀ ਭੈਣ ਦਾ ਕੱਟਾ ਜਾ ਮਰ ਗਿਆ ਸੀ ਉਹ ਮਿਲ ਪਾਉਂਦੀ ਆ ਟਾਈਮ ਸਿਰ ਕਿ ਨਹੀਂ ਕਿ ਭੱਜ ਤੜਕਾ ਕਰਦੀ ਆ ਮਿਲ ਤਾਂ ਜਾਂਦੀ ਆ ਮੰਮੀ ਹਾਂ ਪਰ ਤੈਨੂੰ ਪਤਾ ਜਿਹੜਾ ਘਾਟਾ ਇੱਕ ਵਾਰੀ ਹੋ ਜਾਏ ਨਾ ਫਿਰ ਘਾਟਾ ਪੂਰਾ ਨਹੀਂ ਹੁੰਦਾ ਹੁੰਦਾ ਹੈਗਾ ਟੀਕਾ ਲਾਉਣੇ ਹੋਣ ਕਿ ਪਾੜਾ ਪੂੜਾ ਪਾਉਣੇ ਮੂਰੇ ਨਾ ਹੁਣ ਤਾਂ ਟੀਕਾ ਟੂਕਾ ਤਾਂ ਗਾਣੂ ਲਾਉਨੇ ਆ ਪਾੜੇ ਨਾਲੇ ਮਿਲ ਜਾਂਦੀ ਆ ਚੱਲ ਭਾਈ ਪਾੜਿਆ ਹੀ ਲੋਟਾ ਸਮਗਾ ਟੀਕਾ ਲਾਉਣਾ ਬਹੁਤ ਔਖਾ ਹੈਗਾ ਕੋ ਨਾਲੇ ਆਪ ਨੂੰ ਵੀ ਦੁੱਖ ਜਾਂਦਾ ਜਦੋਂ ਮੈਸੇਜ ਆਪਾਂ ਟੀਕਾ ਟੂਕਾ ਲਾਉਣਾ ਨਾ ਔਖਾ ਹੋ ਜਾਂਦਾਗਾ ਹੋਰ ਤੇ ਪ੍ਰਾਹਣੇ ਤੇ ਹੋਰ ਵੀਰਾ ਕਿੱਥੇ ਦਿਖਦਾ ਨਹੀਂ ਉਹ ਅੰਦਰ ਬੈਠਾ ਪੁੱਤ ਤੈਨੂੰ ਪਤਾ ਹੀ ਆ ਮੋਬਾਈਲ ਜਾਂ ਦੇਖੀ ਜਾਂਦਾ ਸੀਗਾ ਬੈਠਾ ਅੱਛਾ ਫਿਰ ਭੈਣ ਨੂੰ ਦਿੱਤਾ ਸੂਟ ਸਾਟ ਹਾਂ ਪੁੱਤ ਤੇ ਸੂਟ ਸਾਟ ਤਾਂ ਮੈਨੂੰ ਅੱਖ ਤੇ ਮਹਾਂ ਚੱਲ ਭਾਈ ਤੂੰ ਘਰੋਂ ਲੈ ਜਾ ਉਹ ਕਹਿੰਦੀ ਘਰ ਵਾਲੇ ਨਹੀਂ ਮੈਂ ਦੇਖ ਪਾਉਂਦੀ ਹੈਗੀ ਚੱਲ ਮੈਨੂੰ ਤਾਂ 2 ਰੁਪਈਏ ਹੀ ਦੇ ਦਿਓ ਫਿਰ ਚੱਲ ਪੁੱਤ ਅਸੀਂ ਪੈਸੇ ਜੇ ਦੇਤੇ ਸੀ ਥੋੜੇ ਜਿਹੇ ਉਹਨੂੰ ਅੱਛਾ ਹਾਂ ਚੱਲ ਫਿਰ ਉਹ ਪੈਸੇ ਲੈ ਕੇ ਖੁਸ਼ ਹੋ ਗਈ ਮੈਨੂੰ ਤਾਂ ਦੇਣਗੀ ਬੱਬੇ ਫਿਰ ਸੂਟ ਤੈਨੂੰ ਤਾਂ ਨਹੀਂ ਦੇਵਾਂਗੇ ਪੁੱਤ ਤੂੰ ਇਸ ਕਰ ਦਿੱਤੀ ਹਾਂ ਜਿੰਨੇ ਮਰਜ਼ੀ ਸੂਟ ਲਈ ਭਾਈ ਤੂੰ ਵੀ ਇਸ ਕਰ ਦਿੱਤੀ ਹੈਗੀ ਤੈਨੂੰ ਸੂਟਾਂ ਦਾ ਤੋੜਾ ਹੈਗਾ ਜਿਹਾ ਜਿਹਾ ਤੂੰ ਆਖੇਂਗੀ ਪੁੱਤ ਤੂੰ ਲੈ ਜਾ ਤੇਰੀ ਕਿਸਮਤ ਤੇਰੇ ਨਾਲ ਹੈ ਉਹਦੀ ਕਿਸਮਤ ਉਹਦੇ ਨਾਲ ਹੈ ਨਾਲੇ ਐ ਕੀ ਤੇਰੀ ਮਾਂ ਦੀ ਪੇਟੀ ਖਾਲੀ ਆ ਉਹ ਭਰੀ ਪਿਆ ਪੇਟੀ ਪਰ ਮੈਂ 3 ਸੂਟ ਲੈ ਜੀ ਵਾਧੂ ਪਏ ਨੇ ਨਾ ਨਾ ਮੈਂ ਤਾਂ ਚੌੜ ਕਰਦੀ ਆ ਬੇਬੇ ਨਾ ਪੁੱਤ ਮੈਂ ਕਿਹੜਾ ਸੂਟਾਂ ਦੀ ਭੁੱਖੀ ਆ ਰੱਬ ਨੇ ਸੁੱਖ ਨਾਲ ਸਾਰਾ ਕੁਝ ਦਿੱਤਾ ਉਹ ਕੋਈ ਨਾ ਪੁੱਤ ਦੇਖ ਮੇਰੀ ਧੀ ਦਿਲ ਦਰਿਆ ਹੈ ਇਹ ਕੋਈ ਨਹੀਂ ਧੀਏ ਫੇਰ ਵੀ ਇਹਨੂੰ 2 ਸੂਟ ਦੇਈ ਕੁੜੀ ਨੂੰ ਜਾਣ ਲੱਗੀ ਪੇਟੀ ਚੌਥੇ ਮੈਂ ਤੁੰਨੀ ਬੈਠੀ ਆਂਗੀ ਮੇਰੀ ਗੱਲ ਸੁਣ ਲੈ ਪੁੱਤ ਧੀ ਨੂੰ ਤਾਂ ਜਿੰਨਾ ਚਿਰ ਮਾਂ-ਬਾਪ ਬੈਠੇ ਨੇ ਨਾ ਪੇਕਿਆਂ ਦੇ ਘਰ ਦੀ ਆਸ ਹੁੰਦੀ ਆ ਆਸਤਾ ਹੁੰਦੀ ਹੈ ਬੇਬੇ ਨਾਲੇ ਆਪਣੇ ਕਿਹੜਾ ਕੋਈ ਕਮਾਉਣ ਵਾਲਾ ਹੈਗਾ ਤਾਂ ਕਰਕੇ ਚੱਲ ਕੋਈ ਚੱਕਰ ਨਹੀਂ ਦੇਂਗੀ ਤਾਂ ਵੀ ਚੱਲ ਜੂ ਨਹੀਂ ਦੇਂਗੀ ਤਾਂ ਵੀ ਚੱਲ ਜੂ ਚੱਲ ਇਹ ਗੱਲ ਚਾਹ ਬਣਾ ਲੈ ਥੋੜੀ ਜੀ ਮੇਰੇ ਖਾਤਰ ਚੰਗਾ ਪੁੱਤ ਠੀਕ ਆ ਮੈਂ ਪੁੱਛਦਾ ਸੀ ਪੁੱਤ ਤੇ ਨਾਲ ਲਿਆਉਂਦੀ ਨਾ ਪ੍ਰਾਹਣੀ ਨੂੰ ਤੂੰ ਕੱਲੀ ਹੋਈ ਆ ਗਈ ਸੋਰੀ ਬਾਪੂ ਹਾਂ ਸਾਨੂੰ ਪਤਾ ਤਾਂ ਹੈਗਾ ਉਹ ਵਿਚਾਰਾ ਕੰਮ ਤੇ ਜਾਂਦਾ ਹੁਣ ਕਿਤੇ ਜਾ ਕੇ 4-5 ਵਜੇ ਆਊਗਾ ਫਿਰ ਆ ਕੇ ਫਿਰ ਉਹ ਖੇਤ ਖੂਤ ਗੇੜਾ ਮਾਰਨੇ ਜਾਂਦਾ ਉਹਨੂੰ ਕਿੱਥੇ ਵੇਲੇਗੀ ਠੀਕ ਆ ਫਿਰ ਆਖੇਂਗੀ ਮੇਰਾ ਬੜਾ ਦਿਮਾਗ ਖਾਂਦਾ ਹੈ ਤੇ ਤੇਰੀ ਸੱਸ ਨੂੰ ਲਿਆਉਂਦੀ ਮੇਰੀ ਕੁੜਮਣੀ ਨੂੰ ਮੈਂ ਵੀ ਦੇਖ ਲੈਂਦਾ ਕਿੰਨਾ ਚਿਰ ਹੋ ਗਿਆ ਆਈ ਨੂੰ ਕੋਈ ਨਾ ਬਾਪੂ ਤੂੰ ਉੱਥੇ ਆ ਜੀ ਉੱਥੇ ਆ ਕੇ ਮਿਲ ਲਈ ਚੰਗਾ ਆਹੋ ਠੀਕ ਉਹ ਲਿਆ ਭਗਵਾਨ ਨੇ ਚਾਹ ਬਣ ਗਈ ਕਿ ਨਾ ਸ਼ੁਕਰੇ ਕੀ ਫਰੋਲਾ ਫਰਾਈ ਜੀ ਕਰੀ ਜਾਣੀ ਆ ਫਰੋਲਾ ਫਰਾਈ ਤਾਂ ਮੈਂ ਕਰਦੀ ਆ ਜਦੋਂ ਉਹ ਕੁੜੀ 2000 ਰੁਪਇਆ ਲੈ ਗਈ ਆਪਾਂ ਤੋਂ ਹਾਂ ਫਿਰ ਇਹਦੇ ਨਾਲ ਕਿਹੜਾ ਭਦਰਿਆਂ ਤੇ ਰੱਖਾਂਗੇ 1000 ਰੁਪਇਆ ਮੇਰਾ ਇੱਥੇ ਰੱਖਿਆ ਪਿਆ ਸੀ ਮੈਂ ਉਹ ਭਾਲਦੀ ਤੀ ਇਹਨੂੰ ਵੀ 2000 ਹੀ ਦੇ ਕੇ ਤੋਰਾਂਗੇ ਆਪਾਂ 2000 ਭਗਵਾਨ ਨੇ ਮੇਰੇ ਕੋਲ ਹੀ ਨਹੀਂ ਹੈਗਾ ਹੁਣ ਮੇਰੇ ਕੋਲ 1500 ਸੀ 500 ਰੁਪਇਆ ਸਰਪੰਚਾਂ ਤੋਂ ਫੜ ਕੇ ਲਿਆ ਕੇ ਮਸਾ ਮਤਾ ਟੋਲਾ ਪੂਰਾ ਕਰਕੇ ਦਿੱਤਾ
ਪਰਦਾ ਟੱਕਿਆ ਜਾਊ ਆਪਣਾ ਟੱਕਿਆ ਜਾਂਦਾ ਤਾਂ ਹੀ ਪਤਾ ਵੀ ਇਹ ਧੀ ਤਾਂ ਆਪਣੀ ਮੰਗਦੀ ਨਾ ਨਹੀਂ ਤਾਂ ਵਿਚਾਰੀ ਜਿਹੜਾ ਕੁਛ ਦੇ ਦਾਂਗੇ ਉਹੀ ਕੁਛ ਲੈ ਜੂਗੀ ਤਾਂ ਹੀ ਤਾਂ ਹੈ ਵੀ ਇਹਨੂੰ ਤਾਂ ਫਿਰ ਐ ਦੇਣ ਨੂੰ ਜੀ ਕਰਦਾ ਨਹੀਂ ਉਹ ਤਾਂ ਦੇਖ ਆਕੜਨਾ ਵੀ ਲੈ ਜਾਂਦੀ ਆ ਡਰਾ ਕੇ ਵੀ ਲੈ ਜਾਂਦੀ ਆ ਉਹ ਤਾਂ ਰੋ ਵੀ ਬਾਲਾ ਮਾਰਦੀ ਬਾਲਾ ਮਾਰਦੀ ਆ ਡਰਾਉਂਦੀ ਐ ਡਰਾ ਕੇ ਚੀਜ਼ ਲੈਂਦੀ ਆ ਉਹ ਤਾਂ ਪਹਿਲੇ ਦਿਨ ਸੁਭਾਅ ਦਾ ਤਾਂ ਹੈ ਜਾ ਹੋਰ ਤਲਕ ਸੁਭਾਅ ਦਾ ਨਾ ਚੰਗਾ ਚੱਲ ਬਸ ਮੈਂ ਸਾਂਭ ਲਵਾਂ ਉਹਨੂੰ ਹਾਂ ਇਹਨੂੰ ਵੀ ਵਿਚਾਰੇ ਨੂੰ ਦੇਈਏ ਆ ਤਾਂ ਤੂੰ ਬਾਲਾ ਵਧੀਆ ਕੀਤਾ ਗੋਜੀ ਸਾਂਭ ਕੇ ਰੱਖੀ ਤੂੰ ਸਿਆਣੀ ਐ ਆ ਜਾ ਚੰਗਾ ਬੇਬੇ ਫਿਰ ਮੈਂ ਚੱਲੀ ਲੇਟ ਹੋਈ ਜਾਂਦੀ ਹਾਂ ਕੋਈ ਨਹੀਂ ਪਤਾ ਖੜ ਜਾ ਬਾਗ ਜੀ ਕੋਈ ਨਹੀਂ ਬਾਪੂ ਪੈਸਿਆਂ ਨੂੰ ਕੀ ਹੋਇਆ ਲੈ ਕਿਉਂ ਨਹੀਂ ਦੇ ਦੇ ਪੜੇ 2000 ਰੁਪਏ ਪੜਾ ਆ ਲੈ ਧੀਏ 2000 ਆ ਪਤਾ ਬਾਪੂ 2000 ਤੋਂ ਕੀ ਕਰਾਉਣਾ ਲੱਟ ਦੇ ਦੇ ਮੈਨੂੰ ਉਹ ਕੋਈ ਨਹੀਂ ਪੁੱਤ ਤੂੰ ਚੱਪਲਾ ਚੁੱਪਲਾ ਪਵਾ ਲਈ ਨਾਲੇ ਲੀੜੇ ਲੈ ਆਈ ਵਧੀਆ 2000 ਕੋਈ ਜ਼ਿਆਦਾ ਨਹੀਂ ਹੈਗਾ ਹੋਰ ਧੀਏ ਤੇ ਉਹ ਤੂੰ ਤਾਂ ਜਮੀ ਨਹੀਂ ਮੰਗਦੀ ਉਹਦਾ ਲੜ ਕੇ ਲੈ ਜਾਂਦੀ ਆ ਕਹਿੰਦੀ ਮੈਨੂੰ ਤਾਂ ਇੰਨੇ ਦਿਓ ਚੱਲ ਕੋਈ ਨਹੀਂ ਚੰਗਾ ਬੀਬੀ ਫਿਰ ਚੰਗਾ ਫਿਰ ਆਉਂਗੀ ਮੈਂ ਖੁੱਲੇ ਟਾਈਮ ਕੱਢ ਕੇ ਚੰਗਾ ਪੁੱਤ ਚੰਗਾ ਬਾਪ ਨਾਲੇ 2-3 ਦਿਨ ਦੀ ਰਿਹਾਸ਼ ਕਰਕੇ ਆਈ ਹਾਂ ਕੋਈ ਨਾ ਬੀਬੀ ਠੀਕ ਹੈ ਜਾਓ ਪੁੱਤ ਗੱਲ ਦੀ ਸਮਝ ਨਹੀਂ ਆਉਂਦੀ ਵੀ ਹੈ ਕੀ ਚੱਕਰ ਕੀ ਆ ਮਨਜੀਤ ਕੁਰੇ ਹਾਂ ਮੈਂ ਤੈਨੂੰ ਐ ਪੁੱਛਦਾ ਵੀ ਤੂੰ ਤਾਂ 1000 ਰੁਪਇਆ ਦਿੱਤਾ ਸੀ ਮੈਨੂੰ ਹਨਾ ਹਾਂ ਹਾਂ ਉਹ 1000 ਰੁਪਇਆ ਮੇਰੇ ਕੋਲੇ ਅੱਡ ਪਿਆ ਅੱਛਾ ਤੇ ਵਿੱਚੋਂ 4000 ਅੱਡ ਪਿਆ ਪਰ 2000 ਕੁੜੀ ਨੂੰ ਦੇਤਾ ਹਾਂ ਫਿਰ ਇਹ ਪੈਸਿਆਂ ਦੀ ਗੱਲ ਕਿਵੇਂ ਹੈ ਇਹ ਮੈਨੂੰ ਸਮਝ ਨਹੀਂ ਆਈ ਤੇਰੇ ਪੈਸੇ ਹੋਣਗੇ ਧਰ ਤੁਰ ਕੇ 20 ਵਾਰੀ ਭੁੱਲ ਜਾਣੇ ਆਪਾਂ ਨਹੀਂ ਉਹਦਾ ਕਾਣਾ ਤੰਗੀ ਫੰਗੀ ਚ ਕਿੱਥੇ ਧਰ ਕੇ ਭੁੱਲੇ ਜਾਂਦੇ ਐ ਹੁਣ ਆਪਾਂ ਪਾਈ ਪਾਈ ਦਾ ਹਿਸਾਬ ਰੱਖਦੇ ਆ ਨਹੀਂ ਨਹੀਂ ਆਏ ਕਾ ਤੇਰੇ ਕੋਈ ਹੁਣ ਇਹ ਗਰੜ ਫੰਗ ਤਾਂ ਨਹੀਂ ਵੀ ਆ ਕੇ ਬਟੂਏ ਚ ਵੜ ਗਿਆ ਮੈਨੂੰ ਤਾਂ ਹੈਰਾਨ ਆ ਵੀ ਮੇਰੇ ਕੋਲ ਪੈਸੇ ਹੈ ਨਹੀਂ ਸੀ ਇੰਨੇ 1000 ਤਾਂ ਤੇਰੇ ਸੀਗਾ ਚੱਲ ਮੰਨ ਲਿਆ ਹਾਂ ਤੇ 2000 ਮੈਂ ਇਹਦੇ ਚ ਕੁੜੀ ਨੂੰ ਦੇਤਾ ਤੇ 2000 ਆ ਪਿਆ ਚੱਲ ਕੋਈ ਨਾ ਮੈਂ ਆਪਣੀ ਧਰ ਤੁਰ ਕੇ ਕਿਤੇ ਭੁੱਲ ਗਿਆ ਉਹ ਦੇਖ ਮੈਂ ਨਹੀਂ ਸੀ ਬੈਗ ਦੇ ਵਿੱਚ ਪੈਸੇ ਧਰੇ ਉਹਦੇ ਉਹ ਮੈਨੂੰ ਹੁਣ ਮਸਾਂ ਥੇ ਸੀ ਮੇਰੇ ਦਿਮਾਗ ਕੰਮ ਕਰ ਗਿਆ ਵੀ ਮੈਂ ਤਾਂ ਧਰ ਕੇ ਭੁੱਲ ਗਈ ਸੀ ਤੂੰ ਤਾਂ ਠੀਕ ਆ ਖਰ ਮੈਨੂੰ ਤਾਂ ਐ ਵੀ ਬੁੜੀਆਂ ਤਾਂ ਚੱਲ ਥੋੜੇ ਥੋੜੇ ਨਾਲ ਕਰਕੇ ਕਰ ਲੈਂਦੀਆਂ ਖੱਬਾ ਨਾ ਪੈਸੇ ਤਾਂ ਨਹੀਂ ਕੋਈ ਧੋਖਾ ਕਰਦੇ ਹੁੰਦੇ ਚੱਲ ਕੋਈ ਨਾ ਚੱਲ ਸਾਂਭ ਲੈ ਪਾ ਲੈ ਇਹ ਤਾਂ ਕੁਦਰਤ ਦੇ ਰੰਗ ਨਿਆਰਿਆ ਬਾਕੀ ਧੀਆਂ ਦੇ ਕਰਮ ਨੇ ਆਉਦੇ ਆਉਦੇ ਕਾਹਨੂੰ ਕਿਸੇ ਦਾ ਖਾਂਦੀਆਂ ਨੇ ਲਾਪ੍ਰੀਤ ਹਾਂਜੀ ਮੰਮੀ ਉਰੇ ਆ ਬਾਰੇ ਉਰੇ ਆ ਜੋ ਬਾਹਰ ਕਰਨੀ ਪਤਾ ਕਿੰਨੀ ਆ ਇੱਕ ਦਾ ਨਾ ਖਾ ਪੀ ਕੇ ਨਾ ਯੂਜ਼ ਕਰਕੇ ਸਮਾਨ ਸਾਰਾ ਇੱਥੇ ਸੁੱਟ ਦਿੰਦੇ ਨੇ ਕਿ ਬਾਹਰ ਤਾਂ ਰੱਖ ਦਿਆ ਕਰੋ ਕੀ ਕਰੀ ਜਾਂਦੀ ਹੈ ਕੁਛ ਨਹੀਂ ਮੰਮੀ ਇੱਥੇ ਬਹਿ ਲਈ ਏਸੀ ਲੱਗਿਆ ਹੋਇਆ ਬਾਹਰ ਕੀ ਕਰੋਗੇ ਇੰਨੀ ਗਰਮੀ ਚ ਮੈਂ ਇਹ ਲੈਟ ਦੀ ਕਦੋਂ ਬੰਦ ਕਰਤੀ ਹੈ 2 ਮਿੰਟਾਂ ਬਾਅਦ ਆਟੋਮੈਟਿਕ ਆਪਣੇ ਆਪ ਬੰਦ ਹੋ ਜਾਂਦੀ ਹੈ ਲਾਈਟ ਅੱਛਾ ਹਾਂ ਮੇਰੀ ਗੱਲ ਸੁਣ ਨਹੀਂ ਏਸੀ ਨਾ ਇਹਨਾਂ ਲਾਇਆ ਕਰ ਬਿੱਲ ਭਰਨਾ ਔਖਾ ਹੋ ਜਾਊਗਾ ਦੱਸ ਕੌਣ ਭਰੂਗਾ ਇਹਨਾਂ ਬਿੱਲ ਲੈ ਹੁਣ ਬੰਦਾ ਬਿੱਲ ਤੋਂ ਡਰਦਾ ਅੱਛਾ ਗਰਮੀ ਚ ਮਰ ਜਾਏ ਮੰਮੀ ਤੁਸੀਂ ਤਾਂ ਕਮਾਲ ਹੀ ਕਰਦੇ ਹੋ ਹਰ ਵਾਰੀ ਏਸੀ ਤਾਂ ਭਰਦੇ ਆ ਬਿੱਲ ਐਤਕੀ ਵੀ ਦੱਸੀਏ ਭਰਾਂਗੇ ਨਹੀਂ ਏਸੀ ਲਾ ਕੇ ਹੱਡ ਪੈਰ ਵੀ ਥੋਥੇ ਹੋ ਜਾਣਗੇ ਕੰਮ ਦੇ ਵੀ ਨਹੀਂ ਰਹਿਣੇ ਕਦੇ ਤੂੰ ਹੀ ਦੁਖਣ ਲੱਗ ਗਈ ਕਦੇ ਦੁਖਿਆ ਕਰਨਗੇ ਲੱਤਾਂ ਮੰਮੀ ਸਾਰਾ ਕੰਮ ਨਵੇੜ ਕੇ ਨਾ ਫੇਰ ਏਸੀ ਲਾਉਣੀ ਆ 2 ਘੰਟੇ ਦੁਪਹਿਰੇ ਦੁਪਹਿਰੇ ਤਾਂ ਸੋਨੀ ਆ ਬਾਹਰ ਤਾਂ ਆਪਾਂ ਰਾਤ ਨੂੰ ਤਾਂ ਕੂਲਰ ਅੱਗੇ ਪੈਨੇ ਆ ਨਹੀਂ ਚੱਲ ਠੀਕ ਹੈ ਤੂੰ ਤਾਂ ਉਹੀ ਚੜ ਜਾਂਗੀ ਬਾਅਦ ਦੇ ਬਰੋਲੇ ਮੰਗੂ ਹਾਂ ਦੱਸ ਚੱਲ ਮੰਮੀ ਹਾਫ ਤਾਂ ਤੈਂ ਵਾਰੀ ਸੀ ਚੱਲ ਮੈਂ ਦੱਸ ਦਿੰਦੀ ਆ ਹਾਂ ਮੇਰੀ ਗੱਲ ਸੁਣ ਮੰਮੀ ਜਦੋਂ ਸਵੇਰੇ ਮੈਂ ਪਾਣੀ ਭਰਦੀ ਸੀ ਨਾ ਟੂਟੀ ਤੋਂ ਹਾਂ ਤੇ ਪ੍ਰੀਤੋ ਲੰਗੀ ਸੀ ਗਲੀ ਵਿੱਚ ਦੀ ਪ੍ਰੀਤੋ ਹਾਂ ਨਹੀਂ ਕੋਈ ਕੰਮ ਧੰਦੇ ਗਈ ਹੋਣੀ ਕਿਸੇ ਪਾਸੇ ਮੰਮੀ ਪੂਰੀ ਗੱਲ ਤਾਂ ਸੁਣ ਲਿਆ ਕਰ ਹਾਂ ਸੁਣਾ ਮੰਮੀ ਉਹਦੇ ਨਾਲ ਲਾਈਨਰ ਜਿਹੜਾ ਸੂਟ ਪਾਇਆ ਸੀ ਜਿਹੜੇ ਅੱਜ ਕੱਲ੍ਹ ਹੀ ਚੱਲ ਰਹੇ ਰੰਗ ਬਰੰਗੇ ਜਿਹੇ ਲੈਣ ਵਾਲੇ ਕਾਫੀ ਟ੍ਰੈਂਡ ਚੱਲ ਰੱਖਿਆ ਕੁੜੀਆਂ ਨੇ ਕਸਾ ਰੱਖਿਆ ਬਾਬਾ ਕੇ ਮੈਂ ਸੋਚਦੀ ਸੀ ਕਿ ਮੰਮੀ ਮੈਨੂੰ ਵੀ ਇੱਕ ਸੂਟ ਲਿਆ ਕੇ ਦੇ ਦੇ ਨਾ ਉਹੇ ਜਾ ਨਾ ਹੁਣ ਤੂੰ ਪ੍ਰੀਤੋ ਦੀ ਰੀਸ ਕਰੇਗੀ ਉਹਦਾ ਕੀ ਹੈ ਉਹ ਤਾਂ ਨਿਤ ਨਵਾਂ ਪਾਉਂਦੀ ਹੈ ਸਵੇਰੇ ਹੋਰ ਹੁੰਦਾ ਦੁਪਹਿਰੇ ਹੋਰ ਹੁੰਦਾ ਸ਼ਾਮ ਨੂੰ ਹੋਰ ਹੁੰਦਾ ਆਪਦੇ ਘਰ ਕਣੀ ਦੇਖ ਕੇ ਕਦ ਕਰਿਆ ਕਰਦੇ ਕਿਸੇ ਦੀ ਰੀਸ ਨਹੀਂ ਕਰਿਆ ਕਰਦੇ ਅੱਛਾ ਏਸੀ ਲਵਾਉਣ ਮੇਰੇ ਤਾਂ ਤੁਸੀਂ ਨੇ ਸੋਚਿਆ ਨਹੀਂ ਹੈਗਾ ਵੀ ਚੱਦ ਦੇਖ ਕੇ ਪੈਰ ਪਸਾਰੋ ਨਹੀਂ ਏਸੀ ਚ ਸਾਰਾ ਟੱਬਰ ਪੈਂਦਾ ਕਿਹੜਾ ਕੱਲੀ ਮੈਂ ਪੈਣੀ ਆ ਨਾਲੇ ਮੇਰੀ ਗੱਲ ਸੁਣ ਕੱਪੜਿਆਂ ਦਾ ਕੀ ਹੈ ਹੈਗੇ ਨੇ ਪਾਉਣ ਨੂੰ ਬਥੇਰੇ ਹੈਗੇ ਨੇ ਰਿਵਾਜ ਦਾ ਕੀ ਹੈ ਅੱਜ ਹੈਗਾ ਕੱਲ ਨੂੰ ਫੇਰ ਉਹੀ ਬੇਰਵਾਜਾ ਹੋ ਜਾਊਗਾ ਹੈ ਨਹੀਂ ਤੇਰੇ ਲਈ ਪਹਿਲਾਂ ਕੱਪੜੇ ਮੰਮੀ ਮੈਨੂੰ ਤਾਂ ਨਾ ਸਾਲ ਹੋ ਗਿਆ ਇਸ ਘਰ ਚ ਵਿਆਹੀ ਨੂੰ ਤੂੰ ਤਾਂ ਨਾ ਉਹੀ ਕੰਮ ਕਰਦੀ ਸੱਸਾਂ ਵਾਲੇ ਜੇ ਮੇਰੀ ਆਪਦੀ ਮਾਂ ਹੁੰਦੀ ਨਾ ਮੈਨੂੰ ਮਿੰਟ ਚ ਰਿਵਾਜ ਵਾਲਾ ਸੂਟ ਦਵਾ ਦਿੰਦੀ
ਨਹੀਂ ਨਮਾਰੀ ਨੂੰ ਤੇਰੀ ਨੁਕਸਾਨ ਹੀ ਆਉਂਦਾ, ਇੰਨੇ ਸੂਟ ਪਏ ਨੇ, ਜਦੋਂ ਧੋਣ ਲੱਗਦੀ ਉਦੋਂ ਨੀ ਵਾਰੀ ਪੈਂਦੀ, ਜਦੋਂ ਪ੍ਰੈਸ ਕਰਦੀ ਉਦੋਂ ਦੋ ਦਿਨਾਂ ਚ ਤੈਥੋਂ ਕੱਪੜਿਆਂ ਤੇ ਪ੍ਰੈਸ ਹੁੰਦੀ। ਮੰਮੀ ਫਿਰ ਉਹਨਾਂ ਚ ਤਾਂ ਮੈਂ ਇੰਸਟਾਗ੍ਰਾਮ ਤੇ ਫੋਟੋ ਪਾ ਰੱਖੀਆਂ ਨੇ, ਹੁਣ ਦੁਬਾਰੇ ਦੁਬਾਰੇ ਕਿਵੇਂ ਪਾਵਾਂ? ਇੱਕਾ ਤੁਹਾਡੇ ਇੰਸਟਾਗ੍ਰਾਮ ਨੇ ਖਾਦੇ, ਜਦੋਂ ਵੀ ਕੋਈ ਵੀਡੀਓ ਬਣਾਉਣੀ ਹੈ ਤਾਂ ਵੀ ਨਵਾਂ ਸੂਟ ਚਾਹੀਦਾ, ਜੇ ਕੋਈ ਫੋਟੋ ਅਪਲੋਡ ਕਰਨੀ ਤਾਂ ਵੀ ਨਵਾਂ ਸੂਟ ਚਾਹੀਦਾ। ਨਹੀਂ ਇਸੇ ਵਾਸਤੇ ਸੂਟ ਸਮਿਆਉਂਦੇ ਹੋ ਤੁਸੀਂ? ਤੁਸੀਂ ਮੈਨੂੰ ਸਮਾਉਣਾ ਵੀ ਸੂਟ? ਠੰਡ ਰੱਖ ਕੋਈ ਨਾ, ਲਿਆ ਦਾਂਗੇ ਹਲੇ। ਮੰਮੀ ਹਲੇ ਨੀ, ਉਹ ਤਾਂ ਲੋਕ ਕੁੜੀਆਂ ਨੇ ਘਸਾ ਵੀ ਰੱਖੇ ਨੇਗੇ, ਉਹਨਾਂ ਨੂੰ ਟ੍ਰੈਂਡ ਵਗ ਜੂ ਸਾਰਾ, ਮੈਂ ਇੱਕ ਵੀ ਰੀਲ ਨਹੀਂ ਪਾਈ। ਨਾ ਮੇਰੀ ਗੱਲ ਸੁਣ, ਜਿਹੜੇ ਸੂਟਾਂ ਨਾਲ ਟ੍ਰੈਂਡ ਵਗ ਗਿਆ ਫਿਰ ਉਹ ਪਾ ਕੇ ਤੈਂ ਕੀ ਕਰਨਾ? ਲੋਕਾਂ ਨੇ ਤਾਂ ਘਸਾ ਤਾ ਪਾਪਾ, ਹੁਣ ਆਪਾਂ ਜਿਹੜਾ ਕੋਈ ਨਵਾਂ ਰਿਵਾਜ ਦਾ ਹੁਣ ਉਹ ਕੱਪੜਾ ਲਿਆਵਾਂਗੇ ਸਾਰਿਆਂ ਨਾਲੋਂ ਪਹਿਲਾਂ। ਤੁਸੀਂ ਹਰ ਮਹੀਨੇ ਹੀ ਕਹਿੰਦੇ ਹੁੰਦੇ ਮੈਨੂੰ ਇਕਸਾਰ ਹੋ ਗਿਆ ਸੁਣਦੀ ਨੂੰ, ਮੈਨੂੰ ਤਾਂ ਪਤਾ ਨੀ ਹੈਗਾ, ਮੈਂ ਤਾਂ ਪ੍ਰੀਤੋ ਵਾਲੇ ਵਰਗਾ ਸੂਟ ਲੈ ਕੇ ਆਊਂਗੀ। ਨੀ ਚੱਲ ਕੋਈ ਨਾ ਲਿਆਵਾਂਗੇ, ਮੈਂ ਤਾਂ ਪਤਾ ਨੀ ਕੀ ਕੰਮ ਆਈ ਸੀ, ਮੈਨੂੰ ਵੀ ਭੁਲਾ ਤਾ ਤੈਂ ਤਾਂ। ਮੇਰੀ ਸੱਸ ਨੇ ਨਾ ਮੈਨੂੰ ਕਦੇ ਨੀ ਸੂਟ ਲਿਆ ਕੇ ਦਿੱਤਾ ਹੈਗਾ, ਮਾਂ ਦੀਦੀ ਨੇ ਆਪ ਤਾਂ ਨਾ ਭਾਂਡ ਧੇਲੇ ਪਾਉਂਦੀ ਹੈ, ਨਾਲੇ ਮੇਰੇ ਤੋਂ ਉਮਰ ਚ ਵੱਡੀ ਆ। ਮੈਨੂੰ ਕਹਿੰਦੀ ਜੇ ਟ੍ਰੈਂਡ ਚੱਲੂਗਾ ਨਾ ਉਦੋਂ ਲਿਆ ਦਾਂਗੇ, ਸਾਲ ਹੋ ਗਿਆ ਐ ਕਰਦੀ ਨੂੰ, ਮੈਂ ਤਾਂ ਨਾ ਪ੍ਰੀਤੋ ਕੋਲੇ ਜਾਂਦੀ ਹੈਗੀ। ਹਾਂ ਨਾਲੇ ਸੂਟ ਦੇਖ ਕੇ ਆਊਗੀ ਕਿਹੜੇ ਕਿਹੜੇ ਕਲਰ ਲੈ ਕੇ ਆਈ ਹੈ, ਉਦੋਂ ਵੀ ਸੋਹਣੇ ਲੈ ਕੇ ਆਊਗੀ, ਇਹਦਾ ਬੋਲੀਏ ਜਾਊਗੀ। ਏਸੀ ਲਵਾਉਣ ਵੇਲੇ ਤੈਨੂੰ ਪੈਸੇ ਦਿਖੇ ਨੀ ਹੈਗੇ, ਮੇਰੇ ਸੂਟਾਂ ਵਾਲੇ ਮੱਛੀ ਜਾਂਦੀ ਆ। ਲੈ ਗਰਮੀ ਚ ਸੁੱਤੇ ਪਏ ਆ ਵਰਿੰਦਰ, ਗਰਮੀ ਚ ਕਾਹਨੂੰ ਪਏ ਅੰਦਰ ਵਗ ਤੁਰ, ਏਸੀ ਲੱਗਿਆ ਪਿਆ। ਓ ਲੈ ਮੈਂ ਅੰਦਰ ਕਿਵੇਂ ਆਂਦਾ, ਆਪ ਤਾਂ ਕੁੰਡਾ ਲਾ ਕੇ ਬਹਿ ਗਈ। ਤੁਸੀਂ ਜਮਾਈ ਕਮਾਲ ਕਰਦੇ ਹੋ ਮਾਂ ਪੁੱਤ, ਹੈ ਪਹਿਲਾਂ ਤੁਹਾਡੀ ਮੰਮੀ ਕਹੀ ਜਾਂਦੀ ਹੈ ਮੈਨੂੰ, ਮੇਰੇ ਸੂਟਾਂ ਵਾਲੇ ਤਾਂ ਸਾਰਾ ਟੱਬਰ ਰੋਂਦਾ, ਜਦੋਂ ਏਸੀ ਲਵਾਇਆ ਸੀ ਉਦੋਂ ਤੁਹਾਨੂੰ ਪਤਾ ਨੀ ਲੱਗਿਆ ਹੈਗਾ ਵੀ ਇੰਨੇ ਪੈਸੇ ਲੱਗਣਗੇ, ਇੰਨੇ ਲੱਗਣਗੇ। ਉਹ ਚੱਲ ਕੋਈ ਨਾ, ਮੈਂ ਤਾਂ ਮਾਂ ਦੇ ਸੁੱਖ ਨੂੰ ਲਵਾਇਆ ਸੀ, ਹੋਰ ਕੀ। ਅੱਛਾ ਮੇਰੀ ਕੋਈ ਵੈਲਿਊ ਨੀ? ਉਹ ਫਿਰ ਤੂੰ ਵੀ ਤਾਂ ਬੈਠੇਗੀ, ਹੁਣ ਗੱਲੀ ਮਾਂ ਵਾਸਤੇ ਥੋੜੀ ਲਵਾਇਆ, ਤੁਹਾਡੇ ਵਾਸਤੇ ਵੀ ਲੱਗਿਆ, ਸਾਰੇ ਟੱਬਰ ਵਾਸਤੇ ਏਸੀ ਲੱਗਿਆ ਹੋਇਆ, ਤੁਸੀਂ ਵੀ ਅੰਦਰ ਬਹਿ ਜਾ ਕਰੋ। ਮੈਂ ਤਾਂ ਐਂ ਕਹਿੰਦੀ ਸੀਗੀ ਮੈਨੂੰ 5,000 ਰੁਪਏ ਚਾਹੀਦਾ ਸੀ। ਕਿਉਂ? ਸੂਟ ਲੈ ਕੇ ਆਉਣੇ ਸੀ। ਓ ਲੈ ਤੂੰ ਤਾਂ ਹਾਏ ਹਫ਼ਤੇ ਕਹਿ ਦਿੰਦੀ ਆ ਮੈਂ ਸੂਟ ਲੈ ਕੇ ਆਉਣਾ, ਸੂਟ ਲੈ ਕੇ ਆਉਣਾ। ਅੱਛਾ ਮੈਂ ਤਾਂ ਆਏ ਹਫ਼ਤੇ ਕਹਿ ਦਿੰਦੀ ਆ, ਕਦੇ ਦਵਾਇਆ ਵੀ ਮੈਨੂੰ ਸੂਟ, 1 ਸਾਲ ਹੋ ਗਏ ਵਿਆਹ ਕਰੋ ਕੇ ਆਈ ਨੂੰ, ਆਹੀ ਪੁਰਾਣੇ ਚ ਪਾਈ ਫਿਰਦੀ ਆ। ਆਹੋ ਅੰਦਰ ਅਲਮਾਰੀ ਭਰੀ। ਚੱਲ ਮੇਰੀ ਗੱਲ ਸੁਣ, ਕਿੰਨੇ ਰੁਪਏ ਚਾਹੀਦੇ ਨੇ? 5,000 ਚਾਹੀਦਾ, ਮੈਂ ਤਾਂ ਨਾ ਜਿਹੜੇ ਰਿਵਾਜ ਚੱਲਿਆ ਹੋਇਆ ਟ੍ਰੈਂਡ ਵਾਲੇ ਸਾਰੇ ਸੂਟ ਲੈ ਕੇ ਆਉਣੇ, ਲੈਣਾ ਸੀ ਵਾਲੇ। ਯਾਰ 5,000 ਕਿੱਥੇ ਆ ਮੇਰੇ ਕੋਲ, ਤੂੰ ਆਪ ਸੋਚ ਨਾ ਲਵਪ੍ਰੀਤ, 5,000 ਕਿੱਥੇ ਆ ਹੁਣ ਸਾਰੇ। ਅੱਛਾ ਅੱਛਾ ਅੱਛਾ, 40,000 ਰੁਪਏ ਕਮਾਉਣੇ ਜਿਹੜਾ ਮਹੀਨੇ ਦਾ ਉਹ। ਉਹ ਲੈ 40,000 ਹੋਣਾ ਥੋੜੀ ਆ, ਹੁਣ ਏਸੀ ਵੀ ਕਿੰਨੇ ਦਾ ਲੈ, 42,000 ਤਾਂ ਤੈਨੂੰ ਲਵਾ ਲੈ। ਮੈਨੂੰ ਨੀ ਪਤਾ ਹੈਗਾ, ਮੈਨੂੰ 5,000 ਰੁਪਇਆ ਦੇ ਦਿਓ, ਠੀਕ ਹੈ? ਆ ਪ੍ਰੀਤ ਦੇਖ ਲਓ, ਉਹਦੇ ਘਰ ਵਾਲਾ ਕਿੰਨੇ ਸ਼ੌਕ ਪੂਰਦਾ, ਉਹਦੇ ਰੋਜ਼ ਗਲੀ ਚ ਚਾਰ ਜਾਣ ਕੇ ਨਾ ਪੌਂਚੇ ਚੱਕ ਚੱਕ ਕੇ ਦਿਖਾ ਕੇ ਜਾਂਦੀ ਹੈ ਵੀ ਮੈਂ ਨਵਾਂ ਸੂਟ ਸਮਾਇਆ। ਅੱਛਾ ਵੀ ਨਹੀਂ ਕੋਈ, ਤੂੰ ਆਪ ਸੋਚ। ਨਹੀਂ ਸਮਾਉਣਾ? ਉਹ ਕੋਈ ਨਾ, ਜਦੋਂ ਪੈਸੇ ਆਏ ਆਪੇ ਤੈਨੂੰ ਕਹਿ ਦੂੰਗਾ। ਜਦੋਂ ਦਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ? ਹੁਣ ਪ੍ਰੀਤ ਤੋਂ ਕੋਲੇ ਜਾਂਦੀ ਸੀਗੀ, ਤੁਹਾਨੂੰ ਦੇਖ ਕੇ ਖੜ ਗਈ, ਮਹਾਂ ਚੱਲ ਪਹਿਲਾਂ ਤੁਹਾਡੀ ਪਰਮਿਸ਼ਨ ਲੈ ਲਾਂ। ਉਪਰ ਪਰਮਿਸ਼ਨ ਤਾਂ ਮੈਂ ਲਈ ਨਹੀਂ ਕਦੇ, ਨਾ ਕਦੇ ਮੈਂ ਪਿੰਡ ਲਈ ਸੀ ਨਾ ਉਰੇ ਲਵਾਂ। ਉਹ ਚੱਲ ਫੇਰ ਵੀ ਜਦੋਂ ਪੈਸੇ ਆ ਗਏ ਮੈਂ ਤੈਨੂੰ ਕਿਹਾ ਮੈਂ ਆਪੇ ਦਵਾ ਲਿਆ, ਹੁਣ ਮੇਰੇ ਕੋਲ ਨਹੀਂ ਹੈਗੀ ਮੈਂ ਕੀ ਕਰਾਂ? ਕੋਈ ਗੱਲ ਨਹੀਂ, ਏਟੀਐਮ ਦੇ ਦਿਓ, ਮੈਂ ਆਪੇ ਕਢਵਾ ਲੂੰਗੀ ਜੇ ਕੈਸ਼ ਨਹੀਂ ਹੈਗਾ ਤਾਂ। ਮੈਂ ਜਾਂਦੀ ਹਾਂ ਪ੍ਰੀਤ ਕੋਲੇ ਤੇ ਕਲਰ ਦੇਖ ਕੇ ਆਉਂਦੇ ਆ ਕਿਹੜੇ ਕਿਹੜੇ ਚੱਲੇ ਹੋਏ ਅੱਜ ਕੱਲ੍ਹ ਟ੍ਰੈਂਡ 'ਚ। ਚਲੋ ਕੋਈ ਨਾ, ਦੇਖ ਲਿਆ ਤੂੰ ਫਿਰ ਦੱਸ ਜੀ ਮੈਨੂੰ ਆ ਕੇ। ਜਿਹੀ ਜੀ ਕੋਕੋ, ਹੋਏ ਜੀ ਕੋਕੋ ਦੇ ਬੱਚੇ, ਇਹ ਦੋਵੇਂ ਜਿਹੜੇ ਕੰਜੂਸ ਮੱਖੀ ਜੂਸ ਨੇ। ਅੱਜ ਤਾਂ ਆਪੇ ਦੇ ਦਿੰਦਾ, ਕਬੀਲਦਾਰੀ ਪਤਾ ਕਿੰਨੀ ਦੇਖਣੀ ਪੈਂਦੀ ਹੈ, ਇਕੱਲੇ ਸੂਟਾਂ ਦੇ ਥੋੜ੍ਹੀ ਪੈਸੇ ਲਾਉਣੇ ਹੁੰਦੇ ਆ। ਇਹਦਾ ਸਾਰਾ ਟੱਬਰ ਹੀ ਭਕਾਈ ਮਾਰੀ ਜਾਊਗਾ, ਮੈਂ ਤਾਂ ਉਹਦੇ ਸ਼ੌਕ ਪੂਰੇ ਕਰਨੇ ਹੀ ਨੇ। ਲੈ ਪ੍ਰੀਤਾ ਤੂੰ ਤੂੰ ਕਿੱਥੇ ਚੱਲੀ, ਮੈਂ ਤੇਰੇ ਕੋਲ ਆਈ ਸੀ। ਨੀ ਮੈਂ ਵੀ ਤੇਰੇ ਕੋਲ ਆਉਂਦੀ ਸੀ, ਚੱਲ ਆ ਜਾ ਏਸੀ ਚ ਬੈਠ ਕੇ ਕਰਦੇ ਗੱਲ। ਆ ਜਾ ਆ ਜਾ ਲੈ ਆ ਜਾ, ਏਸੀ ਵੀ ਲਵਾ ਲੈ। ਮੈਂ ਤਾਂ 4-5 ਦਿਨ ਹੋ ਗਏ, 43,000 ਦਾ ਹੈ ਪੂਰਾ। ਅੱਛਾ ਹੋਰ ਲੈ, ਸੂਟ ਤਾਂ ਤੈਨੂੰ ਚਾਚੇ ਦਾ ਦਬਾ ਕੇ ਨੀ ਦਿੰਦੇ, ਏਸੀ ਦੱਸ ਤੂੰ ਕੀ ਕਰਨਾ? ਇਹ ਕਰਨਾ ਕਿਉਂ ਨੀ ਹੈਗਾ, ਆ ਦੇਖ ਲੈ ਕਿਵੇਂ ਧੁੱਪ ਪਈ ਜਾਂਦੀ ਹੈ, ਨਜ਼ਾਰੇ ਨੇ ਏਸੀ ਚ ਤਾਂ। ਆਪਣੀ ਧੁੱਪ ਕਰਾਉਂਦੀ ਆ ਤੁਰੀ ਹੁਣ। ਮੇਰੀ ਗੱਲ ਸੁਣ, ਮੈਨੂੰ ਤਾਂ ਆਪ ਕੁਦਰਤੀ ਹਵਾ ਜੀ ਪਸੰਦ ਹੈ, ਹੁਣ ਤਾਂ ਮੇਰੀ ਸੱਸ ਬੜੀ ਉਹ ਹੈਗੀ, ਉਸੇ ਨੇ ਲਵਾਇਆਗਾ ਧੱਕੇ ਨਾਲ ਏਸੀ। ਤੈਨੂੰ ਖਰਚ ਕੇ ਰਾਜੀ ਹੈਗੀ ਤਾਂ ਏਸੀ ਦੇ ਪੈਸੇ ਕਿਵੇਂ ਲਾ ਦੇ? ਨਹੀਂ ਆਹ ਸੁਣਨ ਵਾਲੇ ਕੀ ਬੁਲਾਈ ਸੋਹਣੇ ਕਾ,
जवाब देगी कहनी की करेगी कहनी ओ पिछे कानू लगदे फराणा जी का बहुत कुछ बोली मैनू तां नहीं ये ससा तो इं करदी हुंदी ने आ मेरे लिए भी इं करदी हुंदी है मैं तो उपर दी होके लियानी आ बई कपड़े तो पाउणे ही ने हुण जे हुन्नी पावां के फिर बुढ़े होके पाउणे ने ਨਾਲੇ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਸਵੇਰੇ ਹੋਰ ਪਾਉਣੀ ਆ ਦੁਪਹਿਰੇ ਹੋਰ ਪਾਉਣੀ ਆ ਤੇ ਅੱਥਲੇ ਹੋਰ ਪਾਉਣੀ ਆ ਵਾਧੂ ਸੂਟ ਨੇ ਮੇਰੇ ਕੋਲ ਤਾਂ ਨਹੀਂ ਤੂੰ ਤਾਂ ਡਿਊਟੀ ਕਰਦੀ ਆ ਫੇਰ ਅੜੀਏ ਮੈਂ ਤਾਂ ਘਰ ਦੇ ਕੰਮ ਕਰਨ ਜੋਗੀ ਆ ਇੱਕ ਮੇਰੇ ਘਰ ਵਾਲਾ 40,000 ਤੱਕ ਕਮਾ ਲੈਂਦਾ ਵਿੱਚੋਂ ਮੈਨੂੰ 5,000 ਸੂਟਾਂ ਨੂੰ ਵੀ ਨਹੀਂ ਦਿੰਦਾ ਹੈਗਾ 6 ਮਹੀਨੇ ਹੋ ਗਏ ਮੈਨੂੰ ਤਾਂ ਸੂਟ ਲਿਆਈ ਨੂੰ ਫੇਰ ਕੀ ਹੋਰ ਕੀ ਫਾਇਦਾ ਤੇਰੇ ਘਰ ਵਾਲੇ ਦਾ ਕੰਮ ਕਰਨ ਦਾ ਨਹੀਂ ਮੇਰੀ ਗੱਲ ਸੁਣ ਪੈਸੇ ਪੂਸੇ ਤਾਂ ਮੈਂ ਆਪੇ ਕਢਵਾ ਲੂੰਗੀ 4-5,000 ਰੁਪਏ ਮਾਰ ਕੇ ਪੱਤੇ ਤੂੰ ਮੇਰੇ ਨਾਲ ਮੰਡੀ ਵਗ ਜਾਈਂ ਏੜੀਏ ਲੈ ਮੇਰੇ ਕੋਲ ਤਾਂ ਹੁਣ ਚੱਲ ਚਾਹੇ ਦੀ ਹੁਣ ਅਸੀਂ ਖੁਦ ਪਹਿਰੇ ਨਹੀਂ ਨਹੀਂ ਆਪਾਂ ਚੱਲਾਂਗੇ 3-4 ਵਜੇ ਤੱਕ ਆਹ ਤਾਂ ਫੜਿਆ ਬਰੇਟਾ ਅੜੀਏ ਨਾਲੇ ਆਧਾਰ ਕਾਰਡ ਲੈ ਜਾਵਾਂਗੇ 20-10 ਰੁਪਏ ਬਚ ਜਾਣਗੇ ਆਪਣੇ ਨਹੀਂ 10 ਰੁਪਏ ਦੀ ਤਾਂ ਕੀ ਗੱਲ ਹੈ ਜੇ ਸੂਟ ਲੈ ਕੇ ਆਉਣੇ ਨੇਗੇ ਹੁਣ ਕਿਰਾਏ ਵੀ ਨਹੀਂ ਲਾ ਸਕਦੇ ਦੱਸ ਆਪਾਂ ਨਹੀਂ ਹਾਂ ਇਹ ਤਾਂ ਪਤੀ ਗਿਆ ਮੈਨੂੰ ਤਾਂ ਪੂਰੇ ਸੂਰੇ ਪੈਸੇ ਦੇ ਕੇ ਭੇਜਣਗੇ ਤੈਨੂੰ ਪਤਾ ਤਾਂ ਹੈਗਾ ਇਹਨਾਂ ਦਾ ਨਹੀਂ ਭੈਣੇ ਜੇ ਤਾਂ ਸੂਟ ਲਿਆਉਣੇ ਨੇ ਫਿਰ ਤਾਂ ਚੱਜ ਦੇ ਲਈ ਉੱਥੇ 250 ਵਾਲੇ ਤੇ ਨੜਗ ਜੀ ਜਾ ਕੇ ਲੈ ਮੈਂ ਤਾਂ 1500 ਤੋਂ ਘੱਟ ਸੂਟ ਨਹੀਂ ਲੈਂਦੀ ਮੈਂ ਤਾਂ ਐਨ ਵਧੀਆ ਕੁਆਲਿਟੀ ਦਾ ਸੂਟ ਲੈ ਕੇ ਆਉਂਗੀ ਇਹ ਤਾਂ ਸਾਰੀ ਉਮਰ ਇਹਨਾਂ ਤਾਂ ਹੀ ਕੰਜਰਖਾਨਾ ਰਹੂਗਾ ਨਹੀਂ ਮੈਂ ਮਰਦਾ ਥੋੜੀ ਐ ਮੈਂ ਤਾਂ ਇੱਕ ਵਾਰੀ ਤੇਰੀ ਸੱਸ ਨਾਲ ਵਾਗੀ ਸੀਗੀ ਉਹ ਤਾਂ ਜਰੂਰ ਕੜਾ ਤਾਂ ਮੇਰਾ ਉੱਥੇ ਆ ਕੇ ਪਤੇ ਉੱਥੇ ਆ ਕੇ 250 ਵਾਲੇ ਤੇ ਡਿੱਗ ਗਈ ਆ ਕੇ ਸੂਟ ਤੇ ਉਹਨਾਂ ਨੂੰ ਵੀ ਉਹਨਾਂ ਨਾਲ ਲੱਗੀ ਜਿੱਦਣ ਕਹਿੰਦੀ ਇਹ ਤਾਂ ਰੇਟ ਘੱਟ ਕਰ ਦੂ ਵੀ ਉਹ ਤਾਂ ਜੋ ਉਹ ਚੋ ਕੀ ਘੱਟ ਕਰਨਗੇ ਉਹ ਨਹੀਂ ਮੇਰੀ ਸੱਸ ਦਾ ਤਾਂ ਭੈਣੇ ਆਹੀ ਪੰਗਾ ਹੁੰਦਾ ਮੈਂ ਤਾਂ ਕੀ ਦੱਸਾਂ ਤੈਨੂੰ ਹੁਣ ਮੇਰੇ ਤਾਂ ਪੇਕੇ ਵੀ ਕਹਿੰਦੇ ਨੇ ਕਹਿੰਦੇ ਨੰਗਾ ਦੇ ਕਿੱਥੇ ਮੰਗਤੀ ਤੂੰ ਵਿਆਹਤੀ ਪਛਤਾਉਂਦੇ ਨੇਗੇ ਤੂੰ ਮੇਰੀ ਗੱਲ ਸੁਣ ਕੁੜੇ ਹੁਣ ਤਾਂ ਤੂੰ ਦੁਪਹਿਰਾ ਹੋਰੇ ਘਰੇ ਜਾ ਤੂੰ ਐ ਕਰੀ 2:30 ਵਜੇ ਪਾਲੀ ਕੱਪੜੇ ਕੋਈ ਹੋਰ ਕਿਸੇ ਸੀ ਆਏਗੀ ਲੈ ਹੁਣ ਤਾਂ ਇਹਨਾਂ ਕੇ ਪਾ ਕੇ ਆਈਆਂਗੀ ਮੈਂ ਤਾਂ ਫਿਰ ਇਹੀ ਲੈ ਜੂੰਗੀ ਬੜੇ ਮੰਡੀ ਕਿਹੜਾ ਦੇਖੂਗਾ ਆਪਾਂ ਕਿਹੜਾ ਬਰਾਤ ਚ ਜਾਣੇਗਾ ਨਹੀਂ ਬਰਾਤ ਨਹੀਂ ਨਾਲੇ ਆ ਸੂਟ ਦਾ ਟ੍ਰੈਂਡ ਹੈ ਜਿਹੜਾ ਮੈਂ ਪਾ ਰੱਖਿਆਗਾ ਫਿਰ ਮੇਰੇ ਲਈ ਤਾਂ ਬੜੇ ਟ੍ਰੈਂਡ ਟੁੰਡ ਵਾਲਾ ਹੈ ਨਹੀਂਗਾ ਕੋਈ ਪੁਰਾਣੇ ਰਿਵਾਜ ਦੇ ਨੇ ਸਾਰੇ ਇਹ ਜੇ ਚੱਲ ਕੋਈ ਨਹੀਂ ਇਹੀ ਪਾਲੀ ਤੂੰ ਤੂੰ ਮੇਰੀ ਗੱਲ ਸੁਣ ਤੂੰ ਉਦੋਂ ਆਪਣੇ ਘਰ ਵਾਲੇ ਨੂੰ ਕਹਿ ਦੇ ਉਦੋਂ ਆਉਂਗੀ ਮੈਂ ਆਧਾਰ ਕਾਰਡ ਚੱਕ ਲਈ ਨਾਲੇ ਉਦੋਂ ਚੱਲਾਂਗੇ ਆਪਾਂ ਨਹੀਂ ਉਹਨਾਂ ਟਾਈਮ ਇਹਨਾਂ ਨੂੰ ਬਣਾ ਲਾਂ ਮਿੱਠੇ ਪੁੱਛ ਮਾਰਦਾ ਚੱਲ ਕੋਈ ਨਾ ਬਣਾ ਲੈ ਜੇ ਮੰਨਦੀ ਹੈ ਨਾਲੇ ਮੈਂ ਤਿੰਨ ਦੁਬਾਰੇ ਫੇਰ ਕਹਿ ਰਹੀ ਹਾਂ ਵੀ ਚੱਜ ਦਾ ਸੂਟ ਲਈ ਪੈਸੇ ਵਧੀਆ ਜਿਹੇ ਲੈਣੀ ਉਹਨਾਂ ਕੋਲ ਚੱਜ ਦਾ ਲੈ ਕੇ ਆਉਂਗੀ ਮੈਂ ਤਾਂ ਆਹੋ ਤੇ ਮੈਨੂੰ ਸਾਰੀ ਮੰਡੀ ਆਉਂਦੀ ਹੈ ਨਾ ਨਾ ਕੋਈ ਗੱਲ ਨਹੀਂ ਆਹੋ ਕਿਤੇ ਤੇ 250 ਤੇ ਡਿੱਗੂਗੀ ਮੇਰੀ ਭੇਜਤੀ ਹੋਊਗੀ ਨਾਲ ਹਾਂ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਚੰਗਾ ਫਿਰ ਚੰਗਾ ਚੰਗਾ ਮਿੰਟ ਸਾਰੀ ਮੰਡੀ ਜਾਣਦੀ ਹੈ ਵੱਡੀ ਵੀ ਨਾ ਡੰਡਣਾ ਇੰਨਾ ਵੀ ਤੇਰਾ ਮਹਿੰਗਾ ਸੂਟ ਨਹੀਂ ਜਿੰਨੀਆਂ ਤੂੰ ਪਾਡੀਆਂ ਮਾਰ ਗਈ 700 ਰੁਪਏ ਦੇ ਕਿੱਥੇ ਸੀ ਇਹ ਸੂਟ ਲੈ 250 ਦੇ ਤਾਂ ਸੂਟ ਮਿਲਦੇ ਨੇ ਮੰਡੀ 'ਚ ਇਹ ਉਈ ਤੇਰਦੀ ਫਿਰਦੀ ਹੈਗੀ ਉਏ ਹੈ ਪਰ ਮੈਂ ਤਾਂ ਇਹਦੇ ਨਾਲ ਮਤਲਬ ਦੀ ਮਾਰੀ ਜਾਂਦੀ ਹਾਂ ਇਹਨੂੰ ਮਾੜੀ ਜਿਹੀ ਨੌਲੇਜ ਹੈਗੀ ਸੂਟ ਸਾਟ ਖਰੀਦਣ ਦੀ ਇਦੋਂ ਬਾਅਦ ਨਹੀਂ ਜਾਂਦੀ ਹੈਗੀ ਮੈਂ ਇਹਦੇ ਨਾਲ ਤਾਂ ਫੁਕਰੀਏ ਬੜਾ ਹੀ ਹੈ ਪੂਰੀ ਪੈ ਜਾਂਦੀ ਹੈ ਅੰਦਰ ਕਿਹੜੀ ਏਸੀ 'ਚ ਪੈ ਦੇਣਗੇ ਮਾਂ ਪੁੱਤ ਮੈਨੂੰ ਇੱਕ ਤਾਂ ਪ੍ਰੀਤ ਕੁੱਪੇ ਵਾਲੀ ਸਿਰ ਤੇ ਢਾਕ ਲੈਣੀ ਨਹੀਂ ਕਿੱਥੇ ਮੈਥੋਂ ਤੋਂ ਵੀ ਨਹੀਂ ਸਿਰ ਤੇ ਰੱਖੀ ਜਾਂਦੀ ਚੁੰਨੀ ਆਹ ਹੈਗੀ ਤਾਂ ਹੈਗੀ ਨਾਲੇ ਉਹਦੇ ਡਿੱਗ ਜਾਂਦੀ ਸਿਰ ਤੋਂ ਨਹੀਂ ਮੇਰੀ ਗੱਲ ਸੁਣ ਅੜੀ ਗਈ ਨਹੀਂ ਮੈਂ ਤਾਂ ਮਿੰਟਾਂ 'ਚ 2,000 ਰੁਪਏ ਲਾਏਗੀ 1,000-1,000 ਦੇ ਲੱਗਦੇ ਤਾਂ ਹੈ ਨਹੀਂ ਸੂਟ ਇਹ ਨਹੀਂ ਹੈ ਕਿਉਂ ਨਹੀਂ 1,000 ਦੇ ਤੈਨੂੰ ਕਿੰਨਾ ਵਧੀਆ ਕੁਆਲਿਟੀ 'ਚ ਦੇ ਦਵਾ ਕੇ ਲਈ ਆ ਨਹੀਂ ਤੈਨੂੰ ਤਾਂ ਫਿਰ ਵੀ ਸਸਤੇ ਲਾਏ ਨੇ ਨਹੀਂ ਕੁਆਲਿਟੀ ਨੂੰ ਕਿਹੜਾ ਸਿਰ 'ਚ ਮਾਰਨਾ ਮੈਂ ਮੇਰੀ ਸੱਸ ਮੇਰੀ ਗੁਤਰੀ ਨਾ ਫੜ ਲੇ ਕਿਤੇ ਜਾਣ ਸਾਰ ਨਹੀਂ ਕਿਧਰੇ ਦੀ ਫੜਦੀ ਕੁਤਨੀ ਨਾਲੇ ਇੰਨੇ ਮਹਿੰਗੇ ਸੂਟ ਨੇ ਮੇਰੇ ਕਰਕੇ ਸਸਤੇ ਲਾ ਲਏ ਉਹਨਾਂ ਨੇ ਨਹੀਂ ਤਾਂ 2-2 ਹਜ਼ਾਰ ਦੇ ਲਾਉਣੇ ਸੀ ਤੈਨੂੰ ਤਾਂ ਹਾਂ ਉਹ ਵਰਾਇਟੀ ਤਾਂ ਵਧੀਆ ਲੱਗਦੀ ਆ ਹਨਾ ਆਹੋ ਆ ਜਾ ਚੰਗਾ ਮੇਰੇ ਨਾਲ ਮੇਰੇ ਘਰੇ ਆ ਜਾ ਹਾੜੇ ਬਣ ਕੇ ਮੇਰੀ ਸੱਸ ਕੁਛ ਕਹਿਣ ਲੱਗੀ ਸੰਭਾਲ ਤਾਂ ਲਏਂਗੀ ਤੂੰ ਨਹੀਂ ਮੇਰੇ ਤੇ ਸਾਰੇ ਕੰਮ ਪਏ ਨੇ ਨਹੀਂ ਆ ਕੇ ਕਰ ਲਈ ਅੜੀਏ ਤੇਰੇ ਕੰਮਾਂ ਨੂੰ ਦੱਸ ਤੂੰ ਮੈਂ ਕਰਾ ਦੂੰਗੀ ਫੇਰਾ ਤੇਰੇ ਕੰਮ ਆਹੋ ਆ ਜਾ ਦੇਖਦੇ ਤੇ ਚੱਲ ਤੇ ਬਾਹਰ ਵੀ ਤੁੰਡੀ ਛੱਡ ਰੱਖੇ ਰਹੋ ਸਿਖਰ ਦੁਪਹਿਰੇ ਨਹੀਂ ਉਹ ਬੈਠੀ ਮੇਰੀ ਸਸਤਾ ਬਰਾਂਡੇ 'ਚ ਜਾਣ ਕੇ ਹੁਣ ਏਸੀ 'ਚ ਨਹੀਂ ਬੈਠੀ ਜਾਣ ਕੇ ਹੁਣ ਸਾਰੇ ਸੂਟ ਦੇਖੂਗੀ ਮੇਰੇ ਵੀ ਕਿੰਨੇ ਕਿੰਨੇ ਰੁਪਏ ਲਾਇਆ ਈ ਫਿਰ ਦਿਖਾ ਦੀ ਤੈਨੂੰ ਵੀ ਸੰਗ ਹੈ ਕੋਈ ਨਹੀਂ ਸੰਗ ਨਹੀਂ ਹੈਗਾ ਅੜੀਏ ਡਰ ਲੱਗਦਾ ਹੈ ਡਰ ਨਾ ਕਰ ਤੂੰ ਸੂਟ ਤਾਂ ਪਾਉਣੇ ਹੀ ਨੇ ਕੱਲ ਨੂੰ ਫਿਰ ਤੈਨੂੰ ਖਾਣ ਤੋਂ ਵੀ ਰੋਕੂਗੀ ਤੂੰ ਸੰਭਾਲ ਲੈਂਗੀ ਗੱਲ ਆ ਜੇ ਤੂੰ ਆਪੇ ਸੰਭਾਲੀ ਲੈ ਹਾਂ
ਡੱਡਾ ਲਫਾਫਾ ਭਰੀ ਆਉਂਦੀ ਹੈ, ਪਤਾ ਨਹੀਂ ਕੀ ਕੁਛ ਲਈਏ। ਗਈ ਤਾਂ ਸੂਟ ਲੈਣੀ ਸੀ, ਦੇਖਦੀ ਹਾਂ ਇੱਕ ਲਈਏ ਕਿ ਦੋ ਲਈਏ। ਆਏ ਹੁੰਦੇ ਨੇ ਠੁਮਕ ਠੁਮਕ ਤੁਰੀ। ਮੰਮੀ ਤੂੰ ਗੁਰਾ ਚੂਰੇ ਬੈਠੀ ਆ ਗਈ, ਏ ਸੀ ਚ ਨਹੀਂ ਬੈਠੀ ਸੱਚ? ਨਹੀਂ ਮੈਂ ਤਾਂ ਬੈਠੀ ਨੀ ਮੈਂ, ਗੇਟ ਖੁੱਲਾ ਪਿਆ, ਕੋਈ ਮਾੜਾ ਮੰਗਤ ਆ ਜਾਂਦਾ ਹੁੰਦਾ, ਅੰਦਰ ਬੈਠੀ ਨੂੰ ਪਤਾ ਨੀ ਲੱਗਦਾ। ਵਧੀਆ ਕਰਿਆ, ਉਹ ਵੀ ਮੈਂ ਇੰਨੀ ਗਰਮੀ ਚ ਆ ਕੇ ਇੱਕੋ ਦਮ ਏ ਸੀ ਜਾਂਦੀ, ਫਿਰ ਨਾ ਗਰਮ ਸਰਦ ਜਿਹਾ ਹੋ ਜਾਂਦਾ। ਆਹ ਇੱਕ ਸੂਟ ਲੈ ਕੇ ਆਈ ਆ ਮੈਂ ਦੋ ਆਪਦੇ ਦੇ। ਹੋਰ ਪ੍ਰੀਤੋ ਵਿਚਾਰੀ ਜੋਨ ਦੀ ਬਸਦੀ ਰਹੇ, ਇਹ ਆਹ ਇੱਕ ਤਾਂ ਕਾਲੇ ਰੰਗ ਦਾ ਸੂਟ ਹੈਗਾ, 1000 ਰੁਪਏ ਦਾ ਆਇਆ। 1000 ਰੁਪਏ ਦਾ? ਹੋਰ ਨੀ ਇੰਨਾ ਮਹਿੰਗਾ ਸੂਟ ਲੈ? ਮਹਿੰਗਾ ਵੀ ਇਹ ਆਹ ਦੇਖ ਲੈ, ਨਿਊ ਟ੍ਰੈਂਡਿੰਗ ਸੂਟ ਹੈਗਾ ਤੇ ਕੱਪੜਾ ਦੇ ਕੁਆਲਿਟੀ ਦਾ। 1300 ਦਾ ਲਾਉਂਦੀ ਸੀ ਤਾਂ ਇਹਦਾ ਮੇਰੇ ਨਾਲ ਲੈ ਲੈਦਾ। ਹਾਂ ਆਹ 2000 ਦਾ ਸੂਟ ਤੇ ਆ ਵੀ 1000 ਦਾ ਲਵਾ ਕੇ ਨਹੀਂ ਆ। ਆਹ ਦੇਖ ਕੇ ਹੈਗਾ ਪੀਲੀ ਸਲਵਾਰ ਇਹਦੇ ਨਾਲ। ਨੀ ਇੰਨਾ ਮਹਿੰਗਾ ਅੱਜ ਤੱਕ ਮੈਂ ਨਹੀਂ ਪਾਇਆ ਕੱਪੜਾ, 250 ਤੋਂ ਵੱਧ ਨਹੀਂ ਕੱਪੜਾ ਪਾਇਆ ਹੈਗਾ। ਲੈ 1000 ਦੇ ਸੂਟ ਪਾ ਕੇ ਦੱਸ ਤੂੰ ਕਿੱਥੇ ਜਾਏਂਗੀ? ਮੰਮੀ ਮੈਂ ਉੱਥੇ ਬੇਇੱਜ਼ਤੀ ਕਰਾਉਣੀ ਸੀਗੀ ਆਪਦੀ, 2-250 ਵਿੱਚ ਜਾਂਦੀ ਮੈਂ ਉੱਥੇ। ਅੱਛਾ ਨਾ ਜਿਹੜੇ ਹੋਰ ਲੋਕ ਖਰੀਦਦੇ ਨੇ ਸਸਤੇ, ਆਪਣੇ 250 ਵਾਲੇ ਪਾਈ ਬੈਠੀਆਂ ਐ ਹੁਣ। ਨਾ ਫਿਰ ਇਹ ਕਿਹੜਾ ਨਿਕਲ ਕੇ ਪਾਸਦਾ? ਨਹੀਂ ਅੱਜ ਕੱਲ੍ਹ 250 ਦਾ ਜਿਹੜਾ ਸੂਟ ਹੁੰਦਾ ਹੈ, ਅੱਜ ਤਾਂ 700-800 ਤੋਂ ਘੱਟ ਸੂਟ ਹੀ ਨਹੀਂ ਹੁੰਦਾ ਕੋਈ। ਹੋਰ ਹੁਣ ਨਹੀਂ ਤੂੰ ਬਹਿ ਜਾ, ਤੂੰ ਨਾ ਜ਼ਿਆਦੇ ਵਡਾਈਆਂ ਮਾਰ, ਤੇਰੇ ਕੋਲ ਤਾਂ ਪੈਸਾ ਵਾਧੂ, ਅਮਨ ਮੱਤੀ ਮਾਇਆ ਤੁਹਾਡੇ ਤਾਂ, ਜੇ ਤੂੰ 4-4 ਹਜ਼ਾਰ ਵਾਲੇ ਪਾ ਲੈ। ਖੜ ਜਾ ਨੀ ਤੂੰ, ਚਾੜੀ ਹੋ ਕੇ ਭੱਜ ਲਈ ਤੂੰ ਪੈਗਾ ਤੂੰ ਨਹੀਂ।